ਤਾਂ ਪਾਇਆ ਸਹਿਜ ਛੇਤੀ ਮਨ ਵਜੀਆਂ ਬਾਧਾਈਆਂ। ਰਾਗ ਰਤਨ ਪਰਿਵਾਰ ਭਰੀਆਂ ਸਬਦ ਗਾਵਣ ਆਈਆਂ। ਸਬਦੋਤਾ ਗਾਓ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸੁਣ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ। ਕਰ ਤਾਂ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਗ ਸੁਖ ਮਨਾਏ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਾ ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸਬਦ ਕਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸਬਦ ਵਾਜੇ ਕਲਾਂ ਜਿਤ ਕਰਤਾਰੀਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਝ ਜਿਨ ਕਾਉ ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗੀਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾकुर का पयो जिसका सबसे आधारो। जे को खावै जे को पुंचै तिसका होय उधारो। ਇਹ ਵਸਤ ਤਜੀ ਨਹਿ ਜਾਈ ਨਿਤ ਨਿਤ ਰਖੁਰ ਤਾਰੋ। ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀਤੋਈ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਤਰਸ ਪਿਆ ਮੇਰਾ ਮਤ ਹੋਈ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲਾਏ ਤਾਂ ਜੀਵਾ ਤਨ ਮਨ ਥੀਵੈ ਹਰਿਆ। ਤਰਸ ਪਿਆ ਮੇਰਾ ਮਤ ਹੋਈ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਪੌੜੀ। ਜਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀਂ। ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ ਦੂਤ ਨਾਹਿ ਤੇਰੇ ਛੱਡ ਜਾਹੇ। ਪਹੁ ਜੁਲਮ ਖਮਸ ਗਾਹ ਗੁਰ ਸਬਦੀ ਪਾਰ ਪਾਹੇ। ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੇ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਸਭ ਸੈਨੋ ਕਿਰਪਾਲ ਸੰਭਾਲੇ ਸਾਹੇ ਸਾਹੇ। ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਏ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਮ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਤ ਦੇ। ਜਗ ਮਹਿ ਉਤਮ ਕਾਢੀਐ ਬਿਰਲੇ ਕਈ ਕੇ। ਮਹੱਲਾ ਪੰਜਵਾਂ। ਰਖੇ ਰਖਣਹਾਰ ਆਪੂ ਵਾਰਿਆਨ। ਗੁਰ ਕੀ ਪੈਰੀ ਪਾਏ ਕਾ ਸਵਾਰਿਆਨ।
ਹੋਆ ਆਪ ਦਇਆਲ ਮਨੋ ਨਾ ਵਿਸਾਰਿਨ, ਸਾਧ ਜਨਾ ਕੈ ਸੰਗ ਭਾਉ ਜਲ ਤਾਰਿਨ। ਸਾਖਤ ਨਿੰਦਕ ਦੁਸ਼ਟ ਖਿਨ ਮਾਹਿ ਬਿਦਾਰਿਨ, ਤਿਸ ਸਾਹਿਬ ਕੀ ਟੇਕ ਨਾਨਕ ਮੁਨੈ ਮਾਹਿ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹਿ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मात पिता हम बारिक तेरे, तुमरी कृपा में सुख कोई न जाने। सगल समग्री तुम रे सूतर तारी, तुम ते होए सो तुमरी गत मित तुम ही जानी। नानक दास बोलना जी सतनाम श्री वाहिगुरु। सतनाम श्री वाहिगुरु तीने ताप निवारण हारा दुख हंता सुख रास्ता को विघ्न न को लागे जाकी प्रभु आगे अरदास। अरदास क्योंकार श्री वाहिगुरु जी की फतेह। श्री भगवती जी सहाय वार श्री भगवती जी की पातशाही दसवीं प्रथम भगवती सिमर कै गुरु नानक लई ध्याए फिर अंगद गुरु ते अमरदास रामदासें होए सहाय। अर्जन हर गोबिंद नो सिमरा श्री हर राय। श्री हर कृष्ण ध्याइयै जिस डिठे सब दुख जाए। तेग बहादुर सिमरियै करनौ निध आवे ताए सब थाई होए सहाय। दसवें पातशाह साहिब श्री गुरु गोबिंद सिंह जी महाराज सब थाई होए सहाय। दसां पातशाहियां जी दी जोत जागदी जोत जुगो जुग अटल साहिब श्री गुरु ग्रंथ साहिब जी दे पाठ दर्शन दीदार दा ध्यान करके खालसा जी बोलो जी। पंजा प्यारियां चौहां साहबजादियां चालियां मुक्तियां हठियां जपियां तपियां जिन्हां नाम जपिया वंड छकिया देख चलाई ते गवाही देख के अंडड़ कीता तिन्हां प्यारियां सचियारियां दी कमाई दा ध्यान करके खालसा जी बोलो जी। जिन्हां ਸਿੰਘਾਂ ਸਿੰਘਣਿਆਂ ਨੇ ਧਰਮ ਹੇਸੀ ਦਿੱਤੇ ਮਨ ਮਨ ਕਟਾਏ ਖੋਪਰੀਆਂ ਲੁਕਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਏਸਾ ਸਵਾਸਾ ਨਾਲ ਨਿਭਾਈ ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। प्रथमे सरबत खालसा जी की अरदास है जी। सरबत खालसा जी को वाहे गुरु वाहे गुरु वाहे गुरु। चित आवे चित आवन का सदका सर्ब सुख होवै। जहाँ जहाँ खालसा जी साहिब तहाँ तहाँ रछिया रियायत देग तेग फतेह बिरद की पैज पंथ की जीत श्री साहिब जी सहाय। खालसा जी के बोल बाले बोलो जी। सिखा नो सिखी दान किस दान रहत दान विवेक दान विसा दान भरोसा दान दाना सिर दान नाम दान। श्री अमृतसर जी दे दर्शन इशनान चौकियां झंडे बुंगे जुगो जुग अटल धर्म का जयकार। खालसा जी के बोल बाले बोलो जी। सिखा दा मन नीवा मत ऊंची मत पत दा राखा आप। वाहिगुरु हे अकाल पुरख अपने पंथ दे सदा सहाई दातार जियो। श्री ननकाना साहिब ते होर गुरुद्वारा गुरधामां जिन्हां तो खालसा पंथ नूं विछोड़िया गया है तिन्हां दे खुले दर्शन दीदार ते सेवा संभाल दा दान अपने खालसा पंथ नूं बख्शिश करो हे निमाणियां दे माण निताणियां दे ताण नियोटियां दे ओट ने आसरियां दे आसरे तन तन साहिब श्री गुरु ग्रंथ साहिब महाराज जी आप जी ने अपार बख्शिश रहमत कीती है।
ਸਤਿਗੁਰ ਸੱਚੇ ਪਾਤਸ਼ਾਹ ਜੀਓ ਸੰਧਿਆ ਵੇਲੇ ਦੇ ਦੀਵਾਨ ਸਜੇ ਹਨ, ਸਜੀ ਹੋਏ ਦੀਵਾਨਾਂ ਵਿੱਚ ਸੋਦਰ ਸ਼੍ਰੀ ਰਹਿ ਰਾਸ ਸਾਹਿਬ ਜੀ ਦੇ ਪਾਠ ਹੋਏ ਹਨ। ਪਾਠ ਕਰਦਿਆਂ ਹੋਇਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ ਜੀ। ਅੱਗੋਂ ਲਈ ਸੁਮਤ ਬਖਸ਼ਿਸ਼ ਕਰਨੀ ਆਈ। ਸਾਧ ਸੰਗਤ ਦੀ ਹਾਜ਼ਰੀ ਲਿਖੇ ਲਾਵਣੀ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਦਰੋਂ ਘਰੋਂ ਨਾਮਦਾਨ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨਾ। ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਰਤਾਵਣੀ ਕਾਰੋਬਾਰਾਂ ਵਿੱਚ ਤਰੱਕੀ ਬਖਸ਼ਿਸ਼ ਕਰਨੀਆਂ ਦੇ ਅਰੁਕਤਾਵਾਂ ਮਨੋਕਾਮਨਾਵਾਂ ਪੂਰਨ ਕਰਨੀਆਂ ਜੀ। ਪੰਚਮ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ ਸਰਬ ਸੰਗਤਾਂ ਵਿੱਚ ਵਰਤੇ ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ। ਸਤਨਾਮ ਸ਼੍ਰੀ ਵਾਹਿਗੁਰੂ ਜਪੇ ਕਰੋ ਕਿਰਪਾ ਐਸ ਵੇਲੇ ਆਪ ਜੀ ਆਪਣਾ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰੋ। ਹੁਕਮਨਾਮੇ ਤੇ ਚੱਲਣ ਦੀ ਸੁਮਤ ਬਖਸ਼ੋ ਜੀ। ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਰਵਾਹ ਚੱਲ ਰਹੇ ਨੇ ਜੀ। ਲੰਗਰਾਂ ਦੀ ਸੇਵਾ ਹੋ ਰਹੀ ਹੈ। ਸਭਨਾ ਪਰਿਵਾਰਾਂ ਦੇ ਮਨੋਰਥ ਪੂਰਨ ਕਰਨੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਸਹੀ ਪਿਆਰੇ ਵੇਦ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਤਭੀ ਚਲਾਇਓ ਸਭ ਸੇ ਕਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲ ਬੋਚ ਹੈ। ਰਾਜ ਕਰੇਗਾ ਖਾਲਸਾ ਪਾਰ ਹੋਏ ਸਭ ਮਿलेंगे। ਵਾਹਿਗੁਰੂ ਨਾਮ ਜਹਾਜ ਹੈ ਜੋ ਸ਼ਰਧਾ ਕਰ ਸੇਵਦੇ। ਖੰਡਾ ਜਾਕੇ ਹੱਥ ਮੈਂ ਸੋ ਹਮਰੀ ਰਖਿਆ ਕਰੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਮ। ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰਤਖ ਗੁਰੂ ਨਿਸਤਾਰੇ। ਸੋ ਕਉ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਾ ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਾ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ। ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ।
मन विलास पहे साहिब के अचरज देख बढ़ाई। हर सिमर सिमर आनंद कर नानक प्रभु पूरन पैज रखाई। वाहिगुरु जी का खालसा वाहिगुरु जी की फतेह। नमस्कार गुरुदेव को सतनाम जिस मंत्र सुनाया। धन धन श्री गुरु ग्रंथ साहिब जी महाराज की हजूरी दे विच सज बैठी गुरु सवारी साध संगत जी, वाहिगुरु जी का खालसा वाहिगुरु जी की फतेह। धन धन श्री गुरु ग्रंथ साहिब जी महाराज गुरता गद्दी समर्पित चल रहे दीवाना दे विच अज शाम की दीवाना दे विच आपां हाजरी पा रहे हाँ। अज के दीवान दे विच सब तो पहला गुरु घर के हजूरी रागी भाई साहब भाई बिक्रम सिंह जी तो उन्होंने जथा 5:30 तक आप संगतां नूं शब्द कीर्तन सरवण कराउणगे। उस उपरंत गुरु घर के कथावाचक भाई साहब भाई रणजीत सिंह जी आप संगतां नूं कथा सरवण कराउणगे। आओ जत्थियां दे पासों शब्द कीर्तन सरवण करते हैं। वाहिगुरु जी का खालसा वाहिगुरु जी की फतेह। वाहेगुरु साहिब जीओ तनासरी महला पहला आरती एक ओंकार सतगुरु प्रसाद। गगन में थाल रव चंद दीपक बने तारका मंडल जनक मोती धूप मल आन लो पवन चवरो करे सगल बन राय बुलंद ज्योति। कैसी आरती होए भव खंडना तेरी आरती अनहता वाजंत पेरी। सहस तव नैन नन नैन है तोहे को शेष मूरत नाना एक तो ही। सहस पद बिमल नन एक पद गंध बिना शेष ताप गंध एव चलत मोही। सब में जोत जोत है सोए तिस दे चानन सब में चानन होए। और साकी जोत प्रगट होए तिस पावे सुआरती होए। हर चरण कमल मकरंद लोभित मनो अन दिनो मोहे आही प्यासा। कृपा जल दे नानक सारंग को जाते तेरा नाम वासा। नाम तेरो आरती मजन मुरारे हर के नाम बिन छूटे सगल पसारे। नाम तेरो आसनो नाम तेरो रसा नाम तेरा केसरो देश टुकार। नाम तेरा अम्बुला नाम तेरो चंदनो बस जप नाम ले तुझ है को चारे। नाम तेरो दीवा नाम तेरो बाती नाम तेरो तेल ले माहे पसारे। नाम तेरे की जोत लगाए भयो जयारो पवन सगलारे।
नाम तेरो तागा नाम फूल माला पार 18 सगल जुठारे तेरो किया तुझे क्या पौं नाम तेरा तू ही चवर टोलारे 10 8 68 चारे खाणी ये वर्तन है सगल संसारे कह रविदास नाम तेरो आरती सतनाम है हर भोग तुम्हारे धूप दीप कृत साज आरती वार न जाऊं कमलापति मंगला हर मंगला नित मंगल राजा राम राय को उत्तम दियरा निर्मल बाती तुम्हें रंजन कमलापति रामा भगत रामानंद जाने पूरन परमानंद बखाने मदन मूरत भैतार गोविंदे सैन बने काज परमानंदे सुन संध्या तेरी देव देवा कर अधिपति आद सबाई सेध समाद अंत नहीं पाया लाग रहे शरनाई ले हो आरती हो पुरख निरंजन सतगुरु पूजा हो पाई ठाडा ब्रह्मा निगम विचारे नानक आ जाई तत तेल नाम किया बाती दीपक देहे उजियारा जोत लाए जगदीश जगाया पूजै पूजन पंचे शब्द अनाहत बाजे संगे सारग पानी कबीर दास तेरी आरती कीनी निरंकार निर्वाणी गोपाल तेरा आरता गोपाल तेरा यारता जो जन तुमरी भगत करन ते तिनके काज सवारता दान सीधा मांगो पियो हमरा खुशी करे नित जियो बनिया छादन नीका नाज मगो सत सीका उपदेश मगोला वेरी एकता जन तुरी चंगेरी कर की गीहन चंगी जन धन्ना लेवे मंगी सोरठ भूखे भगत न कीजै यह माला अपनी लीजै ओ मांगो संतन रहना मैं नाही किसी का देना मधो बने तुम संगे अपना देहु तले बहु मंगे दूसर मांगो चूना पाओ कियो संग लूना शेर मांगो दाले मोको नोनो वक्त जीवाले काट मगो चौपाई सिरहाना व्रत लाई बड़ को मांगो खींदा तेरे भगत करे जन खींदा मैं नाही कीता लभो एक नाव तेरा मैं फबो एक कबीर मन मान्या तो हर जान्या माधो कैसी बने तुम संगे संगे अपना देहो तले हो मंगे मंगे सवैया याते प्रसन्न भय है महामुन जीवन के तप में सुख पावे जग करे एक बेदर पव तप हर मिल है लावे झालर ताल मृदंग उपंग रबाब लिए साज मिलावे किन्नर गंधर्व गान कर गन जाचे अपचर मृत्यु दिखावे शंखन की धुन कंठन की कर फूलन की बर खावे आरती कोट कर सुर सुंदर बेक पुरंदर के बन जावे दानत दक्षन दे के प्रदक्षिण
छन पाल में कुंकम चतलावे कुलाहल देव पूरे मिल देवन के कुल मंगल गावे हे रव हे सस हे करुणा निध मेरी अब बेनती सुन लीजे और न मांगत हो तुम ते कछ चाहत हो चित में सोई कीजै शस्त्रन सोअत हिरण भीतर जूझ मरो तो सच पति जय संत सहाय सदा जग माए कृपा कर श्याम है वरु दीजे पाए गहे जब ते तुमरे तब ते को आग तरह नहीं आने राम रहीम पुराण कुरान अनेक कहे मत एक न मान्यो सिमरत शास्त्र वेद सब बहु भेद कहे हम एक न जाने श्री सुपान कृपा तुम्हारी कर मैं न कहो सब तोहे बखान्यो दोहरा सगल द्वार को छाड़ के कहो तुहारो द्वार किला जैस गोविंद दास तुहार ऐसे चंड प्रताप ते देवन बड़ो प्रताप लोक जय जय करे रे नाम सतजात छत्र चक्रवर्ती छत्र चक्र भुगते स्वयं परशुराम सर्वदा सर्व जुगते दुकालं प्रणासी दयालं स्वरूपे सदा अंग संगे भंगं विभूते प्रभु बाणी शब्द सुपाख्या प्रभु बाणी शब्द सुपाख्या गावो सुनो पढ़ो नित भाई गावो सुनो पढ़ो नित भाई गुरपुरे तूरा के प्रभु बाणी शब्द सुपा के कर स्नान सिमर प्रभु अपना कर स्नान सिमर प्रभु अपना मन तन भैरोगा कोट बिघन लाथे प्रभु शरणा प्रगटे फले संजोगा प्रभु बाणी शब्द सुभाग्या
प्रभ बाणी शब्द सुभाग्या गावो सुनो पढ़ो नित पाई गावो पढ़ो नित पाई गुरपुरे तू राख्या प्रभ बाणी शब्द सुभाग्या प्रभ बाणी शब्द सुभाग्या साचा साहेब अमित बड़ाई साचा साहेब अमित बड़ाई भगत वचल दयाला संता की पैज रखदा संता की पैज रखदा आद बिरद प्रतिपाला प्रभ बाणी शब्द सुभाग्या प्रभ बाणी शब्द सुभाग्या गावो सुनो पढ़ो नित पाई गावो पढ़ो नित पाई गुरपुरे तू राख्या प्रभ बाणी शब्द सुभाग्या प्रभ बाणी शब्द सुभाग्या हरे अमृत नाम भोजन नित भूजो हरे अमृत नाम भोजन नित भूजो सर्व वेदा मुख पाओ जरा मरा ताप सब नाठा गुण गोविंद नित गावो सुनी अरदास स्वामी मेरे सरब कला बन आई सुनी अरदास स्वामी मेरे सरब कला बन आई प्रगट भई सगले जुग अंदर गुरु नानक की वड्याई प्रगट भई
सगले जुग अंतर गुरु नानक की वड्याई प्रभ बाणी शब्द सुभाग्या प्रभ बाणी शब्द सुभाग्या गावो सुनो पढ़ो नित भाई गावो पढ़ो नित भाई गावो सुनो पढ़ो नित भाई गावो सुनो पढ़ो नित भाई गुरपुरे तू राखिया प्रभ बाणी शब्द सुभाग्या प्रभ बाणी शब्द सुभाग्या प्रभ बाणी शब्द सुभाग्या गावो सुनो पढ़ो नित भाई गावो सुनो पढ़ो नित भाई गुरपुरे तू राखिया प्रभ बाणी शब्द सुभाग्या प्रभ बाणी शब्द सुभाग्या। ਐਨਕ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ। ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾ ਹੋ ਗਈਆਂ ਹੋਣਗੀਆਂ। ਆਪ ਸਮੂਹ ਸੰਗਤ ਬਖਸ਼ਣ ਯੋਗੋ ਬਖਸ਼ ਲੈਣਾ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪ ਸੰਗਤਾਂ ਨੂੰ ਅੰਮ੍ਰਿਤ ਬਾਣੀ ਸ਼ਬਦ ਕੀਰਤਨ ਸਰਵਣ ਕਰਾਇਆ। ਇੱਕ ਬੇਨਤੀ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਲੰਗਰ ਬਾਰੇ ਲੰਗਰ ਵਾਲੀਆਂ ਸੰਗਤਾਂ ਵੱਲੋਂ ਗੁਰੂ ਘਰ ਦੇ ਲੰਗਰ ਤੋਂ ਇਲਾਵਾ ਲੰਗਰ ਗੁਰੂ ਘਰ ਦੇ ਲੰਗਰ ਵਾਲੇ ਪਾਸੇ ਜਿਹੜਾ ਇੱਕ ਟੈਂਟ ਲੱਗਾ ਹੈ ਉੱਥੇ ਵੀ ਲੰਗਰ ਚਾਹ ਪਕੌੜਿਆਂ ਦਾ ਤੇ ਹੋਰ ਸਮੱਗਰੀ ਦਾ ਚੱਲ ਰਿਹਾ ਹੈ। ਉਸ ਦੇ ਨਾਲ ਨਾਲ ਹੀ ਰਾਜਸਥਾਨ ਵਾਲੀਆਂ ਸੰਗਤਾਂ ਦੇ ਵੱਲੋਂ ਬੁੱਢਾ ਜੋੜ ਵਾਲੀ ਸੰਗਤ ਦੇ ਵੱਲੋਂ ਗੁਰਦੁਆਰੇ ਦੇ ਜਿੱਧਰ ਮੈਂ ਖੜਾ ਸੱਜੇ ਪਾਸੇ ਜੋ ਟੈਂਟ ਲੱਗੇ ਹੋਏ ਨੇ ਉਹਨਾਂ ਵਿੱਚ ਵੀ ਅੱਜ ਤੋਂ ਉਹਨਾਂ ਨੇ ਲੰਗਰ ਸ਼ੁਰੂ ਕਰ ਦਿੱਤਾ ਹੈ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਦੋਨੇ ਪਾਸੇ ਲੰਗਰ ਚੱਲ ਰਹੇ ਨੇ। ਉਹਨਾਂ ਦੀ ਬੇਨਤੀ ਹੈ ਕਿ ਸੰਗਤਾਂ ਉਹਨਾਂ ਦੇ ਲੰਗਰ ਦੇ ਵਿੱਚ ਜ਼ਰੂਰ ਦਰਸ਼ਨ ਦੇਣ। ਇਹ ਬੇਨਤੀਆਂ ਅੰਦਰ ਪ੍ਰਵਾਨ ਕਰਨਾ। ਅਰਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ 5:45 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਕਥਾਵਾਚਕ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਸਤਿਗੁਰ ਸਿੱਖ ਕੋ ਨਾਮ ਤਨ ਦੇ ਸਤਿਗੁਰ ਸਿੱਖ ਕੋ ਨਾਮ ਤਨ ਦੇ ਸਤਿਗੁਰ ਸਿੱਖ ਕੋ ਨਾਮ ਤਨ ਦੇ ਗੁਰ ਕਾ ਸਿੱਖ ਗੁਰ ਕਾ ਸਿੱਖ ਵਡ ਭਾਗੀ ਹੈ ਸਤਿਗੁਰ ਸਿੱਖ ਕੋ ਨਾਮ ਤਨ ਦੇ ਸਤਿਗੁਰ ਸਿੱਖ ਕੋ ਨਾਮ ਤਨ ਦੇ ਜੀ ਗੁਰ ਕਾ ਸਿੱਖ ਗੁਰ ਕਾ ਸਿੱਖ
बड़ भागी है। सतगुर सिख को नाम दान दे, सतगुर सिख को नाम दान दे। सतगुर सिख की करे प्रतिपाल, सतगुर सिख की करे प्रतिपाल, सेवक का गुर सदा दयाल। सेवक का गुर सदा दयाल। सिख की गोर दौर मत मालहीरा, सिख की गोर और मत मालहीरा, गुर बचने हर नाम उचरा, गुर बचने हर नाम उचरा। सतगुर सिख को नाम दान दे, सतगुर सिख को नाम दान दे। जी गुर का सिख जी गुर का सिख बड़ भागी है। सतगुर सिख को नाम दान दे, सतगुर सिख को नाम दान दे। सतगुर सिख के बंधन काट, सतगुर सिख के बंधन काट, गुर का सिख विकार तिहाट। जी गुर का सिख विकार तिहाट, गुर का सिख जी गुर का सिख विकार तिहाट। सतगुर सिख को नाम दान दे, जी सतगुर सिख को नाम दान दे। जी गुर का सिख जी गुर का सिख बड़ भागी है। सतगुर सिख को नाम दान दे, सतगुर सिख को नाम दान दे। सिख की गोर दौर मत मालहीरा,
सिख की गोर दौर मत मालिरा गुर बचने हर नाम उचरा। सिख की गोर जी सतगुर सिख का हलत पलत सवार। सतगुर सिख का हलत पलत सवार। नानक सतगुर सिख को जी नाल समार। नानक सतगुर सिख को जी नाल समार। सतगुर सिख को नाम तन दे नाम तन दे सतगुर सिख को नाम धन दे। सतगुर सिख को नाम धन दे। सतगुर सिख को नाम धन दे। नाम धन दे जब ते शरण तुम्हारी आए तब ते दो की गए। जी जब ते शरण तुम्हारी आए तब ते तो की गए। आपे मेल लाए आपे मेल लाए। आपे मेल लाए आपे मेल लाए। जब ते शरण तुम्हारी आए तब ते दो की गए। तब ते दो की गए। ताजी अभिमान हर चिंत परानी साध शरण पाए। जप जप नाम तुम्हारो प्रीतम तन ते रोग खाए। जप जप नाम तुम्हारो प्रीतम तन ते रोग खाए। जब ते शरण तुम्हारी आए तब ते दो की गए। अब ते दो की गए। जब
तब ते शरण तुम्हारी आए, तब ते दुख गए। महामुगाद अजाने अज्ञानी, राखे तारी दाए। महामुगाद अजाने अज्ञानी, राखे तारी दाए। कहो नानक गोरा पूरा पेटो, आवन जान रहे। कहो नानक गोरा पूरा पेटो, आवन जान रहे। जब ते शरण तुम्हारी आए, तब ते दुख गए। जी आपे मेल लाए, आपे मेल लाए। जब ते शरण तुम्हारी आए, तब ते दुख गए। जब ते शरण तुम्हारी आए, तब ते दुख गए। तब ते दुख गए। तब ते दुख गए। वाहिगुरु जी का खालसा, वाहिगुरु जी की फतेह। ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਤੇ ਉਹਨਾਂ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਅੰਮ੍ਰਿਤ ਬਾਣੀ ਕੀਰਤਨ ਸਰਵਣ ਕਰਾਇਆ। ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ, ਮੁੱਖ ਦੁਆਰ ਗੁਰੂ ਘਰ ਦਾ ਖੁੱਲ ਚੁੱਕਾ ਹੈ। ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਮੁੱਖ ਦੁਆਰ ਦੇ ਸਾਹਮਣੇ ਜੋੜਾ ਘਰ ਬਣਾਇਆ ਗਿਆ ਹੈ। ਆਪ ਸਾਰੀਆਂ ਸੰਗਤਾਂ ਕਿਰਪਾ ਕਰਕੇ ਜੋੜਾ ਘਰ ਦੇ ਵਿੱਚ ਆਪਣੇ ਜੋੜੇ ਜਮ੍ਹਾਂ ਕਰਾ ਕੇ ਮੁੱਖ ਦੁਆਰ ਦੁਆਰਾ ਹੀ ਗੁਰੂ ਦੇ ਦਰਬਾਰ ਦੇ ਵਿੱਚ ਆਓ। ਜਿਹੜੇ ਸਾਈਡ ਵਾਲੇ ਐਮਰਜੈਂਸੀ ਡੋਰ ਦਰਵਾਜ਼ੇ ਆਪਾਂ ਪਹਿਲਾਂ ਵਰਤਦੇ ਸੀ, ਉਹ ਬੇਨਤੀ ਕਰਾਂਗੇ ਕਿ ਉਹਨਾਂ ਨੂੰ ਆਪਾਂ ਘੱਟ ਤੋਂ ਘੱਟ ਯੂਜ਼ ਕਰੀਏ, ਉਹ ਰਸਤੇ ਆਪਾਂ ਕਲੀਅਰ ਰੱਖ ਸਕੀਏ। ਕਾਫੀ ਸਾਰੇ ਜੋੜੇ ਜੋ ਸੰਗਤਾਂ ਦੇ ਇਸ ਗੁਰੂ ਘਰ ਦੇ ਵਿੱਚ ਪਏ ਨੇ, ਬੇਨਤੀ ਕਰਦੇ ਹਾਂ ਵੀ ਜਿਹੜੀਆਂ ਵੀ ਸੰਗਤਾਂ ਦੇ ਹੋਣ ਉਹ ਪਛਾਣ ਕੇ ਲੈ ਜਾਣ। ਉਹ ਜੋੜੇ ਜਿਸ ਪਾਸੇ ਸਾਡੀਆਂ ਬੀਬੀਆਂ ਦਾ ਬਾਥਰੂਮ ਹੈ ਉਸ ਪਾਸੇ ਬਾਹਰਲੇ ਪਾਸੇ ਰੱਖੇ ਗਏ ਨੇ। ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਦੇ ਵੀ ਜੋੜੇ ਗਵਾਚੇ ਨੇ ਉਹਨਾਂ ਦੇ ਵਿੱਚੋਂ ਆਪਣੇ ਜੋੜੇ ਦੇਖ ਕੇ ਲਿਜਾ ਸਕਦੇ ਨੇ। ਇਹ ਬੇਨਤੀਆਂ ਦਰ ਪ੍ਰਵਾਨ ਕਰਨੀਆਂ। ਆਓ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਕਥਾਵਾਚਕ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਆਪ ਸੰਗਤਾਂ ਨੂੰ 6:05 ਤੱਕ ਕਥਾ ਸਰਵਣ ਕਰਾਉਣਗੇ। ਉਸ ਉਪਰੰਤ ਪੰਥ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਆਓ ਭਾਈ ਸਾਹਿਬ ਦੇ ਪਾਸੋਂ ਕਥਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ। ਪਹਿਲਾਂ ਬਾਬੇ ਪਾਇਆ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਕਮਾਈ। ਰੇਤ ਅਕ ਆਹਾਰ ਕਰ,
ਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣਾਈ। ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਬਾਬਾ ਦੇਖੇ ਧਿਆਨ ਧਰ, ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਜ ਗੁਰੂ ਗੋਬਾਰ ਹੈ ਕਰਤੀ ਸੁਣੀ ਲੁਕਾਈ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਚੜਿਆ ਸੋਧਣ ਧਰਤ ਲੁਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਿਸ਼ਾਲ ਚਾਵਰ ਛਤਰ ਤਖਤ ਦੇ ਮਾਲਕ, ਬਾਣੀ ਗੁਰੂ ਗੁਰੂ ਹੈ ਬਾਣੀ। ਬਰਦੋ ਆਲਮ ਸ਼ਾਹ ਵਾਲੀਏ ਕੁੱਲ ਆਲਮ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰਮੁਖ ਪਿਆਰੇ ਸਤ ਸੰਗੀ ਜਣੋ, ਆਓ ਜਿੱਥੇ ਆਪ ਸਰਬੱਤ ਸੰਗਤ ਨੇ ਇਲਾਹੀ ਅਤੇ ਦਰਗਾਹੀ ਬਾਣੀ ਦੇ ਸ਼ਬਦ ਕੀਰਤਨ ਸਰਵਣ ਕੀਤੇ ਹਨ, ਆਓ ਕੁਝ ਸਮਾਂ ਸ਼ਬਦ ਵਿਚਾਰ ਦੇ ਨਾਲ ਸਾਂਝ ਪਾਈਏ। ਜੋਬਾ ਸਿਟੀ ਦੀਆਂ ਸਮੂਹ ਸੰਗਤਾਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਗੁਰਗੱਦੀ ਦਿਹਾੜਾ ਹਰ ਸਾਲ ਮਨਾਇਆ ਜਾਂਦਾ ਹੈ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਬਾਣੀ 71 ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੱਖ-ਵੱਖ ਜਗ੍ਹਾ ਤੇ ਜਾ ਕੇ ਕੀਤੀ। ਜਿੱਥੇ ਸਤਿਗੁਰਾਂ ਨੇ ਆਪ 19 ਰਾਗਾਂ ਦੇ ਵਿੱਚ ਗੁਰਬਾਣੀ ਉਚਾਰਨ ਕੀਤੀ, ਉੱਥੇ ਵੱਖ-ਵੱਖ ਥਾਵਾਂ ਤੇ ਜਾ ਕੇ ਮਹਾਰਾਜ ਨੇ ਜਿਹੜੇ ਰੱਬ ਦੇ ਪਿਆਰ ਵਾਲੇ, ਰੱਬ ਦੇ ਪਿਆਰ ਵਿੱਚ ਭਿੱਜ ਕੇ ਰੱਬ ਨਾਲ ਇੱਕਮਿਕ ਹੋ ਕੇ ਜਿਨ੍ਹਾਂ ਨੇ ਗੁਰਬਾਣੀ ਉਚਾਰਨ ਕੀਤੀ ਸੀ, ਉਹ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਪਈ ਹੋਈ ਸੀ ਉਹਨਾਂ ਦੇ ਸਥਾਨ ਤੇ। ਬਸ ਉਹ ਗੁਰਬਾਣੀ ਜਿਹੜੀ ਸੀ, ਕਿਉਂਕਿ ਦੂਰ ਦਰੇਡੇ ਤੱਕ ਕੋਈ ਨਹੀਂ ਸੀ ਜਾਣਦਾ, ਉਸ ਏਰੀਏ ਦੇ ਵਿੱਚ, ਉਸ ਇਲਾਕੇ ਦੇ ਵਿੱਚ ਆਲੇ ਦੁਆਲੇ ਦੇ ਲੋਕ ਸੰਗਤਾਂ ਤੇ ਜਾਣਦੀਆਂ ਸਨ, ਪਰ ਦੂਰ ਦਰਾਡੇ ਤੱਕ ਕਿਸੇ ਨੂੰ ਕੋਈ ਬਹੁਤਾ ਪਤਾ ਨਹੀਂ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਿੱਥੇ ਉਦਾਸੀਆਂ ਕਰ ਰਹੇ ਨੇ, ਪ੍ਰਚਾਰਕ ਦੌਰੇ ਲਾ ਰਹੇ ਨੇ, ਉੱਥੇ ਨਾਲ ਹੀ ਮਹਾਰਾਜ ਨੇ ਜਿਹੜੇ ਜਿਹੜੇ ਇਲਾਕੇ ਵਿੱਚ ਗਏ, ਜਿੱਥੇ ਜਿੱਥੇ ਭਗਤ ਸਾਹਿਬਾਨ ਰਹਿੰਦੇ ਸਨ, ਉੱਥੋਂ ਉੱਥੋਂ ਗੁਰਬਾਣੀ ਜਿਹੜੀ ਇਕੱਤਰ ਕੀਤੀ, ਉਹਨਾਂ ਦਾ ਉਤਾਰਾ ਕੀਤਾ, ਆਪਣੇ ਨਾਲ ਲਿਖ ਕੇ ਲੈ ਆਉਂਦੇ ਸਨ। ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਸ ਵਕਤ ਤੀਸਰੀ ਉਦਾਸੀ ਦੇ ਦੌਰਾਨ, ਕਿਉਂਕਿ ਸਤਿਗੁਰਾਂ ਦੀ ਪਹਿਲੀ ਉਦਾਸੀ 8 ਸਾਲ ਦੀ, ਤੀਸਰੀ ਉਦਾਸੀ ਦੇ ਅਨੁਸਾਰ ਤੀਸਰੀ ਉਦਾਸੀ ਜਦੋਂ ਸਤਿਗੁਰਾਂ ਨੇ ਕੀਤੀ, ਉਦੋਂ ਸਤਿਗੁਰੂ ਜੀ ਮੱਕੇ ਗਏ ਨੇ। ਤੇ ਸਤਿਗੁਰੂ ਜੀ ਜਿੱਥੇ ਵੀ ਜਾਂਦੇ ਸਨ, ਸਤਿਗੁਰਾਂ ਦੇ ਕੋਲ ਗੁਰਬਾਣੀ ਵਾਲੀ ਪੋਥੀ ਜਿੱਤ ਤੇ ਬਾਣੀ ਲਿਖਦੇ ਸਨ, ਉਹ ਹਮੇਸ਼ਾ ਕੋਲ ਰਹਿੰਦੀ ਸੀ। ਕਿਉਂਕਿ ਜਦੋਂ ਗੁਰਬਾਣੀ ਉਚਾਰਨ ਕਰਦੇ ਸਨ, ਗੁਰਬਾਣੀ ਲਿਖ ਲੈਂਦੇ ਸਨ, ਤੇ ਉਹ ਗੁਰਬਾਣੀ ਦਾ ਉਤਾਰਾ ਜਿਹੜਾ ਹੈ, ਬਾਅਦ ਦੇ ਵਿੱਚ ਗੁਰੂ ਕੇ ਸਿੱਖ, ਗੁਰੂ ਦੇ ਪਿਆਰ ਵਾਲੇ ਸਿੱਖਾਂ ਦਾ, ਕਈਆਂ ਦਾ ਜ਼ਿਕਰ ਆਉਂਦਾ ਹੈ ਕਿ ਉਹ ਵੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਬਾਣੀ ਜਿਹੜੀ ਉਹਨਾਂ ਦੇ ਉਤਾਰੇ ਕਰਦੇ ਸਨ, ਲਿਖਦੇ ਸਨ, ਪੋਥੀਆਂ ਲਿਖਦੇ ਸਨ।
ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਮੱਕੇ ਗਏ, ਪਿਆਰਿਓ ਆਪਾਂ ਧਾਰਮਿਕ ਸਥਾਨਾਂ ਤੇ ਆਪਾਂ ਵੀ ਆਉਂਦੇ ਹਾਂ। ਆਪਾਂ ਧਾਰਮਿਕ ਸਥਾਨਾਂ ਤੇ ਗੁਰੂ ਕੋਲ ਕੁਝ ਮੰਗਣ ਵਾਸਤੇ ਆਉਂਦੇ ਹਾਂ, ਕੁਝ ਸਿੱਖਣ ਵਾਸਤੇ ਆਉਂਦੇ ਹਾਂ, ਕੁਝ ਸਿੱਧੇ ਰਾਹ ਤੇ ਪੈਣ ਵਾਸਤੇ ਆਉਂਦੇ, ਸਿੱਖਿਆ ਲੈਣ ਵਾਸਤੇ ਆਉਂਦੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀਆਂ ਪ੍ਰਚਾਰਕ ਦੌਰਿਆਂ ਦੇ ਅਨੁਸਾਰ, ਉਦਾਸੀਆਂ ਦੇ ਅਨੁਸਾਰ ਜਦੋਂ ਆਪਾਂ ਦੇਖਦੇ ਹਾਂ ਤੇ ਸਤਿਗੁਰਾਂ ਨੇ ਧਾਰਮਿਕ ਅਸਥਾਨਾਂ ਦੇ ਉੱਤੇ ਜਾ ਕੇ ਬਹੁਤ ਪ੍ਰਚਾਰ ਕੀਤਾ। ਉਹਦਾ ਕਾਰਨ ਇਹ ਸੀ ਕਿ ਜਿਤਨੇ ਵੱਡੇ ਵੱਡੇ ਧਾਰਮਿਕ ਅਸਥਾਨ ਸਨ, ਜਿੱਥੇ ਬਹੁਤ ਲੋਕ ਇਕੱਠੇ ਹੁੰਦੇ ਸਨ, ਉਹਦਾ ਕਾਰਨ ਇਹ ਸੀ ਕਿ ਬਾਹਰ ਵਸਣ ਵਾਲੇ ਲੋਕ ਜਿਹੜੇ ਸਨ ਉਹਨਾਂ ਤੇ ਕੁਰਾਏ ਪੈਣਾ ਹੀ ਪੈਣਾ। ਜਿਹੜੇ ਆਪਣੇ ਆਪ ਨੂੰ ਧਾਰਮਿਕ ਖਵਾਉਂਦੇ ਸਨ ਜਾਂ ਧਾਰਮਿਕ ਅਸਥਾਨਾਂ ਤੇ ਰਹਿੰਦੇ ਸਨ, ਉਹ ਵੀ ਕੁਰਾਏ ਪਏ ਹੋਏ ਸਨ। ਉਹ ਵੀ ਰੱਬ ਦੇ ਨੇੜੇ ਨਹੀਂ ਸਨ। ਦਿਖਾਵਾ ਜ਼ਰੂਰ ਸੀ ਪਰ ਰੱਬ ਦੇ ਨੇੜੇ ਨਹੀਂ ਸਨ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਧਾਰਮਿਕ ਅਸਥਾਨਾਂ ਤੇ ਚੱਕਰ ਲਾਏ, ਪ੍ਰਚਾਰ ਕੀਤਾ। ਤੀਜੀ ਉਦਾਸੀ ਦੇ ਮੁਤਾਬਕ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਮੱਕੇ ਗਏ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਰਚਨਾ ਦੇ ਵਿੱਚ ਲਿਖਦੇ ਹਨ, ਬਾਬਾ ਫਿਰ ਮੱਕੇ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਵਾਸਤੇ ਬਾਬਾ ਲਫ਼ਜ਼ ਭਾਈ ਗੁਰਦਾਸ ਜੀ ਨੇ ਬਹੁਤ ਵਾਰੀ ਜਿਹੜਾ ਹੈ ਉਹ ਵਰਤਿਆ ਹੈ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ। ਜਦੋਂ ਮੱਕੇ ਗਏ ਨੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਉਹਨਾਂ ਨੇ ਜਿਹੜੇ ਬਸਤਰ ਪਹਿਨੇ ਨੇ ਉਹ ਨੀਲੇ ਰੰਗ ਦੇ ਨੇ। ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਦੇ ਵਿੱਚ ਮਹਾਰਾਜ ਜੀ ਨੇ ਇੱਕ ਮੋਟਾ ਸੋਟਾ ਫੜਿਆ ਹੋਇਆ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਕੋਲ ਇੱਕ ਸੋਟਾ ਹੈ ਤੇ ਸੋਟਾ ਸਤਿਗੁਰੂ ਜੀ ਆਪਣੇ ਕੋਲ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਜੀ ਮੋਟਾ ਇੱਕ ਸੋਟਾ ਰੱਖਦੇ ਨੇ। ਹੋਰ ਵੀ ਇਤਿਹਾਸ ਦੇ ਵਿੱਚ ਕਈ ਜਗ੍ਹਾ ਤੇ ਜ਼ਿਕਰ ਆਉਂਦਾ ਹੈ। ਜਿਸ ਵਕਤ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜੋਤੀ ਜੋਤ ਸਮਾਉਣ ਲੱਗੇ ਨੇ ਤੇ ਲਾਸਟ ਟਾਈਮ ਤੇ ਇਤਿਹਾਸਕਾਰ ਲਿਖਦੇ ਨੇ ਦੋ ਰਹਿ ਗਏ, ਭਾਈ ਲਹਿਣਾ ਜੀ ਤੇ ਬਾਬਾ ਬੁੱਢਾ ਜੀ। ਤੇ ਇਤਿਹਾਸਕਾਰ ਲਿਖਦੇ ਨੇ ਉਦੋਂ ਵੀ ਬਾਬਾ ਬੁੱਢਾ ਜੀ ਨੇ ਸੋਟਾ ਬਾਬਾ ਬੁੱਢਾ ਜੀ ਦੇ ਮੋਢੇ ਤੇ ਸੋਟਾ ਵੀ ਮਾਰਿਆ। ਇਤਿਹਾਸਕਾਰ ਲਿਖਦੇ ਨੇ ਕਿ ਬੁੱਢਿਆ ਤੂੰ ਕਿਉਂ ਪਿੱਛੇ ਪਿੱਛੇ ਆਈ ਜਾਣਾ, ਭਾਵ ਛੋਟਾ ਮੋਟਾ ਸਤਿਗੁਰੂ ਜੀ ਕੋਲ ਰੱਖਦੇ ਸਨ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਛ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਕੋਲ ਜਿਹੜੀ ਕਿਤਾਬ ਦਾ ਜ਼ਿਕਰ ਆਉਂਦਾ, ਦਰਅਸਲ ਉਹ ਕਿਤਾਬ ਜਿਹੜੀ ਪੋਥੀ ਸੀ ਜਿਹਦੇ ਉੱਤੇ ਸਤਿਗੁਰੂ ਜੀ ਗੁਰਬਾਣੀ ਲਿਖਦੇ ਸਨ। ਉਹ ਪੋਥੀ ਹਮੇਸ਼ਾ ਆਪਣੇ ਕੋਲ ਸਾਂਭ ਕੇ ਰੱਖਦੇ ਸਨ। ਆਸਾ ਹੱਥ ਕਿਤਾਬ ਕਛ, ਕੂਜਾਂ ਬਾਂਗ ਮੁਸੱਲਾ ਧਾਰੀ। ਕਿਉਂਕਿ ਮੱਕੇ ਜਾ ਰਹੇ ਨੇ ਤੇ ਆਪਣਾ ਪੂਰਾ ਪ੍ਰਬੰਧ ਕਰਕੇ ਜਾ ਰਹੇ ਨੇ, ਨਾਲ ਮੁਸੱਲਾ ਵੀ ਲਿਆ ਹੋਇਆ ਹੈ। ਕਿਉਂਕਿ ਮੁਸੱਲਾ ਉਹ ਹੈ ਜਿਹੜੇ ਛੋਟਾ ਕੱਪੜਾ ਜਿਹਦੇ ਉੱਤੇ ਬੈਠ ਕੇ ਮੁਸਲਮਾਨ ਵੀਰ ਜਿਹੜੇ ਨਮਾਜ਼ ਪੜ੍ਹਦੇ ਨੇ, ਉਹਨੂੰ ਮੁਸੱਲਾ ਕਹਿੰਦੇ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਉਹ ਵੀ ਨਾਲ ਲਿਆ। ਕਿਉਂਕਿ ਮੱਕੇ ਦੇ ਵਿੱਚ, ਮਦੀਨੇ ਦੇ ਵਿੱਚ ਮੁਸਲਮਾਨ ਤੋਂ ਬਿਨਾਂ ਹੋਰ ਕੋਈ ਜਾ ਨਹੀਂ ਸਕਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉੱਥੇ ਗਏ, ਰੂਪ ਧਾਰਨ ਕਰਕੇ ਗਏ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਛ, ਕੂਜਾ ਬਾਂਗ ਮੁਸੱਲਾ ਧਾਰੀ। ਬੈਠਾ ਜਾਏ ਮਸੀਤ ਵਿੱਚ ਜਿੱਥੇ ਹਾਜੀ ਹੱਜ ਗੁਜ਼ਾਰੀ। ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਾ ਕੇ ਉਹ ਮਸੀਤ ਵਿੱਚ ਬੈਠ ਗਏ ਨੇ ਜਿੱਥੇ ਹਾਜੀ ਲੋਕ ਜਾ ਕੇ ਹੱਜ ਗੁਜ਼ਾਰਦੇ ਨੇ। ਹਾਜੀ ਜਾਂਦੇ ਨੇ, ਹੱਜ ਗੁਜ਼ਾਰਦੇ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉਹ ਮਸੀਤ ਵਿੱਚ ਚਲੇ ਗਏ, ਉੱਥੇ ਜਾ ਕੇ ਬੈਠਾ। ਜਾਂ ਬਾਬਾ ਸੁੱਤਾ ਰਾਤ ਨੂੰ, ਜਦੋਂ ਰਾਤ ਪੈ ਗਈ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਰਾਮ ਕਰਨ ਵਾਸਤੇ, ਵਿਸ਼ਰਾਮ ਕਰਨ ਵਾਸਤੇ ਉੱਥੇ ਪੈ ਗਏ। ਜਾਂ ਬਾਬਾ ਸੁੱਤਾ ਰਾਤ ਨੂੰ, ਵੱਲ ਮਹਿਰਾਬੇ ਪਾਏ ਪਸਾਰੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਾਬੇ ਵੱਲ ਨੂੰ ਪੈਰ ਕਰਕੇ, ਲੱਤਾਂ ਕਰਕੇ ਤੇ ਉੱਥੇ ਪੈ ਗਏ ਨੇ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਾਬੇ ਵੱਲ ਨੂੰ ਲੱਤਾਂ ਕਰਕੇ ਉੱਥੇ ਪੈ ਗਏ, ਜਾਂ ਬਾਬਾ ਸੁੱਤਾ ਰਾਤ ਨੂੰ, ਵੱਲ ਮਹਿਰਾਬੇ ਪਾਏ ਪਸਾਰੀ, ਜੀਵਨ ਮਾਰੀ ਲੱਤ।
ਦੀ ਕਿਹੜਾ ਸੁੱਤਾ ਕੁਫਰ ਕਫਾਰੀ। ਕਹਿੰਦੇ ਉੱਥੇ ਜੀਵਨ ਨਾਮ ਦਾ ਬੰਦਾ ਸਵੇਰੇ ਸਵੇਰ ਆਇਆ ਤੇ ਜਿਹੜਾ ਸਾਰਿਆਂ ਨੂੰ ਸੁੱਤਿਆਂ ਪਿਆਂ ਨੂੰ ਉਠਾ ਰਿਹਾ ਸੀ। ਕਹਿੰਦੇ ਜਦੋਂ ਉਹ ਲਾਗੇ ਆਇਆ ਉਹਨੇ ਵੇਖਿਆ ਕਿ ਇਹ ਕਿਹੜਾ ਕਾਫਰ ਹੈ ਜਿਹੜਾ ਮੱਕੇ ਵੱਲ ਨੂੰ, ਭਾ ਮੱਕਾ ਸ਼ਹਿਰ ਦਾ ਨਾਂ ਹੈ, ਜਿਹੜਾ ਉੱਥੇ ਮਦੀਨਾ ਹੈ ਅੰਦਰ, ਉਹਦੇ ਵੱਲ ਨੂੰ ਉਹ ਲੱਤਾਂ ਕਰਕੇ ਕੌਣ ਪਿਆ ਹੋਇਆ ਹੈ, ਉਹਨੂੰ ਪਤਾ ਨਹੀਂ। ਕਹਿੰਦੇ ਉਹਨੇ ਗੁੱਸੇ ਦੇ ਵਿੱਚ ਆਣ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਲੱਤ ਮਾਰ ਦਿੱਤੀ। ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕਫਾਰੀ। ਪਿਆਰਿਓ ਇੱਕ ਗੱਲ ਯਾਦ ਰੱਖਿਓ, ਕਿਉਂਕਿ ਇਹ ਆਸ ਨਹੀਂ ਕੀਤੀ ਜਾ ਸਕਦੀ ਕਿ ਇੱਕ ਹੋਵੇ ਧਾਰਮਿਕ ਸਥਾਨ ਤੇ ਦੂਜਾ ਉੱਥੇ ਹੋਵੇ ਧਾਰਮਿਕ ਬੰਦਾ ਤੇ ਉਹ ਕਿਸੇ ਦੇ ਲੱਤ ਕੱਢ ਮਾਰੇ ਪਏ ਹੋਏ ਦੇ। ਇਹ ਸ਼ੋਭਾ ਨਹੀਂ ਦਿੰਦਾ, ਚੰਗਾ ਨਹੀਂ। ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਗੱਲ ਹਮੇਸ਼ਾ ਯਾਦ ਰੱਖਣੀ, ਸਤਿਗੁਰਾਂ ਨੇ ਕਦੀ ਵੀ ਕਿਸੇ ਧਰਮ ਦਾ, ਕਿਸੇ ਧਾਰਮਿਕ ਸਥਾਨ ਦਾ ਕੋਈ ਨਰਾਦਰ ਨਹੀਂ, ਸਤਿਗੁਰਾਂ ਨੇ ਕੋਈ ਨਰਾਦਰ ਨਹੀਂ ਕੀਤਾ। ਸਤਿਗੁਰੂ ਜੀ ਆਪਣੇ ਹਿਸਾਬ ਦੇ ਨਾਲ ਲੱਤਾਂ ਕਰਕੇ ਪੈ ਗਏ। ਤੇ ਪਿਆਰਿਓ ਜੇ ਉੱਥੇ ਜੀਵਨ ਨੇ ਲੱਤ ਮਾਰੀ ਤੇ ਸਾਰੀ ਕੌਮ, ਸਾਰੇ ਕਹਿੰਦੇ ਨੇ ਨਹੀਂ ਇਦਾਂ ਧਾਰਮਿਕ ਸਥਾਨ ਤੇ ਨਹੀਂ ਚਾਹੀਦਾ। ਅੱਜ ਵੀ ਜਦੋਂ ਆਪਾਂ ਦੇਖਦੇ ਹਾਂ, ਆਪਾਂ ਆਪਣੇ ਵੱਲ ਵੀ ਝਾਤ ਮਾਰੀਏ ਤੇ ਜੇ ਧਾਰਮਿਕ ਬਾਣਾ ਪਾਇਆ, ਧਾਰਮਿਕ ਸਥਾਨ ਤੇ ਰਹਿੰਦੇ ਆ, ਭਾਵੇਂ ਬਾਹਰ ਵੀ ਰਹਿੰਦੇ, ਜਿਹੜਾ ਗੁਰੂ ਕਾ ਸਿੱਖ ਹੈ, ਮਹਾਰਾਜ ਕਹਿੰਦੇ ਇੱਕ ਤੇ ਉਹ ਮਿੱਠ ਬੋਲੜਾ ਹੋਵੇ, ਉਹਦੀ ਬੋਲੀ ਦੇ ਵਿੱਚੋਂ ਗੁਰੂ ਦੇ ਬੋਲ ਜਿਹੜੇ ਨੇ ਉਹ ਝਲਕਣ। ਤੇ ਦੂਜੀ ਗੱਲ ਇਹ ਆ ਕਿ ਜੇ ਉਹ ਗੁਰੂ ਦੇ ਨੇੜੇ ਹੋ ਕੇ ਵੀ ਉਹਦੇ ਅੰਦਰ ਅੱਗ ਲੱਗੀ ਹੋਈ, ਇੰਨਾ ਕ੍ਰੋਧੀ ਹੈ, ਤੇ ਫਿਰ ਸ਼ਾਂਤੀ ਕਿੱਥੇ ਜਾ ਕੇ ਆਏਗੀ। ਮਹਾਰਾਜ ਕਹਿੰਦੇ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ, ਕਹਿਣ ਲੱਗੇ ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕਫਾਰੀ। ਲੱਤਾਂ ਵੱਲ ਖੁਦਾਏ ਦੇ ਕਿਉਂ ਕਰ ਪਿਆ ਹੋਇਆ ਬਜਗਾਰੀ। ਕਹਿੰਦੇ ਖੁਦਾ ਦੇ ਘਰ ਵੱਲ ਲੱਤਾਂ ਕੀਤੀਆਂ ਹੋਈਆਂ ਨੇ ਤੇ ਕਿੰਨਾ ਬੇਪਰਵਾਹ ਹੋ ਕੇ ਸੁੱਤਾ ਪਿਆ, ਇਹਨੂੰ ਕੋਈ ਪਤਾ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉੱਠੇ, ਕਹਿਣ ਲੱਗੇ ਭਲਿਆ ਕੀ ਹੋਇਆ। ਕਹਿਣ ਲੱਗੇ ਤੁਹਾਨੂੰ ਪਤਾ ਨਹੀਂ ਖੁਦਾ ਦਾ ਘਰ ਹੈ, ਤੁਸੀਂ ਲੱਤਾਂ ਕਰਕੇ ਪਏ ਹੋ। ਮਹਾਰਾਜ ਕਹਿਣ ਲੱਗੇ ਜਿੱਧਰ ਖੁਦਾ ਦਾ ਘਰ ਨਹੀਂ, ਮੇਰੀਆਂ ਲੱਤਾਂ ਉਧਰ ਕਰ ਦੋ। ਤੇ ਭਾਈ ਸਾਹਿਬ ਜੀ ਲਿਖਦੇ ਨੇ, ਟੰਗੋਂ ਪਕੜ ਘਟੀਸਿਆ ਫਿਰਿਆ ਮੱਕਾ ਕਲਾ ਦਿਖਾਰੀ। ਕਹਿੰਦੇ ਉਹਨੇ ਲੱਤਾਂ ਤੋਂ ਫੜ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਇੱਕਦਮ ਦੂਜੇ ਪਾਸੇ ਨੂੰ ਘਟੀਸ ਕੇ ਲੱਤਾਂ ਕਰ ਦਿੱਤੀਆਂ। ਤੇ ਮਹਾਰਾਜ ਕਹਿੰਦੇ ਨੇ ਫਿਰਿਆ ਮੱਕਾ ਕਲਾ ਦਿਖਾਰੀ। ਉਸ ਵਕਤ ਜਿੰਨੋਂ ਉਹ ਸਾਰਾ ਵਾਕਾ ਵਾਪਰਿਆ ਤੇ ਜਿਹੜੇ ਆਲੇ ਦੁਆਲੇ ਦੇ ਲੋਕ ਸਨ, ਕਿਉਂਕਿ ਰੌਲਾ ਪੈ ਗਿਆ। ਅੱਜ ਵੀ ਕੋਈ ਨਿੱਕੀ ਜੀ ਗੱਲ ਹੋਵੇ, ਜਿੱਥੇ ਬਹੁਤ ਇਕੱਠ ਹੋਵੇ, ਕਿਸੇ ਪਾਸੇ ਵੀ ਕੋਈ ਮਾੜੀ ਜੀ ਗੱਲਬਾਤ ਹੋਵੇ, ਲੋਕ ਇਕੱਠੇ ਹੋ ਜਾਂਦੇ ਨੇ। ਉੱਥੇ ਸਾਰੇ ਕਾਜੀ ਮੁੱਲਾਂ ਇਕੱਠੇ ਹੋਏ, ਸਾਰੇ ਕਾਜੀ ਮੁੱਲਾਂ ਜਿੰਨੇ ਸਨ ਸਾਰੇ ਇਕੱਠੇ ਹੋ ਗਏ। ਉਹਨਾਂ ਪੁੱਛਿਆ ਕੀ ਗੱਲ ਹੋਈ। ਉਹਨੇ ਕਿਹਾ ਰੱਬ ਦੇ ਘਰ ਵੱਲ ਲੱਤਾਂ ਕਰਕੇ ਪਿਆ ਸੀ। ਤੇ ਮਹਾਰਾਜ ਕਹਿੰਦੇ ਜਿੱਧਰ ਰੱਬ ਦਾ ਘਰ ਨਹੀਂ, ਮੇਰੀਆਂ ਲੱਤਾਂ ਉਧਰ ਕਰ ਦੋ। ਤੇ ਸਾਰੇ ਪਾਸੇ ਉਹਨਾਂ ਨੇ ਮੱਕਾ ਘੁਮਾ ਦਿੱਤਾ, ਭਾਵ ਸਾਰੇ ਪਾਸੇ ਉਹਨਾਂ ਨੂੰ ਸਮਝ ਆ ਗਈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਕਈ ਵਾਰੀ ਇੱਥੇ ਮੈਂ ਇੱਕੋ ਮਿੰਟ ਵਾਸਤੇ ਬੇਨਤੀ ਕਰਾਂ ਕਿ ਕਈ ਵਾਰੀ ਝਗੜਾ ਪੈ ਜਾਂਦਾ ਕਿ ਦੋ ਵਿਚਾਰਾਂ, ਕੋਈ ਕਹਿੰਦਾ ਮੱਕਾ ਘੁੰਮ ਗਿਆ, ਕੋਈ ਕਹਿੰਦਾ ਨਹੀਂ। ਪਿਆਰਿਓ ਕਦੇ ਵੀ ਝਗੜੇ ਦੇ ਵਿੱਚ ਬਾਣੀ ਨੂੰ ਲੈ ਕੇ, ਇਤਿਹਾਸ ਨੂੰ ਲੈ ਕੇ ਝਗੜਾ ਨਹੀਂ ਕਰਨਾ ਚਾਹੀਦਾ। ਤਾਂ ਸਿਧਾਂਤ ਸਮਝੋ ਕਿ ਮਕਸਦ ਕੀ ਸੀ। ਮਕਸਦ ਇਹ ਸੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉਹਨਾਂ ਨੂੰ ਉੱਥੇ ਸਮਝਾਉਣ ਗਏ ਕਿ ਰੱਬ ਜਿਹੜਾ ਕੱਲਾ ਇੱਕ ਜਗ੍ਹਾ ਤੇ ਨਹੀਂ ਵੱਸਦਾ, ਰੱਬ ਸਭ ਜਗ੍ਹਾ ਤੇ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਰੱਬ ਜਿਹੜਾ ਸਭ ਜਗ੍ਹਾ ਤੇ ਆ, ਰੱਬ ਇੱਕ ਜਗ੍ਹਾ ਤੇ ਨਹੀਂ, ਰੱਬ ਸਭ ਪਾਸੇ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਸਮਝਾਇਆ ਵੀ, ਹੋਏ ਹੈਰਾਨ ਕਰੇਨ ਜੁਹਾਰੀ। ਤੇ ਇਹ ਕੋਈ ਛੋਟੀ ਮੋਟੀ ਕਰਾਮਾਤ ਨਹੀਂ, ਮੱਕੇ ਕੋਈ ਜਾ ਹੀ ਨਹੀਂ ਸਕਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਗੈਰ ਮੁਸਲਮਾਨ ਉੱਥੇ ਜਾ ਨਹੀਂ ਸਕਦਾ, ਕਿਉਂਕਿ ਉੱਥੇ ਪਾਬੰਦੀ ਹੈ। ਅੱਜ ਵੀ ਕੋਈ ਮੱਕੇ ਵੱਲ ਨੂੰ ਜਾਵੇ, ਮੀਲਾਂ ਪਹਿਲਾਂ ਹੀ ਬੋਰਡ ਆਉਣੇ ਸ਼ੁਰੂ ਹੋ ਜਾਂਦੇ ਨੇ ਕਿ ਮੱਕੇ ਦੇ ਅੰਦਰ ਗੈਰ ਮੁਸਲਮਾਨ ਜਿਹੜਾ ਐਂਟਰੀ ਨਹੀਂ, ਉਹਨੂੰ ਕੋਈ ਉੱਥੇ ਐਂਟਰ ਨਹੀਂ ਕਰ ਸਕਦਾ। ਤੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਗਏ, ਕਿੰਨੀ ਹਿੰਮਤ ਉਹਨਾਂ ਨੇ ਵਿਖਾਈ, ਕਿੰਨੀ ਉਹਨਾਂ ਦੇ ਵਿੱਚ ਜੁਰਤ ਸੀ। ਜਿੱਥੇ ਸੱਚ ਕਹਿਣ ਦੀ ਗੱਲ ਸੀ, ਮਹਾਰਾਜ ਨੇ ਸੱਚ ਕਿਹਾ। ਸਾਰੇ ਇਕੱਠੇ ਹੋ ਕੇ
ਉਹਨਾਂ ਨੇ ਕਿਹਾ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ। ਸਾਰੇ ਪੁੱਛਦੇ ਨੇ ਬਾਬਾ ਜਿਹੜੀ ਤੇਰੇ ਕੋਲ ਪੋਥੀ ਹੈ ਇਹਦੇ ਵਿੱਚ ਕੀ ਲਿਖਿਆ, ਹਿੰਦੂ ਵੱਡਾ ਹੈ ਕਿ ਮੁਸਲਮਾਨ? ਤੇ ਬਾਬੇ ਨੇ ਕਿਹਾ ਨਾ ਹਿੰਦੂ ਵੱਡਾ ਹੈ ਨਾ ਮੁਸਲਮਾਨ ਹੈ। ਇੱਥੇ ਤੇ ਜੇ ਕਰਮ ਜਿਹਦੇ ਮਾੜੇ ਨੇ, ਮਾੜੇ ਕਰਮ ਕਰਦਾ ਉਹ ਭਾਵੇਂ ਹਿੰਦੂ ਹੈ ਤੇ ਭਾਵੇਂ ਮੁਸਲਮਾਨ ਹੈ। ਜਿਹਦੇ ਕਰਮ ਮਾੜੇ ਨੇ ਉਹ ਬੰਦਾ ਮਾੜਾ ਹੈ, ਜਿਹਦੇ ਕਰਨੀ ਉੱਚੀ ਹੈ ਉਹ ਉੱਚਾ ਹੈ। ਆਓ ਪਿਆਰਿਓ, ਟਾਈਮ ਹੋ ਗਿਆ ਇਤਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਸਾਡੇ ਹਿਰਦੇ ਦੇ ਵਿੱਚ ਬਾਣੀ ਵਸ ਜਾਵੇ। ਆਓ ਨਵਾਓ ਗੁਰੂ ਚਰਨਾਂ ਵਿੱਚ ਸੀਸ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਕਥਾਵਾਚਕ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਗੁਰ ਇਤਿਹਾਸ ਸਾਂਝਾ ਕੀਤਾ। ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਉਹ ਆਪ ਸੰਗਤਾਂ ਨੂੰ 6:45 ਤੱਕ ਕਥਾ ਸਰਵਣ ਕਰਾਉਣਗੇ। ਉਸ ਉਪਰੰਤ ਜੋ ਸਾਡੇ ਕੋਲ ਗੁਰੂ ਕੇ ਕੀਰਤਨੀਏ ਪਹੁੰਚੇ ਨੇ, ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਰੰਗੀਲਾ, ਭਾਈ ਸਾਹਿਬ ਭਾਈ ਖੇਮ ਸਿੰਘ ਜੀ ਪ੍ਰੇਮੀ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਗੁਰਦਾਸਪੁਰੀ, ਉਹ ਤਿੰਨੇ ਜਥੇ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਆਓ ਭਾਈ ਸਾਹਿਬ ਦੇ ਪਾਸੋਂ ਕਥਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ, ਜਿਉਂ ਬੁਲਾਵੇ ਤਿਉਂ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਹਿਬਾਂ ਦੀ ਪਵਿੱਤਰ ਗੋਦ ਵਿੱਚ ਬੈਠ ਸਨਮਾਨਯੋਗ ਭਾਈ ਰਣਜੀਤ ਸਿੰਘ ਜੀ ਹੋਰਾਂ ਪਾਸੋਂ ਗੁਰੂ ਨਾਨਕ ਸਾਹਿਬ ਜੀ ਦੀ ਮੱਕੇ ਦੀ ਫੇਰੀ ਦਾ ਇਤਿਹਾਸ ਸਰਵਣ ਕਰ ਰਹੇ ਸਾਂ। ਸਤਿਗੁਰੂ ਕਿਰਪਾ ਕਰੇ ਇਹ ਗਾਵੇ ਸੁਣੇ ਬਚਨ ਸਾਡੇ ਹਿਰਦੇ 'ਚ ਵਸ ਜਾਣ। ਅੱਜ ਦੀ ਵਿਚਾਰ ਦਿੱਲੀ ਦੇ ਵਿੱਚ 1984 ਵਿੱਚ ਨਵੰਬਰ ਦੀ 1, 2, 3 ਤਰੀਕ ਨੂੰ ਕੀ ਕਹਿਰ ਵਰਤਿਆ, ਅੱਜ ਆਪਾਂ ਉਹਦਾ ਜ਼ਿਕਰ ਕਰਨਾ ਹੈ। ਮੈਂ ਕੱਲ ਵੀ ਅਰਜ਼ ਕੀਤੀ ਸੀ, ਕੁਝ ਇਤਿਹਾਸ ਦੇ ਪੰਨੇ ਉਹ ਹੁੰਦੇ ਨੇ ਜਿਨ੍ਹਾਂ ਦਾ ਅੱਖਰ ਅੱਖਰ ਚੀਸਾ ਮਾਰਦਾ ਹੈ। ਫਿਰ ਜੀ ਕਰਦਾ ਹੁੰਦਾ ਵੀ ਉਹ ਵਿਚਾਰ ਆਪਾਂ ਜਿੰਨੇ ਦਰਦ ਨਾਲ ਉਹਨਾਂ ਨੇ ਹੰਢਾਈ ਹੈ ਉਨੇ ਦਰਦ ਨਾਲ ਆਪਾਂ ਮਹਿਸੂਸ ਕਰ ਸਕੀਏ। ਹੋ ਸਕਦਾ ਹੈ ਇੱਕੋ ਬੰਦ ਕਰ ਲਓ, ਅਗਰ ਥੋੜੀ ਇੱਕੋ ਬੰਦ ਕਰ ਦਿਓ ਤਾਂ ਚੰਗਾ ਹੋਏਗਾ। ਸਪੀਕਰ ਦੀ ਇੱਕੋ ਬੰਦ ਕਰ ਲਓ ਪਲੀਜ਼। ਵਿਚਾਰ ਦੀ ਸ਼ੁਰੂਆਤ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰੋ। ਅਦਬ ਸਤਿਕਾਰ ਨਾਲ ਸਭ ਤੋਂ ਪਹਿਲਾਂ ਗੁਰੂ ਫਤਿਹ ਜੀ ਸਾਂਝ ਪਾਈਏ। ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਤਵੰਤ ਸਿੰਘ, ਸਰਦਾਰ ਬੇਅੰਤ ਸਿੰਘ, ਇਹਨਾਂ ਦੋ ਯੋਧਿਆਂ ਨੇ ਇੰਦਰਾ ਗਾਂਧੀ ਨੂੰ ਉਹਦੇ ਕੀਤੇ ਹੋਏ ਕਰਮ ਦੀ ਸਜ਼ਾ ਦਿੱਤੀ। ਸਰਦਾਰ ਕੇਰ ਸਿੰਘ ਨੂੰ ਵੀ ਮਗਰੋਂ ਪਕੜ ਲਿਆ ਗਿਆ।
ਇੰਦਰਾ ਗਾਂਧੀ ਦੀ ਡੈਥ ਤਾਂ ਭਾਵੇਂ ਉਸੇ ਵੇਲੇ ਹੋ ਗਈ ਸੀ, ਪਰ ਫਿਰ ਵੀ ਉਹਨੂੰ ਜ਼ਖਮੀ ਹਾਲਤ ਵਿੱਚ ਸਮਝ ਕੇ ਦਿੱਲੀ ਦੇ ਇਮੇਜ ਹਸਪਤਾਲ ਵਿੱਚ ਲਿਆਂਦਾ ਗਿਆ। ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ, ਉਸ ਹਸਪਤਾਲ ਵਿੱਚ ਲਿਆਂਦਾ ਤੇ 31 ਤਰੀਕ ਨੂੰ ਦਿਨ ਦੇ ਢਲੇ ਦੇ ਵਕਤ ਉਹਦੀ ਮੌਤ ਦੀ ਪੁਸ਼ਟੀ ਕਰ ਦਿੱਤੀ ਗਈ। ਇਹ ਖਬਰ ਟੀਵੀ ਤੇ ਵਾਰ-ਵਾਰ ਦਿਖਾਈ ਗਈ। ਬੇਅੰਤ ਲੋਕ ਸਨ ਜਿਹੜੇ ਉਹ ਏਮਜ਼ ਹਸਪੀਟਲ ਦੇ ਕੋਲ ਇਕੱਠੇ ਹੋਣੇ ਸ਼ੁਰੂ ਹੋ ਗਏ। ਲੋਕਾਂ ਦੇ ਦਿਲਾਂ ਵਿੱਚ ਰੋਸ ਬੜਾ ਸੀ, ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ। ਭਾਵਨਾਵਾਂ ਚੁਣੀਆਂ ਹੁੰਦੀਆਂ ਨੇ, ਜਿੱਥੇ ਭਾਵਨਾਵਾਂ ਨੂੰ ਠੋਕਰ ਵੱਜੇ ਰੋਸ ਪੈਦਾ ਹੋਣਾ ਸੁਭਾਵਿਕ ਬਾਤ ਹੈ। ਲੋਕਾਂ ਦੇ ਮਨਾਂ ਵਿੱਚ ਰੋਸ ਸੀ, ਪਰ ਚੇਤਾ ਰੱਖਿਓ ਜੋਸ਼ ਨਹੀਂ ਸੀ। ਲੋਕ ਇਹਨੂੰ ਘਟਨਾ ਸਮਝ ਕੇ ਭਈ ਇਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੈ, ਇਹਦੀ ਕੀਤੀ ਦਾ ਮੁੱਲ ਇਹਨੂੰ ਉਤਾਰਨਾ ਹੀ ਪੈਣਾ ਸੀ। ਇਹ ਸੋਚ ਕੇ ਲੋਕਾਂ ਦੇ ਮਨਾਂ 'ਚ ਰੋਸ ਤੇ ਬੜਾ ਹੈ, ਪਰ ਕਿਸੇ ਦੇ ਮਨ ਵਿੱਚ ਐਸਾ ਜੋਸ਼ ਨਹੀਂ। ਇਸ ਗੱਲ ਦਾ ਜ਼ਿਕਰ ਉਸ ਵੇਲੇ ਦੇ ਵਿਦਵਾਨ ਕਰਦੇ ਨੇ। ਉਹਨਾਂ ਕਈ ਥਾਵਾਂ ਤੇ ਘੁੰਮ ਕੇ ਗੱਡੀ 'ਚ ਵੀ ਦੇਖਿਆ। ਇੱਕ ਜਨਕਪੁਰੀ, ਇੱਕ ਮਲਹੋਤਰਾ ਨਾਂ ਦਾ ਬੰਦਾ, ਉਸ ਵੇਲੇ ਇਹ ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਅਹਿਮ ਨੁਮਾਇੰਦਾ ਹੈ, ਤੇ ਇਹਨੇ ਘੁੰਮ ਕੇ ਦੇਖੇ, ਹਾਲਾਤ ਵੇਖੇ, ਪਰ ਕਿਸੇ ਦੇ ਅੰਦਰ ਕੋਈ ਐਸਾ ਜੋਸ਼ ਨਹੀਂ ਸੀ। ਇੱਕ ਅਰੁਣ ਕੁਮਾਰ ਨਹਿਰੂ, ਇੱਕ ਉਸ ਵੇਲੇ ਰਾਜੀਵ ਗਾਂਧੀ, HKL ਭਗਤ। HKL ਭਗਤ ਦਾ ਪੂਰਾ ਨਾਂ ਹੈ ਹਰਕ੍ਰਿਸ਼ਨ ਭਗਤ। ਇਹ ਉਸ ਵੇਲੇ ਹਸਪੀਟਲ ਆ ਗਏ। ਰਾਜੀਵ ਗਾਂਧੀ ਵੀ ਨਾਲ ਹੈ। ਜਦੋਂ ਇਹ ਹਸਪੀਟਲ ਆਏ ਤਾਂ ਲੋਕ ਉਸ ਵੇਲੇ ਬੜੇ ਤੜਫੇ ਹੋਏ ਦਿਲ ਨਾਲ ਉੱਥੇ ਇਕੱਠੇ ਹੋਏ ਨੇ। ਇਹਦੇ ਸਮੇਂ ਦੇ ਦਰਮਿਆਨ ਅਚਾਨਕ ਗਿਆਨੀ ਜੈਲ ਸਿੰਘ ਜੀ, ਉਸ ਵੇਲੇ ਉਹ ਰਾਸ਼ਟਰਪਤੀ ਸੀ, ਉਹ ਵੀ ਆ ਗਏ। ਉਹਨਾਂ ਆਉਣਾ ਹੀ ਸੀ ਕਿਉਂਕਿ ਰਾਸ਼ਟਰਪਤੀ ਸੀ, ਨਾਲੇ ਉਹਨਾਂ ਦੀ ਨੇੜਤਾ ਵੀ ਸੀ ਉਸ ਪਾਰਟੀ ਨਾਲ। ਜਦੋਂ ਉਹ ਆਏ ਤਾਂ ਉਦੋਂ ਇੱਕ ਭੀੜ ਨੇ ਥੋੜਾ ਜਿਹਾ ਹੌਸਲਾ ਕੀਤਾ। ਉਦੋਂ ਉਸ ਭੀੜ ਨੇ ਅਰੁਣ ਨਹਿਰੂ ਦੇ ਆ ਜਾਣ ਕਰਕੇ, ਰਾਜੀਵ ਗਾਂਧੀ ਦੇ ਆ ਜਾਣ ਕਰਕੇ, HKL ਭਗਤ ਦੇ ਆ ਜਾਣ ਕਰਕੇ ਥੋੜਾ ਜਿਹਾ ਹੌਸਲਾ ਕੀਤਾ। ਗਿਆਨੀ ਜੈਲ ਸਿੰਘ ਦੀ ਗੱਡੀ ਉੱਤੇ ਪੱਥਰ ਵੀ ਮਾਰੇ ਤੇ ਨਾਲ ਕੁਝ ਨਾਅਰੇ ਲਾਏ, ਭਈ ਸਰਦਾਰ ਗਦਾਰ ਹੈ, ਸਿੱਖ ਗਦਾਰ ਹੈ। ਇਹ ਨਾਅਰੇ ਲਾਏ ਉਸ ਵੇਲੇ। ਹੁਣ ਉਹ ਅੰਦਰ ਗਏ ਤੇ ਅੰਦਰ ਸਾਰੀ ਫਾਰਮੈਲਿਟੀ ਕੀਤੀ ਤੇ ਵਿਚਾਰ ਬਣੀ ਵੀ ਫਟਾਫਟ ਜਾ ਕੇ ਰਾਜੀਵ ਗਾਂਧੀ ਨੂੰ ਪਹਿਲਾਂ ਸਹੁੰ ਚੁਕਵਾਈ ਜਾਏ ਪ੍ਰਧਾਨ ਮੰਤਰੀ। ਉਸ ਤਿਆਰੀ ਵਿੱਚ ਨੇ। ਜਦੋਂ ਅੰਦਰੋਂ ਬਾਹਰ ਨਿਕਲੇ ਤੇ ਬਾਹਰ ਨਿਕਲਦਿਆਂ ਸਾਰ HKL ਭਗਤ ਨੇ ਇੱਕ ਗੱਲ ਕਹੀ, ਕਹਿਣ ਲੱਗੇ ਇੱਥੇ ਨਾਅਰੇ ਲਾਉਣ ਦਾ ਕੀ ਫਾਇਦਾ ਹੈ, ਕੁਛ ਕਰੋ। ਬਸ ਆ ਪਹਿਲਾ ਇੱਕ ਅੱਗ ਲਾਉਣ ਦਾ ਕਾਰਨ ਸੀ। ਹਜੂਮ ਤਾਂ ਇਕੱਠਾ ਹੋਇਆ ਹੀ ਸੀ। ਉਹਨਾਂ ਉਸੇ ਵੇਲੇ ਤਿਆਰੀ ਕਰ ਲਈ ਤੇ ਵੱਖੋ ਵੱਖਰੀਆਂ ਥਾਵਾਂ ਨੂੰ ਖਿੱਲਰ ਗਏ। ਖਿਲਰੇ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਉਸ ਵੇਲੇ ਪ੍ਰਬੰਧ ਕਰਕੇ ਦਿੱਤਾ ਗਿਆ। ਬਾਕੀ ਸਾਰਾ ਫਟਾਫਟ ਜਿਵੇਂ ਕਿਵੇਂ ਹੋ ਸਕਿਆ। ਇੱਕ ਕੈਮੀਕਲ ਪਾਊਡਰ ਟਾਈਪ ਦਿੱਤਾ ਗਿਆ, ਲੋਹੇ ਦੀਆਂ ਰਾੜਾਂ, ਜਿਹੜਾ ਵੀ ਹਥਿਆਰ ਉਹਨਾਂ ਦੇ ਕੋਲ ਆਉਂਦਾ ਹੈ, ਜਿਹੜਾ ਵੀ ਸਾਧਨ ਉਹਨਾਂ ਦੇ ਕੋਲ ਬਣਦਾ ਹੈ, ਉਹ ਲੈ ਕੇ ਇੱਕ ਦੂਜੇ ਪਾਸੇ ਨੂੰ ਖਿੱਲਰ ਗਏ ਚਾਰੇ ਪਾਸੇ। ਜਦੋਂ ਇਵੇਂ ਅਚਾਨਕ ਦੰਗੇ ਹੋਣ ਲੱਗੇ, ਅਚਾਨਕ ਇਹ ਕਤਲੇਆਮ ਸ਼ੁਰੂ ਹੋਇਆ।
उस वेले कतलेआम शुरू होंदियां सार दिल्ली की सब्जी मंडी के इलाके विच दो पुलिस अफसर, एक का नाम सरदार गुरमेल सिंह है, ये इंस्पैक्टर है, दूजे का नाम सरदार केवल सिंह है, ये उस वेले पुलिस दे विच बहुत उच्चे अहुदे ते कमिश्नर है। इन्हां दोनों ने हालात वेखे ते उस वेले फटाफट इन्हां ने 90 ये जेड़े कातलों का हजूम घूमता सी उन्हां विचों 90 बंदे एट ए टाइम गिरफ्तार कर ले। गिरफ्तार करके उन्होंने अंदर बंद कर दिता ते वायरलैस से गल की अपने वड्डियां दे नाल, जल्दी तो जल्दी सानू आग्या दिओ भी जिहड़े दंगाकारी ने ये कातल हजूम है ये किते बागी ना हो जाए ते असी जल्दी तो जल्दी इन्हां काबू कर सकीए। सानू थोड़े जे आग्या दे दिओ भई अगर कोई बहुता खतरनाक है तो गोली चला सकीए। तुसीं हैरान होवोगे। उस वेले उपरों हुक्म आया भी तुसीं इन्हां नूं जिहड़े दूजियां नूं गोली मारनी तो बड़ी दूर की गल है, जिहड़े 90 पकड़े ने इन्हां नूं भी हुणे छड्डो, हालात खराब हो जाणगे, इन्हां नूं भी हुणे छड्डो। और उन्होंने मजबूर ये गल कही भी ये तो बहुत बड़ी बेइंसाफी है, लोगों के घर किवें साड़ रहे ने, कोई ना मनी गई। इमीडिएट और फैसला किया गया भी 90 नूं छड्डो। नाल तुसीं हैरान होवोगे, सिर्फ 32 कुछ मिनटां दे दरमियान 32 कुछ मिनटां दे दरमियान ही दोनों दियां ड्यूटियां खत्म कर दित्तियां गईयां। उन्हां दोनों नूं उत्थों ड्यूटी तो हटा दिता गया ते इल्जाम की लाया, खबरां चलाईयां गईयां भई गुरमेल सिंह अते केवल सिंह एक चंगे जिम्मेवार अहुदेदार होने के बावजूद उस वेले दे हालातां नूं छड्ड के विचों भज गए। ये गल चेता रखियो, तुहाडीआं जिन्नियां भी कुर्बानियां ने ना उन्होंने हमेशा रूप कोई वखरा दिता जाता रहा। बड़ी बारी ऐसा कारण बनता है, कदे फिर वक्त वेले च आपां वखरी लड़ी विचारांगे। हुण जदों सारा कुछ वरतिया ते लोकां दे कर कहर वरतन लग पिया, अनेकां थावां दे उत्ते एक हजूम जिहड़ा सी बेकाबू हो गया। ਉਹਦੇ ਵਿੱਚੋਂ सज्जन कुमार वर्गे होर इहो जे पापी ललित माकन वर्गे एक होर रल गए जिन्हां ने होर सहारा दिता। कई थावां ते कई कुछ वरतिया। ਉਹਦੇ ਵਿਚਲਾ कहर अज मैं तुहाडे नाल साझा करना है, पर मैं एक पल रुकन लगा। मैं बेनती करांगा भी जरूर ध्यान दे के सुनियो इस गल। जदों कोई दूजा सवाल करदा ना उदों साडे कोल जवाब नहीं हुंदा। जवाब क्यों नहीं हुंदा? क्योंकि असीं तवज्जो नहीं दिंदे। बड़े ध्यान दे के सुनियो। मैं एक पक्ष साझा करन लगा, दो तरह की मानसिकता साझी करन लगा। एक मानसिकता दूजे लोगों की है, एक मानसिकता सिੱਖੀ की है। इस गल ते बड़ा माण महसूस करियो। सिੱਖੀ दे उत्ते भी बहुत कहर होया। कदे अपने 7 साल के बच्चे नूं अपनियां अखां दे सामने खड़ा के देखियो, अपने 7 साल के पुत नूं अपनियां अखां दे सामने खड़ा के देखियो, फिर देखियो याद करके भी गुरु गोबिंद सिंह दा पुत नीहां च किवें खड़ा होया होएगा, फिर एहसास होएगा। देखो बच्चियां ते 7 साल ते 9 साल के बच्चियां ते किड्डा कहर होया। नंबर 1। नंबर 2, बाबा बंदा सिंह बहादुर, तुहानूं किसी नूं वक्त मिलिया, दिल्ली दे विच जिथे कुतुब मीनार है ਉਹਦੇ बिल्कुल लागे बहादुर शाह की रिहाइश सी। उस बहादुर शाह के महल अगे बाबा बंदा सिंह बहादुर ਉਹਦੇ ਨਾਲ ਦੇ ਜਿਹੜੇ बाकी सिंह सन ਉਹ दिल्ली के चांदनी चौक में शहीद किए गए। याद रखो जी, उन्हां ਸਿੰਘਾਂ ਦੀਆਂ उन्हां दे संस्कार नहीं किए गए, उन्हां ਦੀਆਂ लाशां टंग दित्तियां ਜਾਂਦੀਆਂ ਸੀ बाहर जाके ਉਹ ਕਾਵਾਂ ਕੁੱਤਿਆਂ ਦੇ ਖਾਣ ਲਈ।
ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ 740 ਸਿੰਘ ਪਕੜੇ ਗਏ ਸੀ। ਮੈਂ ਗੱਲ ਨੇੜੇ ਰੱਖਣੀ ਚਾਹੁੰਦਾ। ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਦੀ ਘਰਵਾਲੀ ਬੈਠੀ ਹੈ, ਉਹਦੇ ਨਾਲ ਦੇ ਕੁਝ ਸਿੰਘ ਬੈਠੇ ਨੇ 2-4, ਤੇ ਉਹਦੀ ਘਰਵਾਲੀ ਦੀ ਗੋਦ ਵਿੱਚੋਂ ਚੁੱਕ ਕੇ ਬੱਚਾ, ਸੁਸ਼ੀਲ ਕੌਰ ਦੀ ਗੋਦ ਵਿੱਚੋਂ ਚੁੱਕ ਕੇ ਬੱਚਾ ਬੰਦੇ ਬਹਾਦਰ ਦੇ ਕੋਲ ਲਿਆਂਦਾ ਵੀ ਇਹਦਾ ਕਲੇਜਾ ਕੱਢ। ਉਹ ਕਹਿਣ ਲੱਗਿਆ ਵੀ ਜੇ ਮੇਰਾ ਬੱਚਾ ਜ਼ਾਲਮ ਹੁੰਦਾ ਮੈਂ ਇੱਕ ਪਲ ਲਾਉਂਦਾ ਕੱਢ ਕੇ ਰੱਖਣ ਨੂੰ, ਪਰ ਇਹ 'ਚ ਮਜ਼ਲੂਮ ਹੈ। ਹਾਂ, ਇਹ ਕੰਮ ਤੁਹਾਨੂੰ ਸ਼ੋਭਦਾ, ਤੁਸੀਂ ਜ਼ਾਲਮ ਹੋ, ਤੁਸੀਂ ਕਰ ਸਕਦੇ ਹੋ। ਯਕੀਨ ਕਰਕੇ ਜਾਣੇ ਹੋ, ਬੰਦੇ ਬਹਾਦਰ ਦੀ ਘਰ ਬੈਲੀ ਬੈਠੀ ਹੈ ਤੇ ਬਾਬਾ ਬੰਦਾ ਸਿੰਘ ਬਹਾਦਰ ਬੈਠਾ ਹੈ। ਉਹਨਾਂ ਨੂੰ ਪਤਾ ਸੀ ਇਹ ਮਿਰਗਣੀ ਦੇ ਬੱਚਿਆਂ ਨੂੰ ਦੇਖ ਕੇ ਡੋਲ ਗਿਆ, ਤੇ ਉਹਨਾਂ ਉਸੇ ਵੇਲੇ ਬਾਹਾਂ ਲੱਤਾਂ ਤੋਂ ਪਕੜ ਕੇ ਉਸ ਬੱਚੇ ਅਜੈ ਸਿੰਘ ਦਾ, ਜਿਹੜਾ 4 ਸਾਲ ਦਾ ਵੀ ਪੂਰਾ ਨਹੀਂ ਸੀ ਹੋਇਆ, ਉਹਦਾ ਸੀਨਾ ਪਾੜ ਕੇ ਕਲੇਜਾ ਕੱਢ ਕੇ ਬੰਦੇ ਬਹਾਦਰ ਦੇ ਮੂੰਹ ਵਿੱਚ ਤੁੰਨ ਦਿੱਤਾ। ਜਦੋਂ ਕਲੇਜਾ ਮੂੰਹ ਵਿੱਚੋਂ ਕੱਢਿਆ ਤੇ ਬੰਦਾ ਬਹਾਦਰ ਜੈਕਾਰੇ ਲਾ ਰਿਹਾ ਸੀ, ਧੰਨ ਗੁਰੂ ਗੋਬਿੰਦ ਸਿੰਘ ਜੀ, ਜਿਹੜਾ ਕੁਝ ਤੇਰੇ ਪਰਿਵਾਰ ਵਿੱਚ ਵੀ ਨਹੀਂ ਹੋ ਸਕਿਆ ਮੇਰੇ 'ਚ ਕਰ ਦਿੱਤਾ। ਜਦੋਂ ਤੇਰਾ ਪਰਿਵਾਰ ਸ਼ਹੀਦ ਹੋਇਆ ਤੂੰ ਇਕੱਲੇ ਇਕੱਲੇ ਬੈਠੇ ਸੀ, ਪਰ ਜਦੋਂ ਮੇਰਾ ਪੁੱਤ ਸ਼ਹੀਦ ਹੋ ਰਿਹਾ, ਮੇਰੀ ਘਰਵਾਲੀ ਵੀ ਕੋਲ ਹੈ ਤੇ ਮੈਂ ਵੀ ਕੋਲ ਹੈ, ਮੇਰਾ ਪਰਿਵਾਰ ਦੇਖ ਰਿਹਾ ਆਪਣੇ ਪੁੱਤ ਨੂੰ ਸ਼ਹੀਦ ਹੁੰਦੇ ਆ ਦੇਖ ਕੇ। ਦੂਜਾ ਕਹਿਰ, ਤੀਜਾ ਕਹਿਰ ਤੁਹਾਨੂੰ ਯਾਦ ਹੋਵੇਗਾ ਵੀ ਜਦੋਂ ਮੀਰ ਮੰਨੂ ਦੀ ਜੇਲ੍ਹ ਵਿੱਚ, ਉਦੋਂ ਉਹਨਾਂ ਬੱਚਿਆਂ ਨੂੰ ਚੁੱਕ ਕੇ ਲੱਤਾਂ ਤੋਂ ਉਤਾਂ ਨੂੰ ਉਛਾਲਿਆ ਜਾਂਦਾ, ਤੇ ਜਦੋਂ ਬੱਚਾ ਉਛਲਦਾ ਹੋਇਆ ਥੱਲੇ ਵਾਪਸ ਆਉਂਦਾ ਤਾਂ ਇੱਕ ਬੰਦਾ ਤਲਵਾਰ ਲੈ ਕੇ ਉਹਦੇ ਵਾਰ ਕਰਦਾ, ਸਿਰ ਵੱਖਰਾ ਡਿੱਗਦਾ, ਧੜ ਨੂੰ ਨੇਜੇ 'ਚ ਪਰੋਲਿਆ ਜਾਂਦਾ, ਨੇਜੇ 'ਚ ਚੰਗੀ ਤਰ੍ਹਾਂ ਘੁਮਾ ਕੇ ਥੱਲੇ ਸੁੱਟਿਆ ਜਾਂਦਾ। ਉਹਦੇ ਪਾੜੇ ਹੋਏ ਪੇਟ ਵਿੱਚੋਂ ਆਂਦਰਾਂ ਦਾ ਰੁੱਗ ਭਰ ਕੇ, ਉਹਨੂੰ ਆਂਦਰਾਂ ਨੂੰ ਖੁੱਲੀਆਂ ਕਰਕੇ ਉਹਦੀ ਮਾਂ ਦੇ ਗਲੇ 'ਚ ਹਾਰ ਪਾ ਦਿੱਤਾ ਜਾਂਦਾ। ਬੱਚੇ ਦੇ ਟੁਕੜੇ ਟੁਕੜੇ ਕਰਕੇ ਉਹਦੀ ਝੋਲੀ ਵਿੱਚ ਪਾ ਦਿੱਤੇ ਜਾਂਦੇ। ਪਰ ਧੰਨ ਨੇ ਉਹ ਮਾਵਾਂ ਜਿਹੜੀਆਂ ਸਿਦਕੋ ਨਹੀਂ ਡੋਲੀਆਂ। ਮੈਂ ਸਿਰਫ ਇਸ਼ਾਰੇ ਕੀਤੇ ਨੇ ਵੀ ਸਿੱਖੀ ਦੇ ਵਿੱਚ ਵੀ ਬਹੁਤ ਬੱਚਿਆਂ ਤੇ ਕਹਿਰ ਕੀਤਾ ਗਿਆ, ਸਿਰਫ ਛੋਟੀ ਛੋਟੀਆਂ ਉਦਾਹਰਨਾਂ ਦਿੱਤੀਆਂ ਨੇ। ਪਰ ਤੁਸੀਂ ਹੈਰਾਨ ਹੋਵੋਗੇ, ਜਦੋਂ ਸਿੱਖਾਂ ਦਾ ਰਾਜ ਆਇਆ ਇੱਕ ਵੀ ਬੱਚੇ ਉੱਤੇ ਕਹਿਰ ਨਹੀਂ ਕੀਤਾ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤ ਐਵੇਂ ਸ਼ਹੀਦ ਕੀਤਾ ਹੋਵੇ, ਸਿੱਖਾਂ ਦਾ ਰਾਜ ਆਇਆ ਹੋਵੇ, ਸਿੱਖਾਂ ਨੇ ਇੱਕ ਵੀ ਕਿਸੇ ਬੱਚੇ ਦਾ ਕਤਲ ਨਹੀਂ ਕਦੇ ਕੀਤਾ। ਇਹ ਸਿੱਖੀ ਦੀ ਮਾਨਸਿਕਤਾ ਹੈ। ਸਿੱਖੀ ਕਦੇ ਵੀ ਕਿਸੇ ਤੋਂ ਇਵੇਂ ਦੇ ਬੱਚਿਆਂ ਤੋਂ ਕਾਹਦੇ ਬਦਲੇ ਲੈਣੇ ਨੇ, ਇੱਕ ਵੀ ਸਾਨੂੰ ਸਬੂਤ ਨਹੀਂ ਮਿਲਦਾ। ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚਿਆਂ ਵੱਲ ਵੇਖ ਕੇ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਵੱਲ ਵੇਖ ਕੇ, ਜਾਂ ਮੀਰ ਮੰਨੂ ਦੀ ਜੇਲ੍ਹ ਵਿੱਚ ਉਹਨਾਂ ਬੀਬੀਆਂ ਨੇ ਆਪਣੇ ਬੱਚਿਆਂ ਦੇ ਟੁਕੜੇ ਕਰਵਾ ਕੇ ਝੋਲੀਆਂ 'ਚ ਹਾਰ ਪਵਾਏ, ਤੇ ਉਹਨਾਂ ਬੱਚਿਆਂ ਦੀ ਖਾਤਰ ਸਿੱਖੀ ਨੇ ਕਦੇ ਕਹਿਰ ਕੀਤਾ ਹੋਵੇ, ਐਸਾ ਸਬੂਤ ਨਹੀਂ ਮਿਲਦਾ। ਹੁਣ ਮੈਂ ਦੂਜੇ ਪਾਸੇ ਲੈ ਕੇ ਜਾਣਾ ਚਾਹੁੰਦਾ ਗੱਲ ਨੂੰ। ਜਦੋਂ ਇਵੇਂ ਕਹਿਰ ਢਾ ਰਹੇ ਨੇ ਥਾਂ ਥਾਂ ਦੇ ਉੱਤੇ, ਉਦੋਂ ਵੱਡੇ ਤੋਂ ਵੱਡੇ ਬੰਦੇ ਵੀ, ਡਾਕਟਰ ਮਨਮੋਹਨ ਸਿੰਘ 1992 ਤੱਕ ਸਿਆਸਤ ਵਿੱਚ ਨਹੀਂ ਸੀ। ਇਹ ਜਿਹੜੀ ਮੈਂ ਘਟਨਾ ਸਾਂਝੀ ਕਰ ਰਿਹਾ 1984 ਦੀ ਹੈ। ਉਦੋਂ ਤੇ ਸੁਭਾਵਿਕ ਹੀ ਹੈ ਵੀ ਉਦੋਂ ਸਿਆਸੀ ਨਹੀਂ ਸੀ ਇਹ। ਡਾਕਟਰ ਮਨਮੋਹਨ ਸਿੰਘ ਦੀ ਬੇਟੀ ਦਾ ਨਾਮ ਹੈ ਉਪਿੰਦਰ ਕੌਰ। ਉਪਿੰਦਰ ਕੌਰ ਦੇ ਬੂਹੇ ਅੱਗੇ ਡਾਕਟਰ ਮਨਮੋਹਨ ਸਿੰਘ ਦੀ ਫੱਟੀ ਲੱਗੀ ਹੋਈ ਹੈ, ਨੇਮ ਪਲੇਟ ਲੱਗੀ ਹੋਈ ਹੈ। ਡਾਕਟਰ ਮਨਮੋਹਨ ਸਿੰਘ ਦਾ ਨਾਂ ਪੜ੍ਹ ਕੇ ਵੀ ਇਹ ਸਿੰਘ ਨਾਂ ਹੈ, ਤੇ ਉਹਦੇ ਘਰ ਉੱਤੇ ਹਮਲਾ ਕਰ ਦਿੱਤਾ। ਸੁਭਾਵਿਕ ਉਸ ਡਾਕਟਰ ਮਨਮੋਹਨ ਸਿੰਘ ਦੀ ਬੇਟੀ ਉਪਿੰਦਰ ਕੌਰ ਦੀ ਸ਼ਾਦੀ ਕਿਸੇ ਹਿੰਦੂ ਲੜਕੇ ਨਾਲ ਹੋਈ ਸੀ। ਉਹ ਬਾਹਰ ਨਿਕਲਿਆ ਤੇ ਉਹਨੇ ਬਾਹਰ ਨਿਕਲ ਕੇ ਗੱਲ ਕੀਤੀ ਵੀ ਤੁਸੀਂ ਮੇਰੇ ਘਰ ਤੇ ਕਿਵੇਂ ਹਮਲਾ ਕਰ ਸਕਦੇ ਹੋ, ਮੈਂ ਤਾਂ ਖੁਦ ਹਿੰਦੂ ਹਾਂ। ਛੱਡ ਦਿੱਤਾ ਗਿਆ। ਕਹਿਣ ਤੋਂ ਮੁਰਾਦ ਭਈ ਹਰ ਘਰ ਜਿਹੜਾ ਉਹਨਾਂ ਨੇ ਚੁਣ ਲਿਆ ਗਿਆ। ਕਿਤੇ ਵਕਤ ਮਿਲਿਆ ਤੁਹਾਨੂੰ, ਅਜਮੇਰ ਸਿੰਘ ਦੀ ਕਿਤਾਬ ਹੈ 1984 ਦਾ ਅਣਚਿਤ ਵਿਆ ਕਹਿਰ, ਉਹ 'ਚ ਉਹਨਾਂ ਜ਼ਿਕਰ ਕੀਤਾ ਵੀ ਇਮੀਡੀਏਟ ਪ੍ਰਬੰਧ ਕੀਤਾ ਗਿਆ। ਜਿਨ੍ਹਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਸੀ ਉਹਨਾਂ ਦੇ ਪੇਰੈਂਟਸ ਦੇ ਨਾਂ ਪਤਾ ਲੱਗਦੇ ਸੀ, ਰਜਿਸਟਰ ਖੋਲ੍ਹੇ ਗਏ ਸਕੂਲਾਂ ਦੇ, ਰਾਸ਼ਨ ਕਾਰਡ ਦੇਖੇ ਗਏ,
ਉਹਨਾਂ ਤੋਂ ਸ਼ਨਾਖਤ ਹੋ ਜਾਂਦੀ ਸੀ ਵੀ ਸਿੱਖਾਂ ਦੇ ਘਰ ਕਿਹੜੇ ਕਿਹੜੇ ਨੇ। ਕਹਿਰ ਵਰਤਾਉਣਾ ਪਾਪੀਆਂ ਨੇ ਸ਼ੁਰੂ ਕਰ ਦਿੱਤਾ। ਉਹਦੇ ਚ ਕੁਝ ਉਦਾਹਰਨਾਂ ਮੈਂ ਹੁਣ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਾ। ਉਹਦੇ ਚੋਂ ਇੱਕ ਬੀਬੀ ਸੀ ਗੁਰਦੀਪ ਕੌਰ। ਉਹਦੇ 3 ਪੁੱਤ ਨੇ, ਇੱਕ ਉਹਦਾ ਪਤੀ ਹੈ ਤੇ ਇੱਕ ਉਹ ਆਪ, 5 ਜਣੇ ਘਰ ਵਿੱਚ ਰਹਿ ਰਹੇ ਨੇ। ਜ਼ਿਆਦਾ ਨੁਕਸਾਨ ਜਿਹੜਾ ਹੈ ਉਹ ਕਲਿਆਣਪੁਰੀ ਚ, ਤਲੋਕਪੁਰੀ ਚ, ਇਹਨਾਂ ਥਾਵਾਂ ਤੇ ਹੋਇਆ ਸੀ। ਉਹ ਬੀਬੀ ਆਪਣੇ ਘਰ ਚ ਬੈਠੀ ਹੈ, 3 ਉਹਦੇ ਪੁੱਤ ਨੇ ਕੋਲ ਤੇ ਉਹਦਾ ਪਤੀ ਕੋਲ ਹੈ। ਉਸ ਦਿਨ ਰੋਟੀ ਉਹਨਾਂ ਬਿਨਾਂ ਪਕਾਈ, ਪਰ ਅਚਾਨਕ ਇੱਕ ਹਜੂਮ ਆ ਕੇ ਉਹਨਾਂ ਦੇ ਘਰ ਉੱਤੇ ਹਮਲਾ ਬੋਲਦਾ ਹੈ। ਹਮਲਾ ਬੋਲਦਾ ਤੇ ਬੜੀ ਬੇਦਰਦੀ ਦੇ ਨਾਲ, ਬਹੁਤ ਹੀ ਬੇਦਰਦੀ ਦੇ ਨਾਲ ਉਹਦੇ ਪਤੀ ਨੂੰ ਉੱਥੇ ਰਾੜਾ ਮਾਰ ਮਾਰ ਕੇ ਉਹਦੀ ਜ਼ਿੰਦਗੀ ਦਾ ਅੰਤ ਕਰ ਦਿੱਤਾ ਗਿਆ। ਉਹ ਹੁਣ ਜਿਹੜੇ ਉਹਦੇ 2-3 ਪੁੱਤ ਨੇ ਕੋਲ ਬੈਠੇ, ਮਾਂ ਆਪਣੇ ਪੁੱਤਾਂ ਨੂੰ ਲੁਕੋਈ ਬੈਠੀ ਹੈ। ਕਦੇ ਭੱਜ ਕੇ ਆਪਣੇ ਪਤੀ ਵੱਲ ਜਾਂਦੀ ਹੈ ਤੇ ਕਦੇ ਆਪਣੇ ਪੁੱਤਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਘਰ ਦੇ ਵਿੱਚ ਕਦੇ ਕਿਸੇ ਨੂੰ ਕਿਸੇ ਕਮਰੇ 'ਚ ਵਾੜਦੀ ਹੈ, ਕਿਸੇ ਨੂੰ ਕਿਸੇ ਕਮਰੇ 'ਚ ਵਾੜਦੀ ਹੈ। ਪਰ ਪਿਆਰਿਓ, ਜ਼ਾਲਮਾਂ ਦੇ ਜਦੋਂ ਸਿਰ ਤੇ ਖੂਨ ਸਵਾਰ ਹੋਵੇ, ਉਦੋਂ ਫਿਰ ਇਹੋ ਹੀ ਤਾਂ ਕਾਰਨ ਹੈ ਨਾ ਵੀ ਜਦੋਂ ਕਿਤੇ ਇਹੋ ਜਿਹਾ ਜੋਸ਼ ਹੋਵੇ, ਹਜੂਮ ਹੋਵੇ, ਉਹਦੇ ਕੋਲ ਅਕਲ ਜਾਂ ਸੋਝੀ ਨਹੀਂ ਹੁੰਦੀ। ਦੂਜੇ ਪੁੱਤ ਨੂੰ ਪਕੜ ਲਿਆ ਗਿਆ, ਉਹਨੂੰ ਮਾਰ ਕੇ ਕੁੱਟ ਕੇ ਗਲ ਵਿੱਚ ਟਾਇਰ ਪਾ ਕੇ ਬਾਹਰ ਸਾੜਿਆ। ਸਾਹਮਣੇ ਮਾਂ ਤੜਫਦੀ ਰਹੀ, ਉਹਦੇ 2 ਪੁੱਤ ਤੜਫਦੇ ਰਹੇ। ਯਕੀਨ ਕਰਕੇ ਜਾਣਿਓ, ਕਿਸੇ ਬੇਦਰਦੀ ਨੇ ਉਹਦੀ ਹਮਦਰਦੀ ਤਾਂ ਕੀ ਕਰਨੀ ਸੀ। ਉਹਦਾ ਉਸ ਵੇਲੇ ਉਹ ਅੱਗ ਲੱਗੀ ਹੋਈ ਨੂੰ ਬੁਝਾਉਣਾ ਤਾਂ ਕੀ ਸੀ। ਸਿੱਖ ਦੇ ਟੱਪਣ ਦੇ ਕਾਰਨ, ਉਹਦੇ ਤੜਫਣ ਦੇ ਕਾਰਨ ਉਸ ਵੇਲੇ ਕਿਹਾ ਜਾਂਦਾ ਸੀ ਸਿੱਖੜਾ ਨਾਚ ਕਰ ਰਿਹਾ ਹੈ। ਮਾਂ ਨੇ ਆਪਣੇ ਦੂਜੇ ਪੁੱਤ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ। ਜ਼ਾਲਮਾਂ ਨੇ ਉਹ ਵੀ ਉਹਦਾ ਪੁੱਤ ਖੋਹ ਲਿਆ। ਪੁੱਤ ਖੋ ਕੇ ਅੱਖਾਂ ਦੇ ਸਾਹਮਣੇ ਉਹਨੂੰ ਵੀ ਜ਼ਿੰਦਗੀ ਦਾ ਅੰਤ ਕਰ ਦਿੱਤਾ। ਇੱਕ ਪਾਸੇ ਝਾਤ ਮਾਰਦੀ ਹੈ ਪਤੀ ਦੀ ਲਾਸ਼ ਹੈ, ਦੂਜੇ ਪਾਸੇ ਝਾਤ ਮਾਰਦੀ ਉਹਦੇ ਪੁੱਤ ਦੀ ਲਾਸ਼ ਹੈ, ਤੀਜੇ ਪਾਸੇ ਝਾਤ ਮਾਰਦੀ ਉਹਦੇ ਦੂਜੇ ਪੁੱਤ ਦੀ ਲਾਸ਼ ਹੈ। ਇੱਕ ਪੁੱਤ ਕੋਲ ਹੈ। ਉਸ ਬੀਬੀ ਗੁਰਦੀਪ ਕੌਰ ਨੇ ਸੋਚਿਆ, ਸ਼ਾਇਦ ਮੇਰੇ ਪੁੱਤਰਾਂ ਦੀਆਂ ਧਾਹਾਂ, ਸ਼ਾਇਦ ਮੇਰੇ ਪਤੀ ਦਾ ਤੜਫਣਾ, ਸ਼ਾਇਦ ਮੇਰੇ ਤਰਲਿਆਂ ਦਾ ਕੁਝ ਅਸਰ ਹੋਇਆ ਹੋਵੇਗਾ। ਮੇਰੇ ਇਸ ਪੁੱਤ ਨੂੰ ਸ਼ਾਇਦ ਕੁਝ ਨਹੀਂ ਕਹਿਣਗੇ। ਉਹਨੇ ਪਕੜ ਲਿਆ। ਉਸ ਪੁੱਤ ਨੂੰ ਸਾਹਮਣੇ ਖੜਾ ਕਰਕੇ ਉਸ ਬੀਬੀ ਗੁਰਦੀਪ ਕੌਰ ਦੇ ਕੱਪੜੇ ਉਤਾਰ ਦਿੱਤੇ ਗਏ। ਮੈਨੂੰ ਮਾਫ ਕਰਿਓ, ਕਿਤੇ ਕਿਤੇ ਮੈਨੂੰ ਸੱਚ ਦੱਸਣਾ ਪੈਣਾ, ਕਿਉਂਕਿ ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰਨਾ ਚਾਹੁੰਦਾ ਵੀ ਆਪਣਾ ਇਤਿਹਾਸ ਨਾ ਵਿਗੜ ਜਾਏ। ਸ਼ਬਦ ਬੜੇ ਔਖੇ ਨੇ, ਮੈਨੂੰ ਵਰਤਣੇ ਪੈਣੇ ਨੇ। ਮੇਰੀਆਂ ਵੀ ਧੀਆਂ ਨੇ, ਮੈਂ ਇਸ ਗੱਲ ਦੀ ਮਾਫੀ ਮੰਗਦਾ। ਉਸ ਬੀਬੀ ਦੇ ਕੱਪੜੇ ਉਤਾਰ ਦਿੱਤੇ ਗਏ। ਪੁੱਤ ਕੋਈ 18 ਕੁ ਸਾਲਾਂ ਦਾ ਹੋਵੇਗਾ, ਜਿਹਦੇ ਸਾਹਮਣੇ ਉਹਦੀ ਮਾਂ ਅਲਫ ਨੰਗੀ ਖੜੀ ਹੈ, ਪਕੜੀ ਹੋਈ। ਪਾਪੀਆਂ ਨੇ ਉਹਦੀ ਮਾਂ ਦੇ ਨਾਲ ਕੁਕਰਮ ਕੀਤਾ। ਜਦੋਂ ਕਈਆਂ ਇਕੱਠਿਆਂ ਹੋ ਕੇ ਕੁਕਰਮ ਕੀਤਾ, ਉਹ ਪੁੱਤ ਧਾਹਾਂ ਮਾਰ ਮਾਰ ਕੇ, ਕਿਉਂਕਿ ਕਿੰਨੇ ਹੀ ਬੰਦਿਆਂ ਨੇ ਪਕੜਿਆ ਹੋਇਆ, ਧਾਹਾਂ ਮਾਰ ਮਾਰ ਕੇ ਮਿੰਨਤਾਂ ਕਰਦਾ, ਉਹ ਤੁਸੀਂ ਇਹਨਾਂ ਤੇ ਵੇਖ ਲਓ ਪਾਪੀਓ, ਦੋਨਾਂ ਚੋਂ ਇੱਕ ਕੰਮ ਤੇ ਕਰ ਦਿਓ, ਜਾਂ ਤੇ ਮੇਰੀ ਜ਼ਿੰਦਗੀ ਦਾ ਅੰਤ ਕਰ ਦਿਓ। ਮੈਂ ਇਹ ਦੇਖ ਨਹੀਂ ਹੁੰਦਾ ਮੇਰੇ ਕੋਲੋਂ, ਜਿੱਥੇ ਮੇਰੇ ਦੂਜੇ 2 ਭਰਾ ਗਏ ਨੇ, ਮੇਰਾ ਬਾਪ ਗਿਆ, ਮੈਨੂੰ ਉਹਨਾਂ ਦੇ ਨਾਲ ਭੇਜ ਦਿਓ। ਉਹਨਾਂ ਨੇ ਜ਼ਿੰਦਗੀ ਦਾ ਅੰਤ ਨਾ ਕੀਤਾ। ਜਦੋਂ ਉਸ ਬੀਬੀ ਦੀ ਪੱਤ ਲੁੱਟੀ ਜਾ ਰਹੀ ਸੀ, ਉਦੋਂ ਸਗੋਂ ਉਹਨਾਂ ਜ਼ਾਲਮਾਂ ਨੇ ਉਹਨੂੰ ਬੇਦਰਦੀ ਦੇ ਨਾਲ ਹੋਰ ਜ਼ਿਆਦਾ ਟਕੋਰਾ ਮਾਰ ਮਾਰ ਕੇ ਕਿਹਾ, ਬੱਚਾ ਤਰਲੇ ਕਰਦਾ, ਮਾਂ ਦੇ ਵਿੱਚ ਫਰਕ ਨਹੀਂ ਹੁੰਦਾ।
ਇਹ ਮੇਰੀ ਮਾਂ ਤੁਹਾਡੀਆਂ ਮਾਵਾਂ ਵਰਗੀ ਹੈ। ਕਿਹੋ ਜਿਹਾ ਕਰਮ ਕਰ ਰਹੇ ਹੋ। ਆਖਰਕਾਰ ਬੜੀ ਬੇਦਰਦੀ ਦੇ ਨਾਲ ਉਹਦੇ ਪੁੱਤ ਨੂੰ ਉਹਦੇ ਸਾਹਮਣੇ ਤੀਜੇ ਨੂੰ ਵੀ ਖਤਮ ਕਰਕੇ ਉਸ ਬੀਬੀ ਨੂੰ ਨਗਨ ਅਵਸਥਾ ਵਿੱਚ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਗਿਆ। ਲੰਮੇਰਾ ਸਮਾਂ ਦਿੱਲੀ ਦੀਆਂ ਗਲੀਆਂ ਵਿੱਚ ਉਹ ਬੀਬੀ ਨਿਰਬਸਤਰ ਫਿਰੀ ਸੀ। ਇੱਕ ਰੋਕ ਕੇ ਮੈਂ ਬੇਨਤੀ ਕਰਨ ਲੱਗਾ, ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਕੌਮ ਦੇ ਨੁਮਾਇੰਦੇ ਹੋ। ਉਹ ਬੀਬੀ ਨੇ, ਗੁਰਦੀਪ ਕੌਰ ਨੇ ਇਹੋ ਹੀ ਤਰਲਾ ਪਾਇਆ ਸੀ ਜਿਹੜਾ ਮੈਂ ਤੁਹਾਡੇ ਨਾਲ ਪਾਉਣ ਲੱਗਾ। ਉਹ ਕਹਿੰਦੀ ਸੀ, ਉਹ ਸਿੱਖੋ, ਅਸੀਂ ਬੜੇ ਮਾਣ ਨਾਲ ਆਪਣੇ ਬੱਚਿਆਂ ਨੂੰ ਗਾਥਾਵਾਂ ਸੁਣਾਇਆ ਕਰਦੇ ਸਾਂ, ਪਰ ਸਿੱਖ ਉਹ ਨੇ ਜਿਹੜੇ ਦੂਜਿਆਂ ਦੀਆਂ ਧੀਆਂ ਭੈਣਾਂ ਦੇ ਲੁੱਟੇ ਕੋਈ ਡੋਲੇ ਵੀ ਵਾਪਸ ਲੈ ਆਉਂਦੇ ਸਨ। ਤੇ ਅੱਜ ਤੁਹਾਡੀਆਂ ਖੁਦ ਦੀਆਂ ਧੀਆਂ ਨਗਨ ਅਵਸਥਾ ਵਿੱਚ ਦਿੱਲੀ ਦੀਆਂ ਸੜਕਾਂ ਤੇ ਰੁਲਦੀਆਂ ਨੇ। ਮੈਂ ਇੱਕ ਤਰਲਾ ਲੈਣਾ ਤੁਹਾਡੇ ਅੱਗੇ ਹੱਥ ਜੋੜ ਕੇ, ਬੇਨਤੀ ਕਰਨਾ ਤੁਹਾਡੇ ਅੱਗੇ ਹੱਥ ਜੋੜ ਕੇ, ਛੱਡੋ ਆਪਸੀ ਲੜਾਈਆਂ ਨੂੰ। ਕਿਹੜੀਆਂ ਧੜੇਬੰਦੀਆਂ 'ਚ ਪਏ ਹੋਏ ਹੋ। ਕੌਮ ਦਾ ਕੀ ਹਾਲ ਹੈ। ਜਰਵਾਣਾ ਚੁਣ ਚੁਣ ਕੇ ਮਾਰ ਰਿਹਾ ਤੁਹਾਨੂੰ, ਕਦੇ ਨਸ਼ਿਆਂ 'ਚ ਮਾਰ ਰਿਹਾ, ਕਦੇ ਕਿਸੇ ਗੱਲ ਨਹੀਂ ਮਾਰ ਰਿਹਾ, ਕਦੇ ਕਿਸੇ ਗੱਲ ਨਹੀਂ ਮਾਰ ਰਿਹਾ। ਉਹ ਅੱਜ ਤਾਂ ਇਕੱਠੇ ਹੋ ਜਾਓ। डूबेगी किश्ती तो डूबेंगे सारे, ना हम ही बचेंगे ना साथी हमारे। ਇਹ ਨਾ ਸੋਚਿਓ ਅੱਜ ਫਲਾਣੇ ਦੇ ਪੁੱਤ ਦੀ ਗੱਲ ਹੋਈ ਹੈ, ਇਹ ਸੋਚਿਓ ਕੱਲ ਮੇਰੇ ਪੁੱਤ ਦੀ ਵੀ ਵਾਰੀ ਇਵੇਂ ਦੀ ਆਉਣੀ ਹੈ। ਛੱਡੋ ਗੁਰਦੁਆਰਿਆਂ ਦੇ ਝਗੜੇ, ਛੱਡੋ ਹੁਣ ਇਸ ਵਿਤਕਰਿਆਂ ਨੂੰ, ਛੱਡੋ ਹੁਣ ਇਸ ਧੜੇਬੰਦੀਆਂ ਨੂੰ। ਅੱਜ ਜਿੰਨੀ ਵੀ ਕੌਮ ਹੈ ਕੋਈ ਉਹਨੂੰ ਤਾਂ ਬਚਾ ਲਓ। ਹੁਣ ਤਾਂ ਈਸਾਈਆਂ ਦੇ ਵੀ ਹੱਲੇ ਹੋ ਗਏ। ਹੁਣ ਤੇ ਜਾਗ ਲਿਆਓ, ਹੁਣ ਤੇ ਬਚਾ ਲਓ ਆਪਣੀ ਕੌਮ ਨੂੰ। ਕੀ ਜਵਾਬ ਦਿਓਗੇ? ਮੈਂ ਗੱਲ ਅੱਗੇ ਤੋਰਨੀ ਚਾਹੁੰਦਾ। ਉਸ ਬੀਬੀ ਨੂੰ ਰਾਹ ਵਿੱਚੋਂ ਕੋਈ ਕੱਪੜਾ ਮਿਲਿਆ, ਜਿਵੇਂ ਦੀ ਵੀ ਕੋਈ ਟਾਕੀ ਮਿਲੀ, ਉਹਨੇ ਆਪਣੇ ਬਦਨ ਨੂੰ ਕੱਜਿਆ। ਇੱਕ ਜਿੱਥੇ ਜਾ ਕੇ ਇਹਨਾਂ ਬੀਬੀਆਂ ਨੂੰ ਬਿਠਾਇਆ ਜਾਂਦਾ ਸੀ, ਉੱਥੇ ਲਿਜਾ ਕੇ ਬਿਠਾਇਆ ਗਿਆ। ਪਰ ਉੱਥੇ ਵੀ ਦੰਗਾਕਾਰੀ ਆਏ ਤੇ ਆ ਕੇ ਉਹਨਾਂ ਨੇ ਅੱਗਿਓਂ ਇਹ ਗੱਲ ਕਹੀ ਵੀ ਤੁਹਾਡੇ ਪਤੀ ਤਾਂ ਹੁਣ ਹੈ ਨਹੀਂ, ਤੁਹਾਡੇ ਪਰਿਵਾਰ ਤਾਂ ਚੜ੍ਹਾਈ ਕਰ ਗਏ, ਖਤਮ ਕਰ ਦਿੱਤੇ ਅਸੀਂ, ਤੇ ਹੁਣ ਕਾਹਦੀਆਂ ਇੱਜ਼ਤਾਂ ਦਾ ਵਾਸਤਾ ਪਾਉਂਦੇ ਹੋ? ਪਤੀਆਂ ਤੋਂ ਬਿਨਾਂ ਕਾਹਦੀਆਂ ਇੱਜ਼ਤਾਂ ਨੇ ਤੁਹਾਡੀਆਂ? ਇਹ ਜਿੰਨੇ ਦੰਗਾਕਾਰੀ ਖੜੇ ਨੇ, ਇਹਨਾਂ ਵਿੱਚੋਂ ਪਛਾਣੋ, ਇਹਨਾਂ ਵਿੱਚੋਂ ਚੁਣੋ ਤੁਹਾਨੂੰ ਹੁਣ ਕਿਹੜਾ ਮਰਦ ਚਾਹੀਦਾ। ਮੇਰੇ ਕੋਲ ਸ਼ਬਦ ਨਹੀਂ ਮੈਂ ਉਹ ਬਿਆਨ ਕਰ ਸਕਾਂ। ਜਿਹੜੇ ਆਪਣੀਆਂ ਪੁੱਤਾਂ ਦੀਆਂ ਲਾਸ਼ਾਂ ਕੋਲ ਦੀ ਲੰਘ ਕੇ ਗਏ ਹੋਣਗੇ, ਜਿਹੜੇ ਆਪਣੇ ਪਤੀਆਂ ਦੀਆਂ ਲਾਸ਼ਾਂ ਕੋਲ ਦੀ ਲੰਘ ਕੇ ਗਏ ਹੋਣਗੇ, ਜਿਨ੍ਹਾਂ ਨੇ ਆਪਣੇ ਸੁੱਖਾਂ ਦੇ ਬਣਾਏ ਹੋਏ ਆਲਣਿਆਂ ਨੂੰ ਸੜਦਿਆਂ ਵੇਖਿਆ ਹੋਵੇਗਾ, ਔਰ ਅੱਜ ਉਹਨਾਂ ਦੇ ਬਦਨ ਤੇ ਪਾਉਣ ਲਈ ਕੱਪੜਾ ਵੀ ਨਹੀਂ ਤੇ ਕੈਂਪਾਂ ਵਿੱਚ ਬੈਠੇ ਨੇ। ਉਹਨਾਂ ਧੀਆਂ ਦੀ ਕੀ ਪੁਕਾਰ ਹੁੰਦੀ ਹੋਵੇਗੀ, ਇਹ ਸ਼ਾਇਦ ਗੁਰੂ ਮਹਿਸੂਸ ਕਰ ਸਕਦਾ। ਸਾਡੇ ਕਠੋਰ ਹਿਰਦੇ ਇਸ ਗੱਲ ਤੋਂ ਵਾਂਝੇ ਨੇ। ਦੂਜੀ ਬੇਨਤੀ ਕਰਨ ਲੱਗਾ, ਉੱਥੇ ਪਲਵਲ ਇੱਕ ਗੁਰਦੁਆਰਾ ਸਾਹਿਬ ਹੈ ਦਿੱਲੀ ਦੇ ਵਿੱਚ। ਦਿੱਲੀ ਦੇ ਵਸਨੀਕ ਚੰਗੀ ਤਰ੍ਹਾਂ ਜਾਣਦੇ ਹੋਣਗੇ। ਰਕਾਬਗੰਜ ਸਾਹਿਬ ਦੇ ਉੱਤੇ ਵੀ ਬਹੁਤ ਵੱਡਾ ਹਮਲਾ ਕੀਤਾ ਗਿਆ। ਹਮਲਾ ਕਰਕੇ ਉੱਥੋਂ ਵੀ ਬਹੁਤ ਕੁਝ ਨੁਕਸਾਨ ਕੀਤਾ ਗਿਆ। ਇਵੇਂ ਦਾ ਪਲਵਲ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਸੀ। ਉਹ ਗੁਰਦੁਆਰਾ ਸਾਹਿਬ ਦੇ ਵਿੱਚੋਂ ਗ੍ਰੰਥੀ ਸਿੰਘ ਸੀ। ਉਹ ਉੱਠਿਆ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਪਾਪੀ ਬੇਅਦਬੀ ਕਰਨਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੁੱਕ ਕੇ ਉਹ ਬਾਹਰ ਪਹਿਲਾਂ ਹਵਾ 'ਚ ਉਛਾਲਦੇ ਸਨ। ਉਤਾਂ ਨੂੰ ਜਦੋਂ ਹਵਾ ਤੋਂ ਉਛਲਿਆ ਹੋਇਆ ਥੱਲੇ ਡਿੱਗਦਾ ਸੀ ਤਾਂ ਉਹਦੇ ਠੁੱਡੇ ਮਾਰ ਰਹੇ ਸਨ ਗੁਰੂ ਗ੍ਰੰਥ ਸਾਹਿਬ ਜੀ ਦੇ। ਗ੍ਰੰਥੀ ਸਿੰਘ ਦੇ ਦਿਲ 'ਚ ਤਰਲਾ ਉੱਠਿਆ, ਗੁਰੂ ਅੱਗੇ ਬੇਨਤੀ ਕੀਤੀ, ਉਹ ਦਾਤਿਆ
ਇੰਨਾ ਕੁ ਵਕਤ ਦੇ ਦੇ, ਮੈਂ ਤੇਰੇ ਤੱਕ ਪਹੁੰਚ ਜਾਵਾਂ। ਉੱਠ ਕੇ ਮੰਜੇ ਤੋਂ ਭੱਜਿਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਵੱਲ ਨੂੰ, ਪਰ ਉਹ ਪਾਪੀਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਉਹਨਾਂ ਨੇ ਪਕੜ ਲਿਆ, ਪਕੜ ਕੇ ਜਿਸ ਮੰਜੀ ਬਿਸਤਰੇ ਤੇ ਉਹ ਪਿਆ ਹੋਇਆ ਸੀ ਉਹਨੂੰ ਉੱਥੇ ਹੀ ਬੰਨ੍ਹ ਕੇ ਅੱਗ ਲਾ ਕੇ ਜਿਉਂਦਿਆਂ ਜੀ ਸਾੜ ਦਿੱਤਾ ਉਸ ਪਲਵਲ ਦੇ ਗ੍ਰੰਥੀ ਨੂੰ। ਉਹ ਆਖਰ ਤੱਕ ਜੈਕਾਰੇ ਲਾਉਂਦਾ ਹੋਇਆ, ਕਿਤੇ ਕੋਈ ਮੇਰੀ ਕੌਮ ਦਾ ਦਰਦੀ ਆ ਜਾਏ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਚਾ ਲਵੇ, ਆਪਣੀ ਜ਼ਿੰਦਗੀ ਦਾ ਅੰਤ ਕਰ ਗਿਆ। ਜਗਜੀਤ ਸਿੰਘ ਅਰੋੜਾ, ਕਈਆਂ ਨੂੰ ਪਤਾ ਹੋਵੇਗਾ ਉਹਨਾਂ ਦੀ ਕੁਰਬਾਨੀ ਦਾ, ਕਈਆਂ ਨੂੰ ਪਤਾ ਹੋਵੇਗਾ ਉਹਨਾਂ ਦੀ ਕੁਰਬਾਨੀ ਦਾ। ਜਗਜੀਤ ਸਿੰਘ ਅਰੋੜਾ ਨੇ 1971 ਵਿੱਚ ਜੰਗ ਲੜਿਆ ਸੀ ਤੇ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਸੀ। ਉਹ ਜਗਜੀਤ ਸਿੰਘ ਅਰੋੜਾ ਜਦੋਂ ਉਹਨਾਂ ਨੇ 90,000 ਫੌਜੀਆਂ ਤੋਂ ਹਥਿਆਰ ਛੁਟਵਾ ਲਏ, ਮੋਰਚਿਆਂ ਵਿੱਚੋਂ ਕੁਝ ਨਿਕਲ ਕੇ ਬੀਬੀਆਂ ਬੱਚੀਆਂ ਜਿਨ੍ਹਾਂ ਦੇ ਨੋਚਿਆ ਪਿਆ ਸੀ ਬਦਨ ਨੂੰ, ਉਹ ਭੱਜ ਕੇ ਆਈਆਂ ਜਗਜੀਤ ਸਿੰਘ ਕੋਲ, ਸਰਦਾਰਾ ਸਾਨੂੰ ਬਚਾ ਲੈ। ਜਗਜੀਤ ਸਿੰਘ ਕਹਿਣ ਲੱਗਿਆ, ਬੱਚੀਓ ਤੁਹਾਨੂੰ ਭੁਲੇਖਾ ਲੱਗ ਰਿਹਾ ਹੈ, ਮੈਂ ਤਾਂ ਤੁਹਾਡਾ ਦੁਸ਼ਮਣ ਹੈ, ਕਿਉਂਕਿ ਤੁਹਾਡੇ ਇਹਨਾਂ ਫੌਜੀਆਂ ਕੋਲੋਂ 90,000 ਫੌਜੀਆਂ ਕੋਲੋਂ ਹਥਿਆਰ ਛੁਟਵਾ ਕੇ ਸਿਲੰਡਰ ਕਰਵਾਇਆ। ਉਹਨਾਂ ਬੱਚੀਆਂ ਨੇ ਇੱਕ ਗੱਲ ਕਹੀ ਸੀ ਬੜੀ ਕਮਾਲ ਦੀ, ਧਿਆਨ ਨਾਲ ਸੁਣਿਓ ਜੀ। ਉਹਨਾਂ ਬੱਚੀਆਂ ਨੇ ਇੱਕ ਗੱਲ ਕਹੀ ਸੀ, ਕਹਿਣ ਲੱਗੇ ਸਾਡੇ ਆਪਣਿਆਂ ਕੋਲੋਂ ਤਾਂ ਸਾਡੀ ਜਿੰਦ ਬਚਾਉਣੀ ਹੈ, ਸਾਨੂੰ ਨਹੀਂ ਪਤਾ ਤੂੰ ਦੁਸ਼ਮਣ ਹੈ, ਸਾਨੂੰ ਨਹੀਂ ਪਤਾ ਤੂੰ ਕਿਹੜੀ ਫੌਜ ਦਾ ਕਮਾਂਡਰ ਹੈ, ਸਾਨੂੰ ਤੇ ਇੰਨਾ ਹੀ ਪਤਾ ਉਹ ਸਰਦਾਰਾ ਤੇਰੇ ਸਿਰ ਤੇ ਪੱਗ ਹੈ, ਜਿਹਦੇ ਸਿਰ ਤੇ ਪੱਗ ਉਹ ਕਦੇ ਕਿਸੇ ਦੀ ਧੀ ਦੀ ਇੱਜ਼ਤ ਨਹੀਂ ਲੁੱਟਦਾ। ਅੱਜ ਸਾਡੀ ਇੱਜ਼ਤ ਬਚਾ ਲਓ, ਤੂੰ ਲੱਖ ਬੇਗਾਨਾ ਹੋਵੇਗਾ, ਪਰ ਸਾਨੂੰ ਤੇਰੇ ਵਿੱਚੋਂ ਗੁਰੂ ਗੋਬਿੰਦ ਸਿੰਘ ਦਿਸਦਾ ਹੈ। ਉਸ ਦਿਨ ਜਗਜੀਤ ਸਿੰਘ ਨੇ ਨਾਲੇ ਅੱਖਾਂ ਚੋਂ ਅਥਰੂ ਭਰੇ ਸਨ, ਨਾਲੇ ਆਪਣੀ ਪੱਗ ਲਾ ਕੇ ਉਹਨਾਂ ਬੱਚੀਆਂ ਨੂੰ ਦਿੱਤੀ ਸੀ ਵੀ ਤੁਸੀਂ ਆਪਣਾ ਸਰੀਰ ਕੱਜ ਲਓ। ਉਹ ਜਗਜੀਤ ਸਿੰਘ ਅਰੋੜਾ, ਉਹਦੇ ਘਰ ਨੂੰ ਪਹਿਚਾਣ ਕੇ ਉਹਦੇ ਉੱਤੇ ਵੀ ਹਮਲਾ ਕੀਤਾ ਗਿਆ, ਪਰ ਉਹਦੀ ਖੁਸ਼ਕਿਸਮਤੀ ਸੀ ਉਹ ਜਰਨੈਲ ਸੀ। ਉੱਥੋਂ ਨਿਕਲ ਕੇ ਉਹ ਉਸ ਵੇਲੇ ਦੇ ਇੰਦਰ ਕੁਮਾਰ ਗੁਜਰਾਲ, ਜਿਹੜਾ ਪ੍ਰਧਾਨ ਮੰਤਰੀ ਵੀ ਬਣਿਆ ਸੀ ਕੁਝ ਸਮੇਂ ਲਈ, ਉਹਦੇ ਘਰ ਲੁਕ ਕੇ ਉਹਨੇ ਜਾਨ ਬਚਾਈ। ਇਹੋ ਜਿਹਾ ਕਹਿਰ ਸਿੱਖਾਂ ਦੇ ਉੱਤੇ ਢਿਆ। ਅਗਲੀ ਗੱਲ ਸਾਂਝੀ ਕਰਨੀ ਚਾਹੁੰਦਾ, ਇੱਕ ਬੀਬੀ ਸੁਰਜੀਤ ਕੌਰ ਹੈ, ਇਹ ਜਨਕਪੁਰੀ ਦੀ ਬਲਾਕ ਨੰਬਰ 32 ਦੀ ਰਹਿਣ ਵਾਲੀ ਸੀ। ਇਹ ਗੱਲ ਪ੍ਰਸਿੱਧ ਪੱਤਰਕਾਰ ਜਰਨੈਲ ਸਿੰਘ ਦੀ ਲਿਖੀ ਹੋਈ ਹੈ। ਉਹਦੀ ਕਿਤਾਬ ਦਾ ਨਾਮ ਹੈ ਦੰਗੇ ਨਹੀਂ ਕਤਲੇਆਮ, ਬੜੀ ਪੜ੍ਹਨਯੋਗ ਕਿਤਾਬਾਂ ਨੇ। ਉਹਦੇ 'ਚ ਜ਼ਿਕਰ ਹੈ ਉਹ ਬੀਬੀ ਸੁਰਜੀਤ ਕੌਰ, ਉਹ ਵੀ ਆਪਣੇ ਪਰਿਵਾਰ ਦੇ ਸਮੇਤ ਸੀ। ਹਜੂਮ ਨੇ ਆ ਕੇ ਹੱਲਾ ਕੀਤਾ। ਉਹਨਾਂ ਦੇ ਪਰਿਵਾਰ ਵਿੱਚੋਂ ਇੱਕ ਬੰਦੇ ਦਾ ਨਾਂ ਸੀ ਸਮੁੰਦਰ ਸਿੰਘ। ਬੀਬੀਆਂ ਅੱਗੇ ਨੇ, ਬੰਦੇ ਪਿੱਛੇ ਨੇ। ਜਦੋਂ ਕਹਿਰ ਕੀਤਾ ਉਹਨਾਂ ਆਖਿਆ ਸਰਦਾਰ ਨਿਕਾਲੋ, सरदार हमें सरदार चाहिए। उस वेले सुखमिंदर सिंह अगे आ गया, शायद इन्हां पापियां दी अग बुझ जाए बदले दी। उन्हें आख्या मैं इस घर दा सरदार। उस बंदे दे अंग वट के ਉਹਦੇ गल च टैर पा के ਉਹਨੂੰ उस वेले अखां दे सामने साड़ दिता गया। ਉਹ ਪਰਿਵਾਰ ਨੇ ਕਿਵੇਂ ਦੇਖਿਆ ਹੋਵੇਗਾ। ਆਖਰਕਾਰ ਜਦੋਂ ਇਹ ਉਸ ਸਮੁੰਦਰ ਸਿੰਘ ਦੀ ਸ਼ਹਾਦਤ ਹੋ ਗਈ, ਅੰਦਰ ਫਿਰ ਵੜ ਗਏ। ਕਹਿਣ ਲੱਗੇ ਨਹੀਂ, ਇੱਕ ਸਰਦਾਰ ਨਹੀਂ ਹੋ ਸਕਦਾ, ਸਰਦਾਰਾਂ ਦੇ ਪਰਿਵਾਰ ਬਹੁਤੇ ਇਕੱਠੇ ਰਹਿੰਦੇ ਨੇ। ਉਹਨਾਂ ਨੇ ਉਸ ਵੇਲੇ ਬਿਸਤਰਿਆਂ ਵਿੱਚ ਇੱਕ ਗੁਰਮੁਖ ਸਿੰਘ ਨਾਂ ਦਾ ਬੰਦਾ ਉਹਨਾਂ ਦੇ ਪਰਿਵਾਰ ਦਾ ਹੋਰ, ਉਹ ਬਿਸਤਰਿਆਂ 'ਚ ਲੁਕੋ ਦਿੱਤਾ ਸੀ। ਉਹ ਬਿਸਤਰਿਆਂ 'ਚ ਪਿਆ,
ਉਹਦੇ ਨਾਲ ਛੋਟਾ ਜਿਹਾ ਬੱਚਾ ਲੁਕਾ ਕੇ ਪਾਇਆ ਹੋਇਆ, ਉੱਤੇ ਬਿਸਤਰੇ ਦਿੱਤੇ ਹੋਏ ਨੇ, ਢੱਕਿਆ ਹੋਇਆ। ਸਾਹ ਵੀ ਹੌਲੀ ਹੌਲੀ ਲੈਂਦੇ ਨੇ। ਉਹਨਾਂ ਜ਼ਾਲਮਾਂ ਨੇ ਬਰਛੀਆਂ ਮਾਰ ਮਾਰ ਕੇ ਬਿਸਤਰਿਆਂ ਦੇ ਵਿੱਚ ਹੀ ਗੁਰਮੁਖ ਸਿੰਘ ਤੇ ਉਹਦੇ ਪੁੱਤ ਦਾ ਖਾਤਮਾ ਕਰ ਦਿੱਤਾ। ਇੱਕ ਪੁੱਤ ਬਾਕੀ ਰਹਿ ਗਿਆ। ਉਸ ਪੁੱਤ ਨੂੰ ਪਕੜ ਕੇ ਲੈ ਗਏ। ਮਾਂ ਮਿੰਨਤਾਂ ਕਰਦੀ ਹੈ, ਮਾਂ ਮਿੰਨਤਾਂ ਕਰਦੀ ਹੈ। ਉਸ ਪੁੱਤ ਨੂੰ ਪਕੜ ਕੇ ਲੈ ਗਏ, ਬੜੀ ਬੇਦਰਦੀ ਦੇ ਨਾਲ ਉਹਨੂੰ ਜਾਂਦੇ ਹੋਏ ਕਹਿ ਗਏ ਭਈ ਅਸੀਂ ਤੇਰੇ ਪੁੱਤ ਨੂੰ ਚੀਰ ਚੀਰ ਕੇ ਇਹਨੂੰ ਖਤਮ ਕਰਨਾ ਹੈ। ਇਹਨੂੰ ਇੱਕੋ ਵਾਰੀ ਗਲ 'ਚ ਟਾਇਰ ਪਾ ਕੇ ਨਹੀਂ ਖਤਮ ਕਰਨਾ, ਇਹਨੂੰ ਚੀਰੇ ਦੇ ਦੇ ਕੇ, ਇਹਨੂੰ ਚੀਰ ਚੀਰ ਕੇ। ਮਾਂ ਤਰਲੇ ਲੈਂਦੀ ਰਹਿ ਗਈ। ਰੱਬ ਜਾਣੇ ਉਹਦੇ ਪੁੱਤ ਨੂੰ ਕਿਵੇਂ ਦਾ ਕਹਿਰ ਢਾ ਕੇ ਉਹਨਾਂ ਖਤਮ ਕੀਤਾ ਹੋਵੇਗਾ। ਆਖਰ ਉਹ ਬੀਬੀ ਜੋ ਬੱਚੇ ਉਹਨੇ ਖੁਰ ਲੁਕੋਏ ਹੋਏ ਸੀ ਕਿਸੇ ਅਲਮਾਰੀ ਵਿੱਚ, ਆਪਣੇ 2 ਬੱਚਿਆਂ ਨੂੰ ਲੈ ਕੇ ਰਾਤ ਨੂੰ ਨਿਕਲ ਗਈ। ਜਿਨ੍ਹਾਂ ਨਜ਼ਦੀਕੀਆਂ ਦੇ ਉੱਤੇ ਉਹਨੂੰ ਭਰੋਸਾ ਸੀ, ਉਹ ਸ਼ਾਇਦ ਜਿਨ੍ਹਾਂ ਨਜ਼ਦੀਕੀਆਂ ਉੱਤੇ ਉਹਨੂੰ ਭਰੋਸਾ ਸੀ ਵੀ ਸ਼ਾਇਦ ਕੋਈ ਸਹਾਰਾ ਦੇਣਗੇ, ਉਹਨਾਂ ਦੇ ਘਰ ਗਈ। ਤੇ ਘਰ ਜਾ ਕੇ ਜਦੋਂ ਮਿਹਨਤ ਤਰਲਾ ਕੀਤਾ, ਅੱਗੇ ਉਹ ਕਹਿਣ ਲੱਗੇ ਵੀ ਤੂੰ ਸਾਨੂੰ ਵੀ ਮਰਵਾਏਂਗੀ। ਠੀਕ ਹੈ, ਤੇਰਾ ਸਾਡਾ ਪਿਆਰ ਸੀ ਕਿਸੇ ਵੇਲੇ, ਪਰ ਇਸ ਵੇਲੇ ਦੇ ਬਦਲਦੇ ਹਾਲਾਤ ਜਿਹੜੇ ਨੇ ਉਹ ਸਾਨੂੰ ਸਹਾਈ ਨਹੀਂ ਹੁੰਦੇ ਨਜ਼ਰ ਆਉਂਦੇ, ਤੂੰ ਇੱਥੋਂ ਚਲੀ ਜਾ। ਬੀਬੀ ਨੇ ਤਰਲਾ ਲਿਆ, ਮੈਂ ਇੰਨਾ ਕੁਛ ਖਵਾ ਕੇ ਆਈ ਐ, ਇਹਨਾਂ 2 ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਕਿੱਥੇ ਜਾਵਾਂਗੀ। ਬੜੇ ਧਿਆਨ ਨਾਲ ਸੁਣਿਓ ਇਸ ਗੱਲ ਨੂੰ, ਮੈਂ ਬੇਨਤੀ ਕਰਾਂ। ਉਹ ਕਹਿਣ ਲੱਗੇ ਤੂੰ ਇੱਕ ਡੱਬਾ ਪਕੜ ਲੈ, ਵੀ ਜਿਵੇਂ ਬੰਦਾ ਬਾਹਰ ਜੰਗਲ ਪਾਣੀ ਲਈ ਚੱਲਿਆ, ਇਵੇਂ ਆਪਣਾ ਚਿਹਰਾ ਢੱਕ ਕੇ ਨਿਕਲ ਜਾ, ਪਤਾ ਨਹੀਂ ਲੱਗਣਾ। ਉਹ ਬੀਬੀ ਡੱਬਾ ਪਕੜ ਕੇ ਅੱਧੀ ਰਾਤ ਨੂੰ ਨਵੰਬਰ ਦੇ ਮਹੀਨੇ 'ਚ ਕਹਿਰਾਂ ਦੀ ਠੰਡ ਵਿੱਚ ਆਪਣੇ 2 ਬੱਚਿਆਂ ਨੂੰ ਲੈ ਕੇ ਜਾ ਰਹੀ ਹੈ। ਕੁਝ ਦੂਰੀ ਤੱਕ ਗਈ, ਉਹਨੂੰ ਇੱਕ ਬੱਚਾ ਮਿਲਿਆ ਰਾਹ 'ਚ। ਆਏ ਸਿੱਖੀ। ਉਹ ਉਸ ਬੱਚੇ ਨੂੰ ਵੀ ਆਪਣੇ ਨਾਲ ਰਲਾ ਕੇ ਤੁਰ ਪਈ ਵੀ ਜਿੱਥੇ ਮੇਰੇ 2 ਬੱਚੇ ਨੇ, ਉੱਥੇ ਮੈਂ ਤੀਜੇ ਦੀ ਵੀ ਹਿਫਾਜ਼ਤ ਕਰਾਂਗੀ। ਲੱਗਦਾ ਤੇ ਸਿੱਖਾਂ ਦਾ ਬੱਚਾ ਕੋਈ, ਪਤਾ ਨਹੀਂ ਕਿਹਦਾ ਹੋਵੇਗਾ। ਉਹ ਬੱਚਿਆਂ ਨੂੰ ਲੈ ਕੇ ਚਲੇ ਗਈ। ਜਦੋਂ ਅੱਗੇ ਗਈ ਤੇ ਪਾਪੀਆਂ ਨੇ ਉਹਦੇ ਦੋਵੇਂ ਬੱਚੇ ਮਾਰ ਦਿੱਤੇ, ਪਰ ਉਹ ਤੀਜਾ ਬਚ ਗਿਆ। ਜਦੋਂ ਉਹ ਅੱਗੇ ਗਈ ਤੇ ਅੱਗੇ ਕੁਝ ਲੋਕ ਅੱਗ ਸੇਕ ਰਹੇ ਸਨ, ਅੱਗ ਦਾ ਚਾਨਣ ਪਿਆ, ਚਿਹਰਾ ਪਛਾਣਿਆ ਗਿਆ। ਪਤਾ ਲੱਗਿਆ ਇੱਕ ਬਜ਼ੁਰਗ ਉੱਠ ਕੇ ਆਇਆ, ਉਹਨਾਂ ਦਾ ਗੁਆਂਢੀ ਸੀ। ਕਹਿਣ ਲੱਗੇ ਬੀਬਾ ਤੂੰ ਅੱਧੀ ਰਾਤ ਨੂੰ ਕਿਵੇਂ? ਇਹ ਪਹਿਲਾ ਹਮਦਰਦੀ ਮਿਲਿਆ, ਖਲੋ ਨਾ ਹੋਇਆ। ਕਹਿਣ ਲੱਗੀ ਕਿਹਦੀ ਕਿਹਦੀ ਖਬਰ ਦੱਸਾਂ, ਕਿਹਦੀ ਕਿਹਦੀ ਖਬਰ ਦੱਸਾਂ। ਕਿਸੇ ਨੂੰ ਬਰਛੀਆਂ ਮਾਰ ਕੇ, ਕਿਸੇ ਨੂੰ ਗਲਾਂ 'ਚ ਟਾਇਰ ਪਾ ਕੇ, ਕਿਸੇ ਨੂੰ ਕੁਝ ਕਰਕੇ, ਕਿਸੇ ਨੂੰ ਕੁਝ ਕਰਕੇ ਖਾਤਮ ਕਰ ਦਿੱਤਾ। ਮੈਨੂੰ ਕੋਈ ਟਿਕਾਣਾ ਤੇ ਉੱਥੇ ਛੱਡ ਆਓ। ਕਹਿਣ ਲੱਗੇ ਇੱਥੇ ਇੱਕ ਕੈਂਪ ਹੈ, ਉਹਦੇ ਵਿੱਚ ਲੈ ਚੱਲਦੇ ਆ। ਉਹ ਕੈਂਪ ਦੇ ਵਿੱਚ ਲੈ ਗਏ। ਉਸ ਬੀਬੀ ਦੇ ਵੀ ਬਹੁਤੇ ਕੱਪੜੇ ਪਾੜ ਦਿੱਤੇ ਸਨ। ਉੱਥੇ ਇੱਕ ਦਰੀ ਮਿਲੀ, ਦਰੀ ਦਾ ਥੋੜਾ ਜਿਹਾ ਹਿੱਸਾ ਥੱਲੇ ਰੱਖ ਕੇ ਉਹ ਬੀਬੀ ਉਸ ਪਤਾ ਨਹੀਂ ਕਿਹਦਾ ਬੱਚਾ ਸੀ, ਉਹ ਉਸ ਓਪਰੇ ਬੱਚੇ ਨੂੰ ਆਪਣੇ ਸੀਨੇ ਨਾਲ ਲਾ ਕੇ ਦਰੀ ਵਿੱਚ ਲਪੇਟ ਕੇ ਪਈ ਹੈ। ਅਚਾਨਕ ਉਹ ਬੱਚਾ ਵਾਰ-ਵਾਰ ਤਰਲੇ ਕਰਦਾ, ਮੇਰੀ ਮਾਂ ਮਿਲਾ ਦਿਓ, ਮੇਰੀ ਮਾਂ ਮਿਲਾ ਦਿਓ। ਉਹਦੀ ਮਾਂ ਵੀ ਆਸੇ-ਪਾਸੇ ਤੋਂ ਕਈ ਥਾਵਾਂ ਤੋਂ ਲੱਭਦਿਆਂ ਲਭਾਉਂਦਿਆਂ ਉੱਥੇ ਆ ਗਈ। ਜਦੋਂ ਉਹਦੀ ਮਾਂ ਨੇ ਆਪਣੇ ਪੁੱਤ ਨੂੰ ਪਛਾਣਿਆ, ਇਸ ਮਾਂ ਨੇ ਇੱਕ ਵਾਰੀ ਵੀ ਕੋਈ ਜ਼ਿੱਦ ਨਾ ਕੀਤੀ। ਉਹਦੀ ਗੋਦੀ ਵਿੱਚ ਪੁੱਤ ਪਾ ਕੇ ਕਹਿਣ ਲੱਗੀ ਭੈਣੇ ਤੂੰ ਬੜੀ ਸੁਭਾਗੀ ਹੈ, ਤੇਰਾ ਪੁੱਤ ਸੜਕਾਂ ਤੇ ਇਕੱਲਾ ਫਿਰਦਾ ਸੀ, ਮੈਂ ਇਹਨੂੰ ਲੈ ਆਈ, ਇਹ ਤਦ ਵੀ ਬਚ ਗਿਆ। ਸ਼ੁਕਰ ਹੈ ਰੱਬ ਦਾ, ਤੇਰਾ ਪੁੱਤ ਤੈਨੂੰ ਮਿਲ ਗਿਆ, ਦੌਲਤ ਮਿਲ ਗਈ। ਮੈਨੂੰ ਪੁੱਛ ਕੇ ਦੇਖ ਜਿਹਦੇ 3 ਪੁੱਤ ਕੋਏ ਨੇ
ਤੇ ਮੇਰੇ ਪਰਿਵਾਰ ਦੇ 3 ਬੰਦੇ ਕੋ ਕੇ ਮਾਰੇ ਨੇ। ਸਾਡਾ ਸੁੱਖਾਂ ਭਰਿਆ ਆਲ੍ਹਣਾ ਕਿਵੇਂ ਉਜਾੜਿਆ, ਉਹ ਮੈਨੂੰ ਪੁੱਛ ਕੇ ਵੇਖ। ਮੈਂ ਇੱਕ ਵਾਰੀ ਫਿਰ ਬੇਨਤੀ ਕਰਾਂ, ਟੀਵੀ ਤੇ ਬਾਰ-ਬਾਰ ਖਬਰ ਦਿਖਾਈ ਜਾ ਰਹੀ ਹੈ ਵੀ ਕਿਵੇਂ ਸਤਵੰਤ ਸਿੰਘ ਬੇਅੰਤ ਸਿੰਘ ਨੇ ਉਹ ਇੰਦਰਾ ਗਾਂਧੀ ਨੂੰ ਸੋਧਾ ਲਾਇਆ। ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਵੀ ਦਿੱਲੀ ਦੀਆਂ ਟੈਂਕੀਆਂ ਵਿੱਚ ਜ਼ਹਿਰ ਪਾ ਦਿੱਤੀ ਹੈ ਸਿੱਖਾਂ ਨੇ, ਕੋਈ ਪਾਣੀ ਨਾ ਪੀਵਿਓ, ਤੇ ਰੇਲ ਗੱਡੀ ਵਿੱਚੋਂ ਕੱਢ ਕੇ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ। ਇਹਨਾਂ ਗੱਲਾਂ ਦੇ ਨਾਲ ਵਾਰ-ਵਾਰ ਭੜਕਾਇਆ ਜਾ ਰਿਹਾ ਹੈ ਤੇ ਸਿੱਖਾਂ ਦੇ ਘਰ ਉਜਾੜੇ ਜਾ ਰਹੇ ਨੇ। ਮੈਂ ਹੱਥ ਜੋੜ ਬੇਨਤੀ ਕਰਾਂ, ਸਮਾਂ ਮੇਰਾ ਪੂਰਾ ਹੋ ਗਿਆ। ਬਹੁਤ ਕੁਝ ਐਸਾ ਪਿਆ, ਇੱਕ ਨਿੱਕੀ ਜਿਹੀ ਝਲਕ ਦਿਖਾਈ ਹੈ। ਅੱਜ ਇਹ ਅਹਿਸਾਸ ਕਰਿਓ, ਅੱਜ ਇਹ ਅਹਿਸਾਸ ਕਰਿਓ ਵੀ ਜਿਹਦੇ ਗਲ 'ਚ ਟਾਇਰ ਪਾਏ, ਜਿਹਨੂੰ ਬੜੀ ਬੇਦਰਦੀ ਨਾਲ ਮਾਰ ਦਿੱਤਾ ਗਿਆ, ਅੰਗ ਚੀਰ ਕੇ, ਜਿਨ੍ਹਾਂ ਭੈਣਾਂ ਦੇ ਨਿਰਵਸਤਰ ਕਰਕੇ ਉਹਨਾਂ ਨੂੰ ਇਵੇਂ ਬੇਪੱਤ ਕੀਤਾ ਗਿਆ, ਜੇ ਉਹ ਮੇਰੀਆਂ ਹੁੰਦੀਆਂ ਤੇ ਮੈਨੂੰ ਕਿਵੇਂ ਦਾ ਲੱਗਣਾ ਸੀ। ਉਹ ਵੀ ਗੁਰੂ ਨਾਨਕ ਦੀਆਂ ਪੁੱਤਰੀਆਂ ਨੇ, ਉਹ ਵੀ ਸਿੱਖੀ ਦਾ ਅੰਗ ਹੈ। ਆਓ ਫਿਰ ਦੁਬਾਰੇ ਬੇਨਤੀ ਕਰਨਾ, ਛੱਡੀਏ ਝਗੜੇ ਝਮੇਲੇ, ਗੁਰੂ ਦਾ ਲੜ ਪਕੜ ਕੇ ਅੱਜ ਆਪਣੀ ਕੌਮ ਦੇ ਧਰਤੀ ਬਣ ਕੇ ਵਿਚਰੀਏ। ਇਹ 1984 ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਸਿੱਖਾਂ ਦੇ ਕਤਲੇਆਮ ਦੀ ਦਾਸਤਾਨ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ 1984 ਦੇ ਵਿੱਚ ਜੋ ਦਿੱਲੀ ਦੇ ਵਿੱਚ ਸਿੱਖਾਂ ਦੇ ਨਾਲ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਉਸ ਦਾ ਇਤਿਹਾਸ ਆਪ ਸੰਗਤਾਂ ਨਾਲ ਸਾਂਝਾ ਕੀਤਾ। ਇਸ ਦੇ ਵਿੱਚ ਕੋਈ ਰਾਵਾ ਨਹੀਂ ਕਿ ਅਸੀਂ ਬਹੁਤ ਭੁੱਲਣ ਵਾਲੇ ਬਣ ਗਏ ਹਾਂ। ਸਾਡੀ ਕੌਮ ਜਿਹੜੀ ਆ ਉਹ ਆਪਣਾ ਇਤਿਹਾਸ, ਆਪਣੇ ਸ਼ਹੀਦਾਂ ਨੂੰ ਭੁੱਲਦੀ ਜਾ ਰਹੀ ਆ। 1984 ਦੀ ਨਸਲਕੁਸ਼ੀ ਸਿਰਫ ਸਿੱਖਾਂ ਦੀ ਹੋਂਦ ਨੂੰ ਮਿਟਾਉਣ ਦੇ ਲਈ ਸੀ। ਉਹ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਜੇ ਆਪਾਂ ਕਹੀਏ ਦੰਗੇ ਜਾਂ ਫਸਾਦ ਨਹੀਂ ਸੀ। ਇਸ ਦੇ ਉੱਤੇ ਬਹੁਤ ਸਾਰੀਆਂ ਮੂਵੀਆਂ ਬਣਦੀਆਂ, ਕਿਉਂਕਿ ਸਾਡੀ ਕੌਮ ਨੂੰ ਪੜ੍ਹਨ ਦੀ ਤਾਂ ਆਦਤ ਰਹੀ ਨਹੀਂ ਤਾਂ ਇਹਨਾਂ ਸਾਰੇ ਪਰਿਵਾਰਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਕਿਤਾਬਾਂ ਦੇ ਵਿੱਚ ਕੈਦ ਹੋਈਆਂ ਰਹਿ ਗਈਆਂ, ਪਰ ਅਸੀਂ ਕਦੀ ਉਹਨਾਂ ਨੂੰ ਪੜ੍ਹਨ ਦਾ ਜਾਂ ਉਹਨਾਂ ਨੂੰ ਦੇਖਣ ਦਾ ਕੋਸ਼ਿਸ਼ ਨਹੀਂ ਕੀਤੀ। ਪਰ ਆਧੁਨਿਕ ਯੁੱਗ ਆ, ਮੂਵੀਆਂ ਦਾ ਯੁੱਗ ਆ। ਬੇਨਤੀ ਕਰਦੇ ਹਾਂ ਕਿ ਇੱਕ ਹਾਲ ਦੇ ਵਿੱਚ ਮੂਵੀ ਆਈ ਸੀ ਜੋਗੀ, ਉਹ ਆਪਣੇ ਪਰਿਵਾਰਾਂ ਨਾਲ, ਆਪਣੇ ਬੱਚਿਆਂ ਦੇ ਨਾਲ ਬੈਠ ਕੇ ਜ਼ਰੂਰ ਦੇਖੋ। ਜੇ ਅਸੀਂ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਪੜ੍ਹਾ ਨਹੀਂ ਸਕਦੇ, ਅਸੀਂ ਉਹਨਾਂ ਨੂੰ ਉਹਨਾਂ ਦੇ ਢੰਗ ਦੇ ਨਾਲ ਸਮਝਾਉਣ ਦਾ ਯਤਨ ਜ਼ਰੂਰ ਕਰੀਏ। ਆਪਣੇ ਬੱਚਿਆਂ ਨੂੰ ਇਹ ਦੱਸ ਕੇ ਜਾਈਏ ਕਿ 1984 ਦੇ ਵਿੱਚ ਇੰਦਰਾ ਗਾਂਧੀ ਤੋਂ ਬਾਅਦ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਹਿੰਦੁਸਤਾਨ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਸਾਡੀ ਨਸਲਕੁਸ਼ੀ ਕੀਤੀ ਗਈ। ਉਸ ਮੂਵੀ ਦੇ ਵਿੱਚ ਬਹੁਤ ਸਰਲ ਢੰਗ ਦੇ ਨਾਲ ਸਾਨੂੰ ਇੱਕ ਪਰਿਵਾਰ ਦੀ ਸਟੋਰੀ ਦੱਸੀ ਗਈ ਆ, ਉਹਨਾਂ ਲੋਕਾਂ ਦੀ ਸਟੋਰੀ ਦੱਸੀ ਗਈ ਆ ਜਿਨ੍ਹਾਂ ਨੇ ਕੋਈ ਵਿਰੋਧ ਨਹੀਂ ਕੀਤਾ ਜਾਂ ਕੋਈ ਲੜਾਈ ਝਗੜਾ ਨਹੀਂ ਕੀਤਾ, ਪਰ ਉਹ ਸਾਰੇ ਪਰਿਵਾਰ, ਉਹ ਸਾਰੀਆਂ ਸਾਡੀਆਂ ਭੈਣਾਂ ਬੱਚੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਕਤਲ ਕੀਤੇ ਗਏ। ਹਿੰਦੁਸਤਾਨ ਦੇ ਹੋਰ ਹਿੱਸਿਆਂ ਦੇ ਵਿੱਚ ਸਾਡੇ ਪਰਿਵਾਰਾਂ ਦੇ ਕਤਲ ਹੋਏ, ਪਰ ਉਹ ਨਸਲਕੁਸ਼ੀ ਅੱਜ ਤੱਕ ਬੰਦ ਨਹੀਂ ਹੋਈ। ਉਹ ਵੱਖਰੀ ਗੱਲ ਹੈ ਕਿ ਅਸੀਂ ਸੋਚ ਰਹੇ ਹਾਂ ਕਿ ਉਸ ਵੇਲੇ ਜੋ ਇੰਦਰਾ ਗਾਂਧੀ ਨਾਲ ਹੋਇਆ ਉਸ ਕਰਕੇ ਹੋਈ, ਪਰ ਨਹੀਂ, ਉਹ ਨਸਲਕੁਸ਼ੀ ਅੱਜ ਤੱਕ ਚੱਲੀ ਆ। ਉਹ ਅੱਜ ਨਸਲਕੁਸ਼ੀ ਜੋ ਪੰਜਾਬ ਦੇ ਤੁਸੀਂ ਹਾਲਾਤ ਦੇਖਦੇ ਆ, ਹਰ ਰੋਜ਼ ਹਰ ਇਲਾਕੇ ਦੇ ਵਿੱਚ ਨੌਜਵਾਨ ਨਸ਼ੇ ਦੇ ਨਾਲ ਮਰ ਰਹੇ ਨੇ, ਉਹ ਤੁਹਾਡੀ ਨਸਲਕੁਸ਼ੀ ਆ। ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਕਿ ਨਸ਼ਾ ਕਿਹੜੇ ਮੁਲਕ ਦੇ ਵਿੱਚ ਨਹੀਂ। ਅਸੀਂ ਅਮਰੀਕਾ ਦੇ ਵਿੱਚ ਰਹਿੰਦੇ ਹਾਂ, ਬਹੁਤ ਜਾਣਦੇ ਹਾਂ ਇੱਥੇ ਕਿਹੜਾ ਨਸ਼ਾ ਘੱਟ ਆ, ਪਰ ਇੱਥੇ ਦਾ ਕਦੀ ਕਿਸੇ ਦੀ ਜਾਣਕਾਰੀ ਦੇਖੀ ਨਹੀਂ। ਪਰ ਉੱਥੇ ਕੀ ਕਾਰਨ ਆ, 15-15, 16-16 ਸਾਲਾਂ ਤੋਂ ਲੈ ਕੇ 20-25, 25 ਸਾਲ ਤੱਕ ਜੋ ਸਾਡੇ ਨੌਜਵਾਨ ਨੇ, ਏਡੀਆਂ ਤੰਦਰੁਸਤ ਸਿਹਤਾਂ ਵਾਲੇ, ਉਹ ਇੱਕ ਸਰਿੰਜ ਦੇ ਨਾਲ ਮਰ ਜਾਂਦੇ ਨੇ। ਉਹ ਮਰਦੇ ਨਹੀਂ, ਉਹ ਮਾਰੇ ਜਾ ਰਹੇ ਨੇ।
ਉਹਨਾਂ ਟੀਕਿਆਂ ਦੇ ਵਿੱਚ ਨਸ਼ਾ ਨਹੀਂ, ਉਹਨਾਂ ਟੀਕਿਆਂ ਦੇ ਵਿੱਚ ਜ਼ਹਿਰ ਸਪਲਾਈ ਕੀਤਾ ਜਾਂਦਾ ਪੰਜਾਬ ਦੇ ਵਿੱਚ। ਜਿੰਨਾ ਚਿਰ ਸਾਡੀ ਕੌਮ ਨੂੰ ਇਹ ਸਮਝ ਨਹੀਂ ਆਵੇਗੀ ਕਿ ਸਾਡੀ ਨਸਲਕੁਸ਼ੀ ਚੱਲ ਰਹੀ ਹੈ, ਸਰਕਾਰਾਂ ਇਹ ਸਿਸਟਮ ਸਾਨੂੰ ਦੇਖਣਾ ਨਹੀਂ ਚਾਹੁੰਦਾ। ਸਾਡੇ ਬੱਚਿਆਂ ਤੱਕ ਅਸੀਂ ਗੁਰੂ ਦੀ ਸਿੱਖਿਆ ਨਹੀਂ ਪਹੁੰਚਾ ਸਕਦੇ, ਬੱਚਿਆਂ ਨੂੰ ਗੁਰੂ ਘਰਾਂ ਵਿੱਚ ਨਹੀਂ ਲੈ ਆ ਕੇ ਆਉਂਦੇ। ਜਿੰਨਾ ਚਿਰ ਆਪਣੇ ਬੱਚਿਆਂ ਨੂੰ ਅਸੀਂ ਸਿੱਖ ਇਤਿਹਾਸ ਤੋਂ ਜਾਣੂ ਨਹੀਂ ਕਰਾਉਂਦੇ, ਉਹਨਾਂ ਚਿਰ ਇਹ ਸਾਡੇ ਨਾਲ ਵਾਪਰਦਾ ਰਹੇਗਾ, ਸਾਡੀ ਕੌਮ ਸੁੱਤੀ ਰਹੇਗੀ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਆਪਾਂ ਬੇਸ਼ੱਕ ਵਿਦੇਸ਼ਾਂ ਦੇ ਵਿੱਚ ਬੈਠੇ ਹਾਂ, ਪਰ ਸਾਡੇ ਪਰਿਵਾਰ ਪੰਜਾਬ ਦੇ ਵਿੱਚ ਨਹੀਂ, ਸਾਡਾ ਦਿਲ ਜਿਹੜਾ ਪੰਜਾਬ ਦੇ ਵਿੱਚ ਧੜਕਦਾ। ਕੋਸ਼ਿਸ਼ ਕਰੋ ਕਿ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਕਰ ਸਕੀਏ। ਅਗਲੀ ਜਿਹੜੀ ਨਸਲਕੁਸ਼ੀ ਦੀ ਗੱਲ ਕਰਦੇ ਹਾਂ, ਨਸਲਕੁਸ਼ੀ ਨਸ਼ਿਆਂ ਤੋਂ ਬਾਅਦ ਅਗਲਾ ਜਿਹੜਾ ਸਾਡਾ ਪੰਜਾਬ ਦਾ ਨੌਜਵਾਨ ਆ, ਉਹ ਪੰਜਾਬ ਨੂੰ ਛੱਡ ਕੇ ਜਾ ਰਿਹਾ। ਤਕਰੀਬਨ ਜੇ ਆਪਾਂ ਗੱਲ ਕਰੀਏ, ਹਰ ਪਿੰਡ ਖਾਲੀ ਹੋ ਚੁੱਕਾ, ਉੱਥੇ ਜਾਂ ਬਜ਼ੁਰਗ ਬਚਦੇ ਨੇ, ਨੌਜਵਾਨ ਜਾਂ ਤਾਂ ਬਾਹਰ ਆ ਗਏ ਜਾਂ ਨਸ਼ਿਆਂ ਦੀ ਦਲਦਲ ਦੇ ਧੱਸਦੇ ਜਾ ਰਹੇ ਨੇ। ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਤੁਸੀਂ ਜਦ ਤਾਦਾਦ ਦੇਖੋ ਤੇ ਦੂਸਰੀਆਂ ਸਟੇਟਾਂ ਤੋਂ ਆਏ ਜਿਹੜੇ ਲੋਕ ਆਉਂਦੇ ਨੇ, ਉਹਨਾਂ ਦੀ ਤਾਦਾਦ ਬਹੁਤ ਜ਼ਿਆਦਾ। ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ ਕਿ ਟੀਵੀਆਂ ਦੇ ਮੀਡੀਆ ਉਹਨਾਂ ਦਾ, ਉਹਦੇ ਜ਼ਰੀਏ ਉਹਨਾਂ ਨੇ ਗੱਲਾਂ ਫੈਲਾਈਆਂ ਕਿ ਸਿੱਖਾਂ ਨੇ ਰੇਲਾਂ 'ਚੋਂ ਕੱਢ ਕੇ ਹਿੰਦੂਆਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਜਾਂ ਟੈਂਕੀਆਂ 'ਚ ਜ਼ਹਿਰ ਪਾ ਦਿੱਤੀ। ਇਹ ਕੋਈ ਸ਼ੱਕ ਨਹੀਂ, ਜਿਸ ਦਿਨ ਸਾਡਾ ਦੁਬਾਰਾ ਕਤਲੇਆਮ ਹੋਣਾ ਉਹ ਕੋਈ ਦੂਰ ਨਹੀਂ। ਸਾਡੇ ਪਿੰਡਾਂ ਵਿੱਚ, ਸ਼ਹਿਰਾਂ ਜਿਸ ਨੂੰ ਆਪਣਾ ਪੰਜਾਬ ਸੱਦ ਰਹੇ ਹਾਂ ਕਿ ਸਾਡਾ, ਉਸ ਦੇ ਵਿੱਚ ਸਾਡਾ ਸ਼ਿਕਾਰ ਹੁਣ ਹੋਵੇਗਾ। ਹਿੰਦੁਸਤਾਨ ਦੇ ਬਾਕੀ ਸ਼ਹਿਰਾਂ ਵਿੱਚ ਨਹੀਂ, ਸਾਡਾ ਪੰਜਾਬ ਦੇ ਵਿੱਚ ਸ਼ਿਕਾਰ ਹੋਵੇਗਾ। ਜੇ ਅੱਜ ਵੀ ਅਸੀਂ ਇਹ ਗੱਲ ਨਾ ਸਮਝ ਸਕੇ, ਅਸੀਂ ਸਾਰੇ ਅਮਰੀਕਾ ਵਿੱਚ, ਮੈਂ ਵੀ ਅਮਰੀਕਾ ਵਿੱਚ, ਅਸੀਂ ਕਦੀ ਸੋਚਿਆ ਵੀ ਨਹੀਂ ਕਿ ਅਸੀਂ ਆਪਣੇ ਵਤਨ ਵਾਪਸ ਜਾਣਾ, ਅਸੀਂ ਆਪਣੇ ਪੰਜਾਬ ਵਾਪਸ ਜਾਣਾ, ਕਿਉਂਕਿ ਅਸੀਂ ਇਹ ਸੋਚ ਲਿਆ ਕਿ ਉੱਥੋਂ ਆ ਗਏ ਹੁਣ ਇੱਥੇ ਸੈਟਲ ਆ। ਪਰ ਇਹ ਵੀ ਇੱਕ ਨਸਲਕੁਸ਼ੀ ਆ। ਮੈਂ ਮਾਫ ਕਰਨਾ, ਸਾਰੇ ਪਰਿਵਾਰਾਂ ਦੀ ਨਹੀਂ ਗੱਲ ਕਰਦਾ, ਪਰ ਜਿਹੜੇ ਪੁਰਾਣੇ ਪਰਿਵਾਰ ਇਹਨਾਂ ਮੁਲਕਾਂ 'ਚ, ਚਾਹੇ ਵਲੈਤ ਆ, ਚਾਹੇ ਕੈਨੇਡਾ, ਚਾਹੇ ਅਮਰੀਕਾ 'ਚ ਆ ਕੇ ਵਸੇ ਨੇ, ਤੁਸੀਂ ਦੇਖ ਸਕਦੇ ਹੋ ਕਿ ਆਪਣੀ ਪੀੜ੍ਹੀ ਨੂੰ 1 ਜਾਂ 2 ਪੀੜ੍ਹੀਆਂ ਤੱਕ ਸੰਭਾਲ ਸਕੇ। ਉਹਨਾਂ ਤੋਂ ਬਾਅਦ 'ਚ ਉਹ ਪਰਿਵਾਰ ਸਿੱਖੀ ਨਾਲ ਟੁੱਟ ਗਏ। ਜੋ ਇੱਥੇ ਦਾ ਵਿਰਸਾ, ਜੋ ਇੱਥੇ ਦਾ ਸੱਭਿਆਚਾਰ ਆ, ਉਹਦੇ ਵਿੱਚ ਉਹ ਫਸ ਗਏ। ਇਹ ਹਾਲ ਸਾਡਾ ਹੋਣਾ। ਜਿਹੜੀਆਂ ਸਾਡੀਆਂ ਆਉਣ ਵਾਲੀਆਂ 3-4 ਨਸਲਾਂ ਤੱਕ ਅਸੀਂ ਆਪਣੀ ਸਿੱਖੀ ਵੀ ਗਵਾ ਬੈਠਾਂਗੇ, ਅਸੀਂ ਆਪਣਾ ਘਰ ਵੀ ਗਵਾ ਬੈਠਾਂਗੇ। ਸਾਡੀ ਜਿਹੜੀ ਨਸਲਕੁਸ਼ੀ ਆ ਬਹੁਤ ਪਲਾਨਿੰਗ ਦੇ ਨਾਲ ਹੋ ਰਹੀ ਆ, ਪਰ ਸਾਡੀ ਕੌਮ ਸੁੱਤੀ ਪਈ ਆ। ਉਹਨਾਂ ਦੇ ਕੋਲ ਨੀਤੀਆਂ ਬਣਾਉਣ ਦੇ ਲਈ ਬਹੁਤ ਕਾਬਲ ਆਫਿਸਰ, ਪੜ੍ਹੇ ਲਿਖੇ ਇਨਸਾਨ ਨੇ, ਪਰ ਸਾਡੀ ਲੜਾਈ ਗੁਰੂ ਘਰਾਂ ਦੀਆਂ ਮੈਨੇਜਮੈਂਟਾਂ ਤੱਕ ਖੁੱਲ੍ਹ ਤੱਕ ਹੀ ਰਹਿ ਗਈ। ਸਾਡੀ ਸ਼੍ਰੋਮਣੀ ਕਮੇਟੀ, ਜਿਸ ਜਗ੍ਹਾ ਦੇ ਉੱਤੇ ਸਾਡੀਆਂ ਆਪਣੀਆਂ ਏਜੰਸੀਆਂ ਹੋਣੀਆਂ ਚਾਹੀਦੀਆਂ, ਸਾਡੀਆਂ ਆਪਣੀਆਂ ਕਮੇਟੀਆਂ ਹੋਣੀਆਂ ਚਾਹੀਦੀਆਂ ਸੀ, ਜੋ ਸਿੱਖਾਂ ਨੂੰ ਹੋ ਰਹੇ ਸਿੱਖਾਂ ਦੇ ਉੱਤੇ ਬੋਧਕ ਹਮਲਿਆਂ ਦੇ ਬਾਰੇ ਜਾਣਕਾਰੀ ਦਿੰਦੀਆਂ, ਪਰ ਨਹੀਂ। ਸਾਡਾ ਕੰਮ ਇਹ ਰਹਿ ਗਿਆ ਵੀ ਗੁਰੂ ਘਰਾਂ ਦੇ ਵਿੱਚ ਅਸੀਂ ਕਮੇਟੀਆਂ ਕਿੱਦਾਂ ਬਣਾਉਣੀਆਂ, ਅਸੀਂ ਇੱਕ ਦੂਜੇ ਨੂੰ ਸਰੋਪੇ ਕਿੱਦਾਂ ਪਾਉਣੇ ਆ। ਇੱਥੇ ਤੱਕ ਸਾਡੀ ਸੋਚ ਸੀਮਤ ਰਹਿ ਗਈ, ਚਾਹੇ ਉਹ ਪੰਜਾਬ ਆ, ਚਾਹੇ ਵਿਦੇਸ਼ ਦੇ ਵਿੱਚ ਵੱਸਦੇ ਗੁਰਦੁਆਰੇ ਆ। ਜਿੰਨੇ ਵੀ ਸਾਡੇ ਬੁੱਧੀਜੀਵੀ ਜੇ ਕੋਈ ਗੱਲ ਕਰਦਾ ਤਾਂ ਉਹਦੇ ਇੱਕ ਕੋਈ ਚੰਗੀ ਗੱਲ ਕਰਦਾ, 10 ਬੰਦੇ ਉਹਦੇ ਵਿਰੋਧ 'ਚ ਖੜੇ ਹੋ ਜਾਂਦੇ ਆ। ਕੌਮ ਨੂੰ ਪਤਾ ਨਹੀਂ ਲੱਗਦਾ ਵੀ ਇਹਦਾ ਸਾਥ ਦੇਣਾ ਕਿ ਜਿਹੜੇ ਹੋਰ 10 ਬੋਲਦੇ ਇਹਨਾਂ ਦਾ ਸਾਥ ਦੇਣਾ। ਸਾਡੀ ਹਾਲਤ ਬਹੁਤ ਗੰਭੀਰ ਹੈ। ਇਸ ਕਰਕੇ ਕੌਮ ਨੂੰ ਜਾਗਣਾ ਚਾਹੀਦਾ। ਕੌਮ ਨੂੰ ਇਹ ਸੋਚਣਾ ਪੈਣਾ ਕਿ ਜੇ ਅਸੀਂ ਹੁਣ ਨਾ ਜਾਗੇ, ਜੇ ਅਸੀਂ ਆਪਣੇ ਗੁਰੂ ਘਰਾਂ ਦੇ ਵਿੱਚ ਇਨਸਾਫ ਨਾ ਕਰ ਸਕੇ, ਗੁਰੂ ਘਰਾਂ ਦੇ ਵਿੱਚ ਸੁਵਿਰਦ ਇਨਸਾਨਾਂ ਨੂੰ ਨਾ ਲਿਆ ਸਕੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਦੂਰ ਨਹੀਂ ਜਿੱਦਣ ਸਾਡੀ ਪੰਜਾਬ ਦੇ ਵਿੱਚ ਵੀ ਨਸਲਕੁਸ਼ੀ ਹੋਵੇਗੀ ਤੇ ਅਸੀਂ ਵਿਦੇਸ਼ਾਂ ਦੇ ਵਿੱਚ ਬੈਠੇ ਦੇਖਾਂਗੇ ਤਾਂ ਤੁਹਾਨੂੰ ਆ ਸਨ ਫਰਾਂਸਿਸਕੋ ਜਾਇਓ, ਵੀਜ਼ਾ ਵੀ ਕਿਸੇ ਨੇ ਨਹੀਂ ਦੇਣਾ। ਜਿਹੜੀਆਂ ਤੁਹਾਡੀਆਂ ਕੋਠੀਆਂ, ਤੁਹਾਡੇ ਏਡੇ ਮਹਿਲ ਮਨਾਰੇ ਉੱਥੇ ਛੱਡੇ ਪਏ ਆ ਨਾ, ਉਹ ਕਿਸੇ ਹੋਰ ਬੰਦਿਆਂ ਦੇ ਨਾਮਾਂ ਦੇ ਉੱਤੇ ਅਲਾਟ ਹੋ ਜਾਣੇ ਤੇ ਆਪਾਂ ਕੋਈ ਬਸ ਪਿੱਛੋਂ ਪਛਤਾਉਣ ਤੋਂ ਸਿਵਾ ਹੋਰ ਕੁਛ ਨਹੀਂ ਰਹਿ ਜਾਣਾ। ਇਹ ਚੀਜ਼ਾਂ, ਇਹ ਮਸਲੇ ਬਹੁਤ ਗੰਭੀਰ ਨੇ। ਸੱਚੇ ਪਾਤਸ਼ਾਹ ਕਰੇ ਮੇਰੀ ਕੌਮ ਨੂੰ ਇਹਨਾਂ ਮਸਲਿਆਂ ਤੋਂ ਗੁਰੂ ਬਖਸ਼ੇ। ਇਹ ਵਾਹਿਗੁਰੂ ਚਰਨ ਅਰਦਾਸ ਬੇਨਤੀ ਕਰਦੇ ਹਾਂ। ਸਾਡੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਭਰਾ ਹਰਚੰਦ ਸਿੰਘ ਜੀ ਰੋਡੇ ਵੀ ਪਹੁੰਚੇ ਸਨ। ਮੇਰਾ ਖਿਆਲ ਉਹ ਸ਼ਾਇਦ ਹਾਂਜੀ ਬੈਠੇ ਨੇ। ਉਹਨਾਂ ਦਾ ਗੁਰੂ ਘਰ ਦੇ ਆਉਣ ਤੇ ਬਹੁਤ ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਅੱਗੇ ਵੀ ਸਿੰਘ ਸਾਹਿਬ ਇੱਥੇ ਸਦਾ ਦਰਸ਼ਨ ਦਿੰਦੇ ਰਹਿੰਦੇ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵੀ ਵਿਚਾਰ ਆਪ ਸੰਗਤਾਂ ਨਾਲ ਸਾਂਝੇ ਕਰਾਂਗੇ। ਅਰਦਾਸ ਬੇਨਤੀ ਕਰਦਾ ਗੁਰੂ ਘਰ ਦੇ ਸੈਕਟਰੀ ਸਾਹਿਬ ਤੇਜਿੰਦਰ ਸਿੰਘ ਦਸਾਂਝ, ਉਹ 2-4 ਮਿੰਟ ਲਈ ਆਪ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦਰਬਾਰ ਵਿੱਚ ਜੁੜ ਬੈਠੀ ਗੁਰੂ ਪ੍ਰਸਾਦ ਸੰਗਤ, ਸਤਿਗੁਰਾਂ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫੀ ਚਾਹੁੰਦਾ, ਸਾਨੂੰ ਕੋਈ ਨਾ ਕੋਈ ਇਨਫੋਰਮੇਸ਼ਨ ਜ਼ਰੂਰ ਦੇਣੀ ਪੈਂਦੀ ਆ। ਆਮ ਇਹ ਗੱਲ ਕਾਲਾਂ ਵੀ ਹੋ ਰਹੀਆਂ ਕਿ ਅੰਦਰ ਸਾਨੂੰ ਪਾਰਕ ਨਹੀਂ ਮਿਲਦੀ। ਆਪ ਜੀ ਨੂੰ ਪਤਾ ਹੀ ਹੈ ਕਿ ਫਰੰਟ ਦੇ ਵਿੱਚ ਜੋ ਬਿਲਡਿੰਗ ਦੀ ਸਾਰੀ ਹੋਈ ਹੈ, ਉਸ ਦੇ ਵਿੱਚ ਜੋ ਮੋਹਰੇ ਫਰਸ਼ ਲੱਗਾ ਉਹ ਸੰਗਤ ਦੇ ਤੁਰਨ ਫਿਰਨ ਲਈ ਹੈ। ਸਕਰੀਨਾਂ ਲੱਗ ਜਾਣੀਆਂ ਕੱਲ੍ਹ ਤਾਈਂ। ਰਹੀ ਗੱਲ ਪਿੱਛੇ ਦੀ, ਸਾਰੇ ਹੀ ਲੰਗਰ ਪਿੱਛੇ ਲਾਏ ਗਏ ਆ। ਹੋਇਆ ਕਿ ਸੰਗਤ ਨੇ ਕਾਰਾਂ ਉੱਤੋਂ ਅੰਦਰ ਬਾੜਤੀਆਂ ਸਵੇਰੇ। ਜਿਨ੍ਹਾਂ ਮੇਰੇ ਵੀਰਾਂ ਨੇ ਕੁਝ ਲੰਗਰ ਅੱਜ ਸ਼ੁਰੂ ਕਰਨੇ ਸੀ, ਸਮਾਨ ਲਾਉਣਾ ਸੀ, ਉਹਨਾਂ ਨੂੰ ਬੜੀ ਪ੍ਰੋਬਲਮ ਆਈ ਆ। ਮੈਂ ਆਪ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਹਾਡੀ ਸਹੂਲਤ ਲਈ ਇੱਕ ਤਾਂ ਮੇਰੇ ਸੱਜੇ ਪਾਸੇ ਜੋ ਪਾਰਕ ਹੈ ਹੀ, ਤੇ ਦੂਜਾ ਜੋ ਮੇਨ ਪਾਰਕ ਆ ਉਹ ਸਾਡੇ ਸਾਹਮਣੇ ਜੰਗ ਰੋਡ ਦੇ ਮੋਹਰੇ ਕਾਰਨਰ ਤੇ ਬਹੁਤ ਵੱਡੀ ਪਾਰਕ ਹੈ। ਪਰ ਲੇਕਿਨ ਸਾਡੀ ਇਹ ਫਿਤਰਤ ਹੈ, ਅਸੀਂ ਚਾਹੁੰਦੇ ਹਾਂ ਵੀ ਸਾਨੂੰ ਪਾਰਕ ਲਾਗੇ ਮਿਲੇ। ਕਿਉਂ ਨਾ ਆਪਾਂ ਪਿੱਛੋਂ ਤੁਰ ਕੇ ਆਈਏ, ਗੁਰੂ ਦਾ ਜਸ ਗਾਈਏ, ਰੌਣਕ ਨੂੰ ਵਧਾਈਏ। ਕੱਲ੍ਹ ਤਾਈਂ ਜੋ ਆ ਗੇਟ 2 ਰੋਡ ਦਾ ਹੈ, ਉਸ ਦੇ ਵਿੱਚ ਬਹੁਤ ਲਿਮਟਿਡ ਕਾਰਾਂ ਅੰਦਰ ਆਉਣੀਆਂ। ਤਕਰੀਬਨ 3 ਤੋਂ 4 ਲੰਗਰ ਕੱਲ੍ਹ ਨੂੰ ਪਿੱਛੇ ਸ਼ੁਰੂ ਹੋ ਜਾਣੇ ਆ। ਫਰੰਟ 'ਤੇ ਲੰਗਰ ਸ਼ੁਰੂ ਆ, ਸੋ ਇੱਥੇ ਪਾਰਕ ਨਹੀਂ ਲੱਗਣੀ। ਪਰ ਆਪਾਂ ਨੂੰ ਤਾਂ ਇਤਰਾਜ਼ ਕਰਨਾ ਚਾਹੀਦਾ ਜੇ ਪਾਰਕ ਨਾ ਹੋਵੇ। ਮੌਸਮ ਬਹੁਤ ਵਧੀਆ, ਮੇਰਾ ਖਿਆਲ ਹੈ 5 ਤੋਂ 7 ਹਜ਼ਾਰ ਗੱਡੀ ਜੰਗ ਮੈਨਾਂ ਨੇ ਬਹੁਤ ਸੋਹਣੇ ਢੰਗ ਨਾਲ ਉਹ ਸਾਰਾ 100 ਤੋਂ ਉੱਪਰ ਏਕੜ ਨੂੰ ਡਿਵਾਈਡ ਕੀਤਾ। ਕੋਸ਼ਿਸ਼ ਕਰੋ ਜਿਹੜੀ ਸੰਗਤ ਟੈਰਾਬੋਨਾ ਰੋਡ ਤੋਂ ਆਉਂਦੀ ਆ ਉਹ ਪੀਜ ਰੋਡ ਤੋਂ ਆਓ, ਤੁਹਾਨੂੰ ਈਜ਼ਲੀ ਪਾਰਕ ਮਿਲ ਸਕਦੀ ਆ। ਉਨਾ ਹੀ ਟਾਈਮ ਲੱਗਣਾ, ਕਿਉਂਕਿ ਕੱਲ੍ਹ ਨੂੰ ਫਿਰ ਇਹੀ ਇਸ਼ੂ ਆਉਣਾ, ਕਾਲਾਂ ਆਉਣੀਆਂ। ਕਈ ਮੇਰੇ ਵੀਰ ਮੇਰੀਆਂ ਭੈਣਾਂ ਉਹ ਕਹਿੰਦੇ ਅੰਦਰ ਪਾਰਕ ਤਾਂ ਅਸੀਂ ਲਾਉਣ ਨਹੀਂ ਦਿੰਦੇ। ਦੈਟਸ ਨਾਟ ਟਰੂ। ਤੁਹਾਡੀਆਂ ਪਾਰਕਾਂ, ਤੁਹਾਡਾ ਗੁਰੂ ਘਰ, ਤੁਹਾਡੀ ਕਮੇਟੀ ਆ, ਸੰਗਤ ਸੁਪਰੀਮ ਆ। ਜਿਹੜੇ 4-5 ਦਿਨ ਆਪਾਂ ਰਲ ਕੇ ਪਿਆਰ ਨਾਲ, ਜੋ ਸਾਡੇ ਵੀਰਾਂ ਨੇ ਸੰਗਤ ਨੇ ਬਾਹਰੋਂ ਆਉਣਾ, ਉਹਨਾਂ ਨੂੰ ਗਲਬੱਕੜੀ ਪਾਉਣੀ ਆ, ਜੀ ਐਂ ਕਹਿਣਾ ਸਾਡਾ ਫਰਜ਼ ਬਣਦਾ। ਇਹ ਬਾਰ-ਬਾਰ ਬੇਨਤੀਆਂ, ਮੈਨੂੰ ਪਤਾ ਜਦੋਂ ਸਵੇਰ ਨੂੰ ਇਹ ਪ੍ਰੋਬਲਮ ਆਉਣੀ ਆ, ਕਾਲਾਂ ਫੇ ਆਉਣੀਆਂ। ਜਿਹੜੇ ਮੇਰੇ ਵੀਰਾਂ ਨੇ ਸਮਾਨ ਲਾ ਕੇ ਲੰਗਰ ਸ਼ੁਰੂ ਕਰਨਾ, ਜੇ ਉੱਥੇ ਕਾਰ ਖੜੀ ਆ ਲੰਗਰ ਕਿੱਦਾਂ ਛਕੂਗੇ? 8 ਤੋਂ 9 ਵੱਡੇ ਟੈਂਟ ਲੱਗੇ ਹੋਆ, ਉਹਨਾਂ ਥੱਲੇ ਲੰਗਰ ਬਣਨਾ, ਉਹਨਾਂ ਦੇ ਥੱਲੇ ਹੀ ਸੰਗਤ ਲਈ ਯੋਗ ਪ੍ਰਬੰਧ ਹੋਣਾ ਲੰਗਰ ਛਕਣ ਦਾ। ਇਹ ਸਾਰਾ ਪ੍ਰੋਗਰਾਮ ਤੁਸੀਂ ਕਰ ਰਹੇ ਆ। ਮੈਂ ਬਾਰ-ਬਾਰ ਕਹਿੰਦਾ ਹੁੰਦਾ, 5-7 ਬੰਦੇ ਕਮੇਟੀ ਦੇ ਕੁਝ ਨਹੀਂ ਕਰ ਸਕਦੇ। ਸੰਗਤ ਦਾ ਸਹਿਯੋਗ ਚਾਹੀਦਾ, ਜ਼ਰੂਰ ਸਹਿਯੋਗ ਦਿਓ। ਜੋ ਵੈਂਡਰ ਪਾਸ ਆ ਜਾਂ 300 ਤੋਂ ਵੱਧ ਜਿਹੜੀਆਂ ਦੁਕਾਨਾਂ ਆ, ਉਹਨਾਂ ਨੂੰ ਪਾਸ ਕੱਲ੍ਹ ਨੂੰ ਸ਼ਾਮ ਤਾਈਂ ਹਰਨੇਕ ਸਿੰਘ, ਜੋਗਾ ਸਿੰਘ ਤਿਆੜਾ, ਜਗਜੀਤ ਸਿੰਘ ਪਵਾਰ, ਇਹਨਾਂ ਤੋਂ ਤੁਸੀਂ ਪਾਸ ਲੈ ਸਕਦੇ ਆ। ਜੇ ਨਹੀਂ ਫੋਨ ਚੱਕਦਾ ਕੋਈ, ਸਾਨੂੰ ਫੋਨ ਕਰੋ, ਤੁਹਾਨੂੰ ਪਾਸ ਜ਼ਰੂਰ ਮਿਲਣਗੇ। ਬੱਸਾਂ ਦਾ ਜਿੱਦਾਂ ਪਤਾ ਹੀ ਹੈ ਕਿ ਰਿਵਰ ਵੈਲੀ ਹਾਈ ਸਕੂਲ ਤੋਂ ਸੰਡੇ ਵਾਲੇ ਦਿਨ 8 ਤੋਂ 6:30 ਤਾਈਂ ਬੱਸਾਂ ਚੱਲਣੀਆਂ। ਜਿਹੜੇ ਮੇਰੇ ਵੀਰ, ਸਾਡੀਆਂ ਮਾਤਾਵਾਂ ਨਹੀਂ ਐਡੀ ਦੂਰ ਆਉਣਾ ਮੰਗਦੇ, ਬੱਸ 'ਚ ਰਾਈਡ ਲੈ ਕੇ ਆਓ, ਬੱਸ ਦੇ ਵਿੱਚ ਵਾਪਸ ਜਾਓ। ਇਹ ਬਹੁਤ ਵਧੀਆ ਫੈਸਿਲਿਟੀ ਆ। ਜਿਹੜੇ ਫਲੋਟ ਆ, ਮੈਂ ਉਸ ਦਿਨ ਵੀ ਦੱਸਿਆ ਸੀ, ਫਲੋਟਾਂ ਵਾਸਤੇ ਇੱਕ ਫਾਰਮ ਭਰਨਾ ਪੈਣਾ। ਸਿਕਿਉਰਿਟੀ ਪੁਆਇੰਟ ਆਫ ਵਿਊ ਨਾਲ ਕਈ ਵਾਰ ਆਪਾਂ ਨੂੰ ਇੱਦਾਂ ਲੱਗਣ ਲੱਗ ਪੈਂਦਾ, ਯਾਰ ਐਤਕੀ ਸਿਕਿਉਰਿਟੀ ਕਿਉਂ ਜ਼ਿਆਦਾ ਕਰਦੇ, ਅੱਗੇ ਤਾਂ ਇੱਦਾਂ ਹੁੰਦੀ ਨਹੀਂ। ਮੈਂ ਇਸ ਪ੍ਰਬੰਧ ਦੇ ਵਿੱਚ 35-36 ਸਾਲ ਤੋਂ ਹਾਂ। ਅੱਜ ਬੜੀ ਕਲੀਅਰ ਤੁਹਾਨੂੰ ਗੱਲ ਦੱਸ ਦਿੰਦੇ ਆ। ਜਦੋਂ ਜੂਬਾ ਸਿਟੀ ਦੇ ਵਿੱਚ ਜਾਈਦਾ, ਉਹ ਸਾਡਾ ਰੂਟ ਐਤਕੀ ਉਹਨੇ ਘੱਟ ਕਰਨ ਦੀ ਟਰਾਈ ਕੀਤੀ, ਅਸੀਂ ਉਸ ਚੀਜ਼ ਦੀ ਫਾਈਟ ਕੀਤੀ, ਲੇਕਿਨ ਉਹਨੇ ਸਾਨੂੰ ਇਹ ਕਿਹਾ ਐਤਕੀ ਇਹ ਰੂਟ ਦੇਣੇ ਆ, ਨੈਕਸਟ ਈਅਰ ਆਪਾਂ ਨੂੰ ਬਹਿ ਕੇ ਗੱਲਬਾਤ ਕਰਨੀ ਪੈਣੀ ਆ। ਜੇ ਆਪਾਂ ਯੂਨਾਈਟ ਆ, ਇੱਕ ਬੋਲੀ ਆ ਸਾਡੀ, ਅਸੀਂ ਜਾ ਕੇ ਉੱਥੇ ਵਿਸਪਰਿੰਗ ਨਹੀਂ ਕਰਦੇ, ਸਾਨੂੰ ਕੋਈ ਨਹੀਂ ਲਾ ਨਹੀਂ ਸਕਦਾ।
ਇਹਨੂੰ ਪੁੱਟ ਨੂੰ ਬੰਦ ਕਰਕੇ ਰੱਖੋ। ਜੇ ਕੱਲੀ ਕੱਲੀ ਉਂਗਲ ਨਾਲ ਲੜਨਾ ਇਹ ਗੱਲ ਨਹੀਂ ਬਣਨੀ। ਬਿਲਡਿੰਗ ਬਾਹਰ ਬਣੀ ਆ, ਤੁਸੀਂ ਬਣਾਈ ਆ। ਬਿਲਡਿੰਗ ਵਾਸਤੇ ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਬਿਲਡਿੰਗ ਲਈ ਕੋਈ ਬੈਂਕ ਤੋਂ ਪੈਸਾ ਨਹੀਂ ਲਿਆ। ਬਿਲਡਿੰਗ ਲਈ ਅਜੇ ਪੈਸੇ ਹੋਰ ਚਾਹੀਦੇ ਆ। ਜਿਹਨੂੰ ਆਪਾਂ ਫ੍ਰੀ ਐਂਡ ਕਲੀਅਰ ਮੰਗਦੇ ਆ, ਜਿੱਦਾਂ ਬਜ਼ੁਰਗਾਂ ਨੇ ਸਾਨੂੰ 50 ਸਾਲ ਪਹਿਲਾਂ ਬਿਲਡਿੰਗ ਦਿੱਤੀ ਆ, ਆਪਾਂ ਨੂੰ ਆਪੋ ਆਪਣਾ ਯੋਗਦਾਨ ਪਾਉਣਾ ਚਾਹੀਦਾ। ਮੋਰਲੇ 4 ਦਿਨਾਂ ਦੇ ਵਿੱਚ ਆਪੋ ਆਪਣੀ ਸੇਵਾ ਜ਼ਰੂਰ ਕਰੋ, ਇਹ ਸਾਡੀ ਬੇਨਤੀ ਆ। ਬਹੁਤ ਗੱਲਾਂ ਕਈ ਵਾਰ ਲੱਗਦਾ ਭਈ ਐਤਕੀ ਉਹ ਵੀ ਤੈਂ ਇਹਨੀ ਖਾਲੀ ਛੱਡ ਲਿਆ, ਅਸੀਂ ਮੋਨੀਟਰ ਨਹੀਂ ਕਰ ਸਕੇ। ਸੰਗਤ ਨੇ ਪਿਛਲੇ ਸਾਲ ਕਿਹਾ ਵੀ ਬਹੁਤ ਵਧੀਆ ਕੀਤਾ ਤੁਸੀਂ ਸਕਰੀਨਾਂ ਲਾਤੀਆਂ। 2-4% ਸਾਡੇ ਵੀਰ ਇਹ ਵੀ ਆ, ਨਹੀਂ ਸਕਰੀਨਾਂ ਦੀ ਕੀ ਲੋੜ ਸੀ। ਸਾਨੂੰ ਮਨ ਬਣਾ ਕੇ ਆਪਣਾ ਦੱਸੋ, ਐਤਕੀ ਹਰ ਇੱਕ ਚੀਜ਼ ਨੂੰ ਬਾਤ ਕਰੋ। ਤੁਹਾਨੂੰ ਕੋਈ ਚੀਜ਼ ਗਲਤ ਲੱਗਦੀ ਹੈ ਸਾਨੂੰ ਮਿਲ ਕੇ ਦੱਸੋ, ਅਸੀਂ ਉਸ ਗੱਲ ਨੂੰ ਤੁਹਾਡੀ ਨੂੰ ਸੁਣਾਂਗੇ। ਪਰ ਲੇਕਿਨ 4 ਦਿਨ ਲਈ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਾਂ ਰਲ ਕੇ ਯੂਨਾਈਟ ਹੋ ਕੇ ਪਿਆਰ ਨਾਲ, ਜੋ ਸਾਡੇ ਵੀਰ ਭੈਣਾਂ ਥਰੂਆਊਟ ਅਮਰੀਕਾ ਦੂਜੀਆਂ ਕੰਟਰੀਆਂ ਤੋਂ ਆਉਣੇ ਆ, ਜੋ ਅਮਰੀਕਨ ਫਰੈਂਡਸ ਆ, ਜੋ ਅਮਰੀਕਨ ਕਮਿਊਨਿਟੀ ਆ, ਉਹਨਾਂ ਨੂੰ ਪੋਜ਼ਿਟਿਵ ਮੈਸੇਜ ਦਈਏ। ਸਿੱਖ ਇੱਕ ਰੱਬ ਵਿੱਚ ਬਲੀਵ ਕਰਦੇ ਆ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਆ, ਇਹ ਯੂਨਾਈਟਡ ਆ, ਇਹ ਹਰ ਇੱਕ ਦਾ ਭਲਾ ਮੰਗਦੇ ਆ, ਇਹ ਕਿਰਤ ਕਰਦੇ ਆ, ਬਣ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਿੰਜੇ ਸਿੰਘ ਦਸਾਂਝ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪ ਸੰਗਤਾਂ ਦੇ ਨਾਲ ਜੋ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ। ਗੱਲ ਕਰ ਰਹੇ ਸੀ ਨਵੰਬਰ ਨਸਲਕੁਸ਼ੀ ਦੀ। ਸਾਡੇ ਵਿੱਚ ਇੱਕ ਪਰਿਵਾਰ ਇੱਥੇ ਪਹੁੰਚਿਆ, ਉਹਨਾਂ ਦਾ ਨਾਮ ਜੋਰਾਵਰ ਸਿੰਘ। ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ 2-4 ਮਿੰਟ ਦੇ ਲਈ ਆਪ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਪਰਿਵਾਰ ਉਸ ਸਮੇਂ ਨਵੰਬਰ ਦੇ ਪਹਿਲੇ ਹਫ਼ਤੇ ਦਿੱਲੀ ਦੇ ਵਿੱਚ ਸੀ। ਇਹਨਾਂ ਨੇ ਉਹ ਸਾਰਾ ਜੋ ਨਸਲਕੁਸ਼ੀ ਦਾ ਸਾਕਾ ਸੀ ਉਹ ਆਪਣੇ ਪਿੰਡੇ 'ਤੇ ਹੰਢਾਇਆ। ਆਓ ਇਹਨਾਂ ਦੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦੇ ਵਿੱਚ ਬੈਠੀ ਜੁੜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਸਿੰਘ ਸਾਹਿਬ ਗਿਆਨੀ ਜੀ ਨੇ ਬਹੁਤ ਵਧੀਆ ਦੱਸਿਆ ਦਿੱਲੀ ਦੇ ਬਾਰੇ। ਦਿੱਲੀ ਜਲ ਰਹੀ ਸੀ। 31 ਤਰੀਕ ਸ਼ਾਮ ਤੋਂ ਦਿੱਲੀ ਜਲਣ ਲੱਗ ਗਈ ਸੀ, 3 ਤਰੀਕ ਤੱਕ ਜਲਦੀ ਰਹੀ, ਬਹੁਤ ਜਲੀ। ਆਪਣੀ ਅੱਖੀਂ ਦੇਖੀਆਂ। ਨਿੱਕੇ ਨਿੱਕੇ ਬੱਚੇ ਲੈ ਕੇ 9 ਦਿਨ ਤੱਕ ਬੰਦ ਰਹੇ ਅੰਦਰ। ਮੈਂ ਤੁਹਾਨੂੰ ਥੋੜ੍ਹੀ ਜਿਹੀ ਦੱਸਦਾ, ਜ਼ਿਆਦਾ ਲੰਬੀ ਦਾ ਆਪਣੇ ਪਰ ਟਾਈਮ ਵੀ ਨਹੀਂ ਹੈਗਾ। 31 ਤਰੀਕ ਨੂੰ ਮੈਂ ਪਾਰਲੀਮੈਂਟ ਦੇ ਵਿੱਚ ਸਟਰੀਟ ਦੇ ਵਿੱਚ ਨੌਕਰੀ ਕਰਦਾ ਤਾ। ਸੁਬਾਹ ਮੈਂ ਆਪਣਾ ਮੋਟਰਸਾਈਕਲ ਨਿਕਾਲ ਕੇ ਸਕੇਤ ਦੇ ਵਿੱਚ ਰਹਿੰਦਾ ਤਾ। ਮਾਲਵੀਆ ਨਗਰ ਨੂੰ ਹੋ ਕੇ ਹੌਸ ਖਾਤਰ ਹੋ ਕੇ ਅਸੀਂ ਆਉਂਦੇ ਤੇ ਆ ਕੇ 9:15 ਵਜੇ ਆ ਕੇ ਬੈਠੇ। ਜਦੇ ਖਬਰ ਆ ਗਈ ਸਾਡੇ ਟੈਲੀ ਪ੍ਰਿੰਟਰ ਤੇ ਵੀ ਇਹ ਕਾਂਡ ਹੋ ਗਿਆ। ਚਲੋ ਦਿਨ ਲੰਘਿਆ, ਖਬਰਾਂ ਚੱਲਦੀਆਂ ਰਹੀਆਂ, ਸਭ ਕੁਝ ਚੱਲਦਾ ਰਿਹਾ। ਸ਼ਾਮ ਨੂੰ 4 ਵਜੇ ਖਬਰ ਤਾਂ ਉਸੇ ਟਾਈਮ ਆ ਗਈ ਸੀ ਵੀ ਉਹ ਖਤਮ ਹੋ ਗਈ। ਪਰ ਇਹ ਜਿਹੜਾ ਮੀਡੀਆ ਤਾਂ ਨਾ, ਇਹ ਉਹਨੂੰ ਡਿਕਲੇਅਰ ਨਹੀਂ ਤਾਂ ਕਰ ਰਿਹਾ। ਇਹਦੇ ਵੀ ਕਈ ਕਾਰਨ ਹੁੰਦੇ ਆ ਸਰਕਾਰਾਂ ਦੇ। ਪਰ ਮੇਰੇ ਪਾਸ ਸਵਾਲ ਇਹ ਮੈਂ ਪੁੱਛਦਾ ਹਾਂ, ਦਿੱਲੀ ਦੇ ਵਿੱਚ 2 ਗੁਰਦੁਆਰੇ ਹੈ, ਸੀਸਗੰਜ ਸਾਹਿਬ ਔਰ ਰਕਾਬਗੰਜ ਸਾਹਿਬ। ਸੀਸਗੰਜ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ। ਕਿਹਦੇ ਵਾਸਤੇ ਸ਼ਹਾਦਤ ਹੋਈ? ਇੱਕ ਕੌਮ ਨੂੰ ਬਚਾਉਣ ਵਾਸਤੇ। ਔਰ ਰਕਾਬਗੰਜ ਗੁਰਦੁਆਰੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਸਕਾਰ ਕਰਿਆ ਗਿਆ। ਦੋਨੋਂ ਗੁਰਦੁਆਰਿਆਂ ਤੇ ਹਜੂਮ ਨੇ, ਉसी ਕੌਮ ਦੇ ਲੋਕਾਂ ਨੇ ਹਜੂਮ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ ਹਮਲਾ ਕਰਿਆ। ਡੀਸੀਪੀ ਪ੍ਰੇਰਾ ਚਾਂਦਨੀ ਚੌਂਕ ਦੇ ਵਿੱਚ ਤਾਂ ਉਹਨੇ ਕਹਿ ਤਾਰਾ ਵੀ ਤੁਸੀਂ ਗੁਰਦੁਆਰੇ ਦੇ ਲਾਗੇ ਨਹੀਂ ਲੱਗ ਸਕਦੇ, ਨਹੀਂ ਲੱਗਣ ਦਿੱਤੇ ਉਹਨੇ।
ਬੰਗਲਾ ਸਾਹਿਬ ਰਕਾਬਗੰਜ ਸਾਹਿਬ ਦੇ ਗਿਆਨੀ ਜੀ ਨੇ ਦੱਸਿਆ ਹੈ, ਬਿਲਕੁਲ ਸਹੀ ਗੱਲ ਦੱਸੀ ਹੈ। ਉੱਥੇ ਇੱਕ ACP ਡਿਪਿਊਟ ਹੋਇਆ ਤਾਂ ਉਹ ACP ਸਾਡੀ ਮਦਦ ਕਰਦਾ ਤਾ। ਕਮਲਨਾਥ ਤੀਨ ਮੂਰਤੀ ਭਵਨ ਦੇ ਵਿੱਚ ਬੈਠਾ ਇੰਦਰਾ ਗਾਂਧੀ ਦੇ ਕੋਲ, ਉੱਥੋਂ ਉੱਠਿਆ, ਉਹ ਉੱਥੋਂ ਆ ਕੇ ਰਕਾਬਗੰਜ ਗੁਰਦੁਆਰਾ ਜਾ ਕੇ ACP ਨੂੰ ਕਹਿੰਦਾ ਵੀ ਤੂੰ ਇਹਨਾਂ ਨੂੰ ਕਿਉਂ ਰੋਕਦਾ। ਇਹ ਕਮਲਨਾਥ ਉਹ ACP ਨੇ ਕਿਹਾ ਵੀ ਤੁਸੀਂ ਜਾਓ, ਤੁਸੀਂ ਆਪਣਾ ਉਹਦੇ ਕੋਲ ਬੈਠੋ, ਅਸੀਂ ਤੁਹਾਨੂੰ ਆਪਣਾ ਕੰਮ ਕਰਨ ਦਿਓ। 31 ਤਰੀਕ ਨੂੰ 4 ਵਜੇ ਮੈਂ ਪਾਰਲੀਮੈਂਟ ਤੋਂ ਨਿਕਲਿਆ, ਜਦ ਸਾਰੀਆਂ ਖਬਰਾਂ ਹੋ ਗਈਆਂ। ਨਿਕਲ ਕੇ ਜਦੋਂ ਮੈਂ ਜੋਰ ਬਾਗ ਦੇ ਕੋਲ ਤੇ ਨਿਕਲਿਆ, ਮੈਂ ਮੋਟਰਸਾਈਕਲ ਤੇ ਜਾ ਰਿਹਾ, ਮੈਂ ਸ਼ੀਸ਼ੇ ਤੇ ਸਭ ਕੁਝ ਦੇਖ ਰਿਹਾ। ਪਿੱਛੇ ਇੱਕ ਸਰਦਾਰ ਆ ਰਿਹਾ ਸਕੂਟਰ ਤੇ, 5-6 ਬੰਦੇ ਖੱਬੇ ਪਾਸੇ ਤੋਂ ਪਤਾ ਨਹੀਂ ਕਿੱਥੋਂ ਤੋਂ ਆ ਗਏ। ਉਹਨਾਂ ਨੇ ਆ ਕੇ ਉਹਦੇ ਗਲ ਦੇ ਵਿੱਚ ਟਾਇਰ ਪਾਤਾ, ਅੱਗ ਲਾਤੀ। ਮੈਂ ਉੱਥੋਂ ਨਿਕਲ ਗਿਆ, ਮੈਂ ਮੋਟਰਸਾਈਕਲ ਤੇਜ਼ ਕਰਕੇ ਸਿੱਧਾ ਹਾਊਸ ਖਾਸ ਨੂੰ ਗ੍ਰੀਨ ਪਾਰਕ ਨੂੰ ਹੋ ਕੇ ਸਕੇਤ ਚਲਾ ਗਿਆ। ਮੇਰੇ ਬੱਚੇ ਮੈਨੂੰ ਕਹਿੰਦੇ ਜਦ ਸਕੂਲ ਤੇ ਆਏ ਤੇ ਇਹ ਕਹਿੰਦੇ ਡੈਡੀ ਅਸੀਂ ਬੜੀ ਚਿੰਤਾ ਕਰਦੇ ਤੇ ਇਸ ਤਰ੍ਹਾਂ ਹੋ ਗਿਆ, ਤੁਸੀਂ ਆ ਗਏ ਠੀਕ ਹੈ। ਮੈਂ ਕਿਹਾ ਹਾਂ ਆ ਗਏ। ਉਹਦੇ ਬਾਅਦ 31 ਤਰੀਕ ਰਾਤ ਨੂੰ ਹੀ ਸ਼ਾਮ ਨੂੰ ਇਹਨਾਂ ਨੇ ਡਿਕਲੇਅਰ ਤਾਂ ਪਹਿਲਾਂ ਹੀ ਹੋ ਚੁੱਕਿਆ ਤਾਂ। ਪਾਕਿਸਤਾਨ ਦੀ ਏਜੰਸੀ ਨੇ BBC ਨੇ ਪਹਿਲਾਂ ਹੀ ਕਹਿ ਦਿੱਤਾ ਤੇ ਗੱਲ ਇਹ ਸਾਡੀ ਹਿੰਦੁਸਤਾਨ ਦੀ ਗਵਰਨਮੈਂਟ 6:05 ਤੇ TV ਤੇ ਖਬਰ ਦਿੱਤੀ ਜਦ ਸ਼ਾਮ ਹੋ ਗਈ। ਪਰ ਉਹਦੇ ਬਾਅਦ ਅੱਜ ਮੈਂ ਇੱਕ ਗੱਲ ਆਪਣੇ ਮਨ ਤੇ ਕੱਢ ਰਿਹਾ, ਸਾਡਾ ਕਸੂਰ ਕਿਆ ਤਾ ਉੱਥੇ? ਕੋਈ ਮੈਨੂੰ ਦੱਸੇ ਸਾਡਾ ਕਸੂਰ ਕਿਆ ਤਾ? ਸਾਡਾ ਕਸੂਰ ਰਹੀ ਤਾਂ ਵੀ ਅਸੀਂ ਸਿੱਖ ਹੈ। ਦੂਆ ਕਸੂਰ ਸਾਡਾ ਇਹ ਤਾਂ ਵੀ ਅਸੀਂ ਦਿੱਲੀ ਰਹਿੰਦੇ ਹਾਂ, ਕਿ ਦਿੱਲੀ ਸਾਡੀ ਨਹੀਂ ਹੈ। ਇਹ ਗੱਲਾਂ ਬਕਾਰੋ ਦੇ ਵਿੱਚ ਵੀ ਹੋਇਆ, ਦਿੱਲੀ ਦੇ ਵਿੱਚ ਵੀ ਹੋਇਆ। ਸ਼ਾਮ ਨੂੰ ਦੂਏ ਦਿਨ ਰਾਤ ਨੂੰ ਅਸੀਂ ਆਪਣਾ ਥੋੜਾ ਬਚਾਓ ਕਰ ਲਿਆ ਕਿਸੇ ਤਰੀਕੇ ਨਾਲ ਕਰਕੇ। ਦੂਏ ਦਿਨ ਉੱਤੇ ਚੜ ਕੇ ਦੇਖਿਆ ਮਾਲਵਿਆ ਨਗਰ ਦਾ ਗੁਰਦੁਆਰਾ ਜਲ ਰਿਹਾ ਹੈ, ਸਕੇਤ ਦਾ ਗੁਰਦੁਆਰਾ ਜਲ ਰਿਹਾ, ਧੂੰਆਂ ਉੱਠ ਰਿਹਾ ਹੈ। ਇਹ ਹਜ਼ੂਮ ਕੌਣ ਤਾ? ਕਿਹੜਾ ਧਰਮ ਦੇ ਲੋਕ ਤੇ ਇਹ? ਤੁਸੀਂ ਸੋਚੋ ਵੀ ਕੌਣ ਤੇ ਇਹ? ਮੈਂ ਕਿਹਦਾ ਨਾਂ ਨਹੀਂ ਲੈਂਦਾ। ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦਾ ਨੀਂਹ ਰੱਖੀ, ਪੱਥਰ ਰੱਖਿਆ, ਜਾਪ ਕਰਿਆ ਸਤਨਾਮ ਦਾ। ਗੁਰੂ ਅਰਜਨ ਦੇਵ ਜੀ ਨੇ ਤਤੀ ਤਵੀ ਤੇ ਬੈਠ ਕੇ ਬਾੜ ਕਰਤੀ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੁੱਤਰਾਂ ਦਾ ਖੂਨ ਡੋਲ ਕੇ ਸਿੱਖੀ ਦਾ ਬੂਟਾ ਲਾਤਾ। ਅੱਜ ਆ ਸਿੱਖੀ ਦਾ ਬੂਟਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤਰਾਂ ਦਾ ਖੂਨ ਪਾ ਕੇ ਲਾਇਆ। ਇਹ ਸਾਡਾ ਹੋ ਗਿਆ। ਬੜੇ ਦਿਨ ਬੁਰੇ ਕੱਟੇ, ਇੰਨਾ ਜ਼ਿਆਦਾ ਟਾਈਮ ਵੀ ਨਹੀਂ ਹੈ, ਕਿਤੇ ਫੇਰ ਗੱਲ ਕਰਾਂਗੇ। ਇੱਕ ਗੱਲ ਕਰਨੀ ਚਾਹੁੰਦਾ, ਬਲੂ ਸਟਾਰ ਆਪਰੇਸ਼ਨ ਕਿਉਂ ਹੋਇਆ? ਅੱਜ ਮੈਂ ਤੁਹਾਨੂੰ ਦੱਸਦਾ ਜਿਹੜਾ ਮੈਨੂੰ ਪਤਾ ਹੈ। ਮੈਂ ਕਿਸੇ ਬਹੁਤ ਜਗ੍ਹਾ ਇੰਪੋਰਟੈਂਟ ਜੌਬ ਤੇ ਤਾਂ ਰਸ਼ੀਆ ਦੀ KGB ਨੇ ਇਹ ਰਿਪੋਰਟ ਦਿੱਤੀ ਵੀ ਜੇ ਤੁਸੀਂ 6 ਜੂਨ ਨੂੰ ਉੱਥੇ ਇਕੱਠ ਹੋਣ ਦੇ ਦਿੱਤਾ, ਉੱਥੇ ਇਹਨਾਂ ਨੇ ਖਾਲਿਸਤਾਨ ਡਿਕਲੇਅਰ ਕਰ ਦੇਣਾ। ਜੇ ਖਾਲਿਸਤਾਨ ਇੱਕ ਵਾਰੀ ਡਿਕਲੇਅਰ ਹੋ ਜਾਂਦਾ, ਇੱਕ ਵੀ ਕੰਟਰੀ ਉਹਨੂੰ ਕਰ ਦੇਵੇ, ਉਹ ਕੰਟਰੀ ਬਣ ਜਾਣਾ ਤਾਂ। ਜੇ ਪਾਕਿਸਤਾਨ ਡਿਕਲੇਅਰ ਮੰਨ ਲੈਂਦਾ ਕਰਦਾ ਪਰ ਉਹ ਨਹੀਂ ਹੋਇਆ। ਉਹ ਪਹਿਲੇ ਇਹ ਰਿਪੋਰਟ ਦੀ ਇਸ ਕਰਕੇ ਦਰਬਾਰ ਸਾਹਿਬ ਦੇ ਹਮਲਾ। ਅਸੀਂ ਬੜੇ ਨਿੱਕੇ ਬੱਚੇ ਤੇ ਬੜੀ ਮੁਸ਼ਕਿਲ ਨਾਲ ਬਚਾ ਕੇ ਇੱਥੇ ਆਏ ਹੋਏ, ਬੈਠੇ ਨੌਕਰੀ ਕਰੀ ਹੈ, ਗੁਲਾਮੀ ਕਰੀ ਹੈ ਹਿੰਦੁਸਤਾਨ ਦੀ। ਪਰ ਹਿੰਦੁਸਤਾਨ ਨੇ ਸਾਡੇ ਨਾਲ ਬਹੁਤ ਟੱਕਰ ਕਰੀ, ਸਾਡੀ ਕੌਮ ਦੇ ਨਾਲ ਕਰਿਆ, ਮੇਰੀ ਸਿੱਖ ਕੌਮ ਦੇ ਨਾਲ ਕਰਿਆ, ਮੇਰੀਆਂ ਬੀਬੀਆਂ ਭੈਣਾਂ ਨਾਲ ਕਰਿਆ, ਮੇਰੇ ਸਾਰੇ ਧਰਮ ਦੇ ਨਾਲ ਕਰਿਆ। ਹੁਣ ਵੀ ਇਹ ਬਹੁਤ ਵਧੀਆ ਗੱਲਾਂ ਕਰਦੇ ਆ ਸਿੱਖ ਸਾਹਿਬ, ਇਹ ਸਿੱਖ ਧਰਮ ਦੀਆਂ ਬਹੁਤ ਉੱਚੀਆਂ ਗੱਲਾਂ ਕਰਦੇ ਆ, ਸਾਨੂੰ ਸਮਝਣਾ ਚਾਹੀਦਾ। ਜੇ ਅਸੀਂ ਨਹੀਂ ਸਮਝेंगे, ਅਸੀਂ ਬੱਚੇ ਕਿਹੜੇ ਬੰਦਿਆਂ ਵਾਲਿਆਂ ਦੇ ਪਿੱਛੇ। ਮੈਂ ਹੱਥ ਬਣ ਕੇ ਬੇਨਤੀ ਕਰਦਾ, ਹੱਥ ਬਣ ਕੇ ਬੇਨਤੀ, ਇਹਨਾਂ ਦੀ ਗੱਲ ਦੀ ਤਵੱਜੋ ਦਿਓ। ਇਹ ਬਹੁਤ ਸੋਚ ਸਮਝ ਕੇ ਗੱਲ ਕਰਦੇ ਆ। ਇਹ ਕਿਸੇ ਦੀ ਪੱਖਪਾਤ ਦੀ ਗੱਲ ਨਹੀਂ ਕਰਦੇ, ਇਹ ਧਰਮ ਦੀ ਗੱਲ ਕਰਦੇ ਆ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੁੱਤਰਾਂ ਦਾ ਖੂਨ ਪਾਇਆ, ਤਾਂ ਪੁੱਤਰਾਂ ਨੇ ਕਿਹਾ ਹੈ, ਤਾਂ ਅਸੀਂ ਪੱਗਾਂ ਬੰਨੀ ਬੈਠੇ ਆ, ਨਹੀਂ ਪੱਗਾਂ ਨਹੀਂ ਤੇ ਬੰਨਦੇ। ਚਲੋ ਮੈਂ ਹੁਣ ਇੰਨੀ ਤੋਂ ਤੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ ਸਾਹਿਬ ਭਾਈ ਜੋਰਾਵਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪਣੇ ਵਿਚਾਰ ਆਪ ਸਾਂਝੇ ਨਾਲ ਸਾਂਝੇ ਕੀਤੇ। ਟਾਈਮ ਤਾਂ ਹੈ ਸਾਡਿਆਂ ਜਥਿਆਂ ਦਾ, ਪਰ 2 ਮਿੰਟ ਲਈ ਇੱਕ ਬੱਚੀ ਆ ਛੋਟੀ ਜਿਹੀ, ਉਹ ਹਰ ਰੋਜ਼ ਜੋਰਾਵਰ ਤੋਂ ਆਉਂਦੀ ਆ, ਉਹ ਲੇਟ ਹੋ ਜਾਂਦੀ, ਪਰ ਸਾਡੇ ਕੋਲ ਟਾਈਮ ਨਹੀਂ ਰਿਹਾ। ਪਰ 2 ਮਿੰਟ ਲਈ ਅਸੀਂ ਉਸ ਬੱਚੀ ਦਾ ਇੱਕ ਸ਼ਬਦ ਜ਼ਰੂਰ ਸਰਵਣ ਕਰਨਾ। ਬੱਚੀ ਸਿਮਰਨ ਕੌਰ, ਹੁਣ ਮੈਂ ਬੇਨਤੀ ਕਰਦਾ ਕਿ ਪੁੱਤ ਸਟੇਜ 'ਤੇ ਆ ਜਾਓ। ਇਹ ਬੱਚੇ ਸਾਡਾ ਫਿਊਚਰ ਆ। ਜੇ ਅਸੀਂ ਇਹਨਾਂ ਨੂੰ ਸਟੇਜਾਂ ਤੋਂ ਟਾਈਮ ਨਹੀਂ ਦੇਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਕੀਰਤਨ ਦੇ ਨਾਲ ਸਿੱਖ ਇਤਿਹਾਸ ਨਾਲ ਨਹੀਂ ਜੁੜ ਸਕਦੇ। ਉਸ ਉਪਰੰਤ ਸਾਡੇ ਜੋ ਕੀਰਤਨੀ ਜਥੇ ਪਹੁੰਚੇ ਨੇ, ਆਪ ਸੰਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। अरदास करी प्रभु आपने आगे, अरदास करी प्रभु आपने आगे। सुन सुन जी माँ तेरी बाणी, सुन सुन जी माँ तेरी बाणी, अरदास करी प्रभु आपने आगे, अरदास करी प्रभु आपने आगे। तुद चित आवे महानंदा, जिस विसरे सो मर जावे, जिस विसरे सो मर जावे। दयाल होवे जिस ऊपर करते, सो तुद सदा तेरा वे, जिस विसरे सो मर जावे। सुन सुन जी माँ तेरी बाणी, सुन सुन जी माँ तेरी बाणी, अरदास करी प्रभु आपने आगे, अरदास करी प्रभु आपने आगे। चरण दूर तेरे जानकी हो, तेरे दर्शन को वल जा तेरे दर्शन को बल जाई। अमृत बचन हृदय थारी, तऊ कृपा ते संग पाही, तऊ कृपा ते संग पाई।
सुन जी माँ तेरी बाणी, सुन सुन जी माँ तेरी वाणी। अरदास करी प्रभु अपने आगे, अरदास करी प्रभु अपने आगे। अंतर की गात तुद पे सारी, तुद जे वड अविर न कोई, तुद जे वड अविर न कोई। जिसनु लाए लहसो लागे, भगत तुहारा सोही, भगत तुहारा सोई। सुन सुन जी माँ तेरी बाणी, सुन सुन जी माँ तेरी बाणी। अरदास करी प्रभु अपने आगे, अरदास करी प्रभु अपने आगे। तू कर जोड़ मांगो एक दाना, साहिब टूटे पामा, साहिब टूटे पामा। सास सास नानक राधे, आठ पहर गुण गा आठ पहर गुण गा सुन सुन जी माँ तेरी बाणी, सुन सुन जी माँ तेरी वाणी। अरदास करी प्रभु अपने आगे, अरदास करी प्रभु अपने आगे। मेरे साहिब मेरे साहिब तू मैं मानने मानी, तू मैं मानने मानी। सुन सुन जी माँ तेरी वाणी, सुन सुन जी माँ तेरी
अरदास करी प्रभु आपने आगे अरदास करी प्रभु आपने आगे प्रभु आपने आगे प्रभु आपने आगे। वाहिगुरु जी का खालसा वाहिगुरु जी की फतेह। ਬੱਚੀ ਸਿੰਧੂ ਨੂੰ ਕੌਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪ ਸੰਗਤਾਂ ਨੂੰ ਸ਼ਬਦ ਸਰਵਣ ਕਰਾਇਆ। ਕਈਆਂ ਦਿਨਾਂ ਤੋਂ ਇਹ ਬੱਚੀ ਆ ਰਹੀ ਸੀ ਪਰ ਲੇਟ ਹੋ ਜਾਂਦੇ ਸੀ, ਔਰਾਬਲ ਤੋਂ ਆਉਂਦੇ ਨੇ, ਤੇ ਇਹਦੇ ਮਾਪਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਕੀਰਤਨ ਦੇ ਨਾਲ ਜੋੜਿਆ। ਆਓ ਦਾਸ ਬੇਨਤੀ ਕਰਦਾ ਭਾਈ ਸਰਬਜੀਤ ਸਿੰਘ ਜੀ ਰੰਗੀਲਾ, ਭਾਈ ਖੇਮ ਸਿੰਘ ਜੀ ਪ੍ਰੇਮੀ, ਭਾਈ ਅਮਰੀਕ ਸਿੰਘ ਜੀ ਗੁਰਦਾਸਪੁਰੀ ਆਪ ਸੰਗਤਾਂ ਨੂੰ 9:10 ਤੱਕ ਸ਼ਬਦ ਕੀਰਤਨ ਸਰਵਣ ਕਰਾਉਣਗੇ। ਆਓ ਜਥਿਆਂ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ ਸਾਹਿਬ ਜੀਓ। ਮੈਂ ਨਹੀਂ किछ हों नाही कछया है ना मोरा आसर लजा राख दे सदना जन तोरा
सदना जन तोरा धनासरी भल्ला चौथा धन गुरु रामदास जियो जप मन सतनाम सदा सतनाम जप मन सतनाम सदा सतनाम जप मन सतनाम सदा सतनाम जप मन सतनाम सदा जपो जी जप मन सतनाम सदा सतनाम जप मन सतनाम हलत पलत मोखयो जल वही है नित ध्याये हर पुरख नरेंद्रना जप मन सतनाम सदा सतनाम जप मन सदा सतनाम जप मन हलत पलत मुकयो जल होई नित ध्याये हर पुरख नरेंद्रना जप मन सदा सतनाम जप मन इच्छा पूरक सर्व सुख दाता हार दाता हार जब बस है देना सो ऐसा हर ध्याये मेरे जियाड़ सो ऐसा हर ध्याये सर्व सुख पावे मेरे मना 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 जप मन सतनाम सदा सतनाम जप मन सतनाम जप मन पलत पलत चल होइए नित जाइए यार पुरख नरेंद्रना नरेंद्रना जप सदा सतनाम जप मन सतनाम जप मन जप मन जप मन मन जप मन जप मन जप मन जप मन जप जप मन सतनाम सदा सतनाम जप हलत पलत मुख होई है हलत नित ध्याये हर पुरख नरेंद्रना जप मन सतनाम सदा सतनाम जप मन सतनाम जय हर सिमरन भया के बट पागी हर जपना बट पागी हर जप जन नानक का गुर ए मत दीनी जन नानक का गुर ए जप हर भव जल
तरना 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 जप मन सतनाम सदा सतनाम जप मन सतनाम सदा सतनाम जप मन जब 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 मन जप मन जप मन जप मन जप मन जप मन जप मन सतनाम सदा सतनाम जप मन सतनाम सदा सतनाम जप मन सतनाम जप मन नाम जप मन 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 सतनाम सदा सतनाम जप मन सतनाम सदा सतनाम जप मन जप मन सतनाम सदा सतनाम। नाम बिना नहीं जीवे जा जाए, नाम बिना नहीं जीवे जा वटे पाग गुरमुख हर पाए, वटे पाग गुरमुख हर पाए, नाम बिना नहीं जीवे जाए, नाम बिना मेरा मन तन प्रेम नाम आधार, मेरा मन तन प्रेम नाम आधार, नाम जपी नाम सुख सार, नाम जपी नाम सुख सार,
नाम बिना नहीं जीवया जाए, नाम बिना नहीं जीवया वडे पाग गुरमुख हर पाए, वडे पाग गुरमुख हर पाए, नाम बिना नहीं जीवया जाए, नाम बिना नाम जपो मेरे साजन सैना, नाम जपो मेरे मेरे साजन सैना, नाम जपो मेरे साजन सैना, नाम बिना मैं अवर ना कोई, वडे गुरमुख हर लेना, नाम बिना नहीं जीवया जाए, नाम बिना नहीं जीवया जाए, वडे पाग गुरमुख हर पाए, वडे पाग गुरमुख हर पाए, जपो नाम बिना नहीं जीवया जाए, नाम बिना बिना नाम बिना नहीं जीवया जाए, नहीं जीवया जाए, वडे पाग गुरमुख हर पाए, वडे पाग गुरमुख हर पाए,
नाम बिना नहीं जीवया नाम बिना नहीं जीवया जाए नाम बिना नामहीन कालक मुख माया नाम बिन जी नाम हीन कालक मुख माया नाम बिना त्रिग त्रिग जीवाया नाम बिना त्रिग त्रिग जीवा नाम बिना नहीं जीवया जाए नाम बिना नहीं जीवया जाए वडे पाग गुरमुख हर पाए वडे पाग गुरमुख हर पाए नाम बिना नहीं जीवया नाम बिना वड्डा वड्डा हार पाग कर वड्डा वड्डा हार पाग कर पाया नानक गुर मोख नाम दिवाया नानक गुरमुख नाम दिवाया नाम बिना नहीं जीवया जाए नाम बिना नहीं जीवया जाए वटे पाग गुरमुख हर पाए बड़े पाग
गुरमुख हर पाए नाम बिना नहीं जीवे जाए नाम बिना नहीं जीवे जाए नाम बिना बार बार हुक्मनामे आ रहे सन कि ये शब्द जरूर सुनाओ। ये शब्द सत्संगत चार प्रकार दे कौंस बड़े प्रकार दे हैं, पर इस शब्द नू जो बनया गया दास ने इसकी जो कंपोजिशन बनाई वो चार कौंस ने इकट्ठे करके एक कंपोजिशन बनी है। पहला है जो कौंस, दूसरा है मद कौंस, तीसरा है चंद्र कौंस ते चौथा है माल कौंस। ये चार प्रकार दे कौंस हैं जिन्हां विच ये बंदिश कंपोजिशन मैनूं हुक्म हो रहा सी कि जरूर सुनाओ, क्योंकि अक्सर गुरु करके कीर्तनी प्यार वाले इन्हां बंदिशां नूं सुणदे रहिंदे हन यूट्यूब ते अक्सर ये हन। आओ आपां जिहड़ा प्रकरण शुरू कीता है नाम सिमरन दा उसे नूं अगे तोड़दे होए अगला शब्द भी आओ सारे प्यार सहित, कोई भी रसना खाली ना रवे। नाम बिना आपा जिथों आरंभ किया सी जप मन सतनाम सदा सतनाम, हलत पलत मुख उजल होई है, नित ध्याइए हर पुरख नरिंजना। फिर अगला शब्द गुरु रामदास पातशाह जी का, नाम बिना नहीं जीवे आ जाए, वडे भाग गुरमुख हर पाए। सतगुर सच्चे पातशाह धन गुरु अर्जन साहब जी महाराज जी का पावन पवित्र शब्द, नाम बिना कहो को तरिया। भाई दस सतगुर दे नाम तो बिना किसी दी मुक्ति हो सकती है, बिन सतगुर कैसे पार परिया। बिना गुरु तो किसी दा पार उतारा हो सकता है। आओ सारे पढ़िए प्यार सहित, कोई रसना खाली ना रहे। नाम बिना नाम बिना कहो को तरिया, बिन सतगुर कैसे पार परिया। पढ़ो जी, बिन सतगुर कैसे पार परिया। नाम बिना कहो को तरिया, बिन सतगुर कैसे पार परिया। बिन सतगुर कैसे पार
बिन बाजे कैसो नृत्यकारी, बिन कंठे कैसे गावन हारी। बिन बाजे कैसो नृत्यकारी, बिन कंठे कैसे गावन हारी। सील बिना कैसे बजे रबाब, सील बिना कैसे बजे रबाब। नाम बिना बिरथे सब काज, नाम बिना कहो को करया। बिन सतगुर कैसे पार परया, बिन सतगुर कैसे पार परया। ਆਰੰਭਤਾ ਦੀਆਂ ਜਿਹੜੀਆਂ ਪੰਕਤੀਆਂ ਨੇ ਦਾਸ ਉਹਦੇ ਅਰਥ ਕਰ ਦਿੰਦਾ ਹੈ। ਬਿਨ ਬਾਜੈ ਕੈਸੋ ਨਿਰਤਕਾਰੀ। ਨਿਰਤਕਾਰ ਦੀ ਕਹਿੰਦੇ ਨੇ ਨੱਚਣਾ। ਬਿਨ ਬਾਜੇ ਭਾਵ ਸੰਗੀਤ, ਸੰਗੀਤ ਨਾ ਹੋਵੇ, ਤਾਲ ਨਾ ਹੋਵੇ, ਬੀਟ ਨਾ ਹੋਵੇ, ਨੱਚਿਆ ਨਹੀਂ ਜਾਂਦਾ। ਪਹਿਲਾ ਐਗਜ਼ਾਮਪਲ ਸਤਿਗੁਰੂ ਜੀ ਦਾ, ਬਿਨ ਬਾਜੈ ਕੈਸੋ ਨਿਰਤਕਾਰੀ। ਅਗਲਾ ਐਗਜ਼ਾਮਪਲ, ਬਿਨ ਕੰਠੇ ਕੈਸੇ ਗਾਵਨ ਹਾਰੀ। ਗਲਾ ਨਾ ਹੋਵੇ, ਸਤਿਗੁਰ ਕਹਿੰਦੇ ਨੇ ਗਾਇਆ ਨਹੀਂ ਜਾ ਸਕਦਾ, ਤੂੰ ਗਾਏਗਾ ਨਹੀਂ। ਤੀਸਰਾ ਐਗਜ਼ਾਮਪਲ, ਜ਼ੀਲ ਬਿਨਾ, ਜੱਜੇ ਵਿੱਚ ਬਿੰਦੀ ਲੱਗੇਗੀ, ਇਹ ਫਾਰਸੀ ਦਾ ਲਫ਼ਜ਼ ਹੈ। ਜ਼ੀਲ, ਜ਼ੀਲ ਕਹਿੰਦੇ ਨੇ ਤੰਦ ਨੂੰ, ਜਿਹੜੀ ਰਬਾਬ ਦੇ ਉੱਤੇ ਲੱਗੀ ਹੁੰਦੀ। ਜ਼ੀਲ ਬਿਨਾ ਕੈਸੇ ਬਜੇ ਰਬਾਬ। ਹੁਣ ਤੰਦ ਨੂੰ ਲਾ ਦਈਏ, ਭਾਵ ਸਟ੍ਰਿੰਗ ਲਾ ਦਈਏ। ਮੈਂਡੋਲਿਨ ਵੱਜ ਰਹੀ ਹੈ ਤੁਹਾਡੇ ਸਾਹਮਣੇ, ਇਹਦੇ ਉੱਤੋਂ ਤਾਰਾਂ ਲਾ ਦਈਏ, ਭਾਵ ਸਟ੍ਰਿੰਗ ਲਾ ਦਈਏ। ਸਟ੍ਰਿੰਗ ਵਾਲੇ ਬੜੇ ਇੰਸਟਰੂਮੈਂਟ ਨੇ, ਵਾਇਲਨ ਹੈ, सरंगी है, रबाब है, मैंडोलिन है, सितार है, गिटार है, वीणा है। ये सारे स्ट्रिंग वाले इंस्ट्रूमेंट ने। हुण इन्हां उत्तों भाव आपां तारां ला दईए ते फिर आखिए भी इहदे विचों कोई आवाज़ निकल आए ते बहुत मुश्किल है। सत संगत पॉसीबल नहीं। 3 उदाहरण, 3 एग्जाम्पल सतगुर सानू दे के समझा रहे ने। कहते ने जिवें बिना साजा, बिना बीट, बिना ताल दे नचिया नहीं जाता, गला ना होवे गाया नहीं जा सकता। झील ला दईए, तंदा ला दईए, रवाब विचों आवाज़ नहीं आ सकती। ते अगली पंक्ति विच सतगुरु निस्तारा करके साडे ते कृपा कर रहे ने। बिन बाजे कैसो निरतकारी, बिन कंठे कैसे गावन हारी। झील बिना कैसे बजे रबाब, झील बिना कैसे बजे रबाब। सारे आखो, नाम बिना बिरथे सब काज, नाम बिना कहो को करया। बिन सतगुर कैसे पार परिया, बिन सतगुर कैसे पार परिया। नाम बिना, नाम बिना, नाम बिना।
सरवना कहाँ को सुनता बिन नेत्रा। वाहिगुरु बिन सरवना कहाँ को सुनता बिन जेहबा कहाँ को बकता। बिन सरवना कहाँ को सुनता बिन नेत्रा कहाँ को देखै। नाम बिना नर कहीं न लेखै। नाम बिना कहो पाओ तरिया। बिन सतगुर कैसे पार परेया। सारे कृपा करो बिन सतगुर। नाम बिना नाम बिना नाम बिना। बिन जेहबा कहाँ को बकता बिन सरवना कहाँ को सुनता। बिन जेहबा कहाँ को बकता बिन सरवना कहाँ को सुनता। बिन नेत्रा कहाँ को देखै। बिन नेत्रा कहाँ को देखै। नाम बिना नर कहीं न लेखै। नाम बिना कहो पाओ तरिया। बिन सतगुर कैसे पार परे। बिन सतगुर कैसे पार परे। नाम बिना नाम बिना नाम बिना। बिन विद्या कहाँ को पंडित। बिन अमरै कैसे राज मंडत। बिन विद्या कहाँ कोई पंडित। बिन अमरै कैसे राज मंडत। बिन बूझे कहाँ मन ठहराना। बिन बूझे कहाँ मन ठहराना। नाम बिना सब जग बोराना। नाम बिना कहो को तरिया। बिन सतगुर कैसे पार परेया। बिन सतगुर पार परेया। नाम बिना नाम बिना नाम बिना। बिन बैराग कहाँ बैरागी। बिन हो त्याग कहाँ को त्यागी। बिन बैराग बिन बैराग बिन बैराग
बिन बैराग कहाँ बैरागी, बिन हो त्याग कहाँ को त्यागी। बिन बैराग कहाँ बैराग, बिन हो त्याग कहाँ को त्याग। बिन बस पंच कहाँ मन चूरे, बिन बस पंच कहाँ मन चूरे। नाम बिना सद सत ही चूरे, नाम बिना कहो कौन तरया। बिन सतगुर कैसे पार परया, बिन सतगुर नाम बिना, नाम बिना, नाम बिना। बिन गुर दीखिया कैसे ज्ञान, बिन पेखे कहो कैसो ध्यान। बिन गुर दीखिया कैसे ज्ञान, बिन पेखे कहो कैसो ध्यान। बिन पै कथनी सर्व विकार, बिन पै कथनी सर्व विकार। कौ नानक दर का विचार, जपो नाम बिना कहो को तरया। बिन सतगुर कैसे पार परे, नाम बिना कहो कौन तरया। बिन सतगुर कैसे पार परया, बिन सतगुर नाम बिना, नाम नाम बिना, नाम बिना कहो को तरया। नाम बिना कहो को तरया, बिन सतगुर कैसे पार परया। बिन सतगुर कैसे पार परया। नाम बिना, नाम बिना, नाम बिना कहो को तरया। बिन सतगुर कैसे पार परया। आओ हुण बड़े प्यार सहित सत्कारयोग भाई साहब भाई खेम सिंह जी प्रेमी गुरु शब्द द्वारा
ਨਿਹਾਲ ਕਰਨਗੇ। ਉਹਨਾਂ ਤੋਂ ਬਾਅਦ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਗੁਰਦਾਸਪੁਰੀ ਉਹ ਗੁਰੂ ਸ਼ਬਦ ਨਾਲ ਆਪ ਜੀ ਨੂੰ ਨਿਹਾਲ ਕਰਨਗੇ। ਸਰਬਤ ਦਾ ਧੰਨਵਾਦ। ਸਾਰੇ ਅਸੀਸ ਬਖਸ਼ੋ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਚਰਨਾਂ ਵਿੱਚ ਹਾਜ਼ਰੀਨ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਆਪ ਸਰਬ ਬੜੇ ਵੱਡੇ ਭਾਗਾਂ ਵਾਲੇ ਹੋ। ਲੰਬੇਰੇ ਸਮੇਂ ਤੋਂ ਗੁਰੂ ਚਰਨਾਂ ਵਿੱਚ ਬੈਠ ਕੇ ਗੁਰੂ ਹਰਜਸ ਆਪ ਜੀ ਸਰਵਣ ਕਰ ਰਹੇ ਹੋ। ਬਾਬਾ ਬੋਲਣਾ ਕਿਆ ਕਹੀਐ, ਜੈਸੇ ਰਾਮ ਨਾਮ ਰਬ ਰਹੀ ਹੈ। ਉਸ ਵਾਹਿਗੁਰੂ ਪਿਤਾ ਪਰਮੇਸ਼ਰ ਦੇ ਬੋਲ ਆਪ ਜੀ ਆਪਣੇ ਸਰਵਣਾ ਰਾਹੀਂ ਸੁਣ ਕੇ ਆਪਣੇ ਹਿਰਦੇ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹੋ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਹਾਨ ਪਵਿੱਤਰ ਬਾਣੀ ਜਿਹੜੀ ਕਿ ਇਹੋ ਉਪਦੇਸ਼ ਕਰਦੀ ਹੈ, ਜੇਕਰ ਬੋਲਣਾ ਹੈ ਬੋਲੋ ਜਸ ਜੇਬਾ ਦਿਨ ਰਾਤ। ਇਸ ਜੇਬਾ ਦੇ ਨਾਲ ਅਸੀਂ ਪ੍ਰਭੂ ਦੀ ਕੀਰਤੀ ਕਰੀਏ, ਉਹਦਾ ਨਾਮ ਸਿਮਰਨ ਕਰੀਏ। ਜੇਕਰ ਅਸੀਂ ਹੋਰ ਨਿੰਦਿਆ ਚੁਗਲੀ ਇਸ ਜੇਬਾ ਦੇ ਨਾਲ ਕਰਾਂਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਨਾਨਕ ਫਿੱਕਾ ਤਨ ਮਨ ਫਿੱਕਾ ਹੋਏ। ਸੋ ਆਓ ਗੁਰੂ ਚਰਨਾਂ ਵਿੱਚ ਜੁੜ ਕੇ ਆਪ ਜੀ ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਬੜੀ ਕਾਗਰ ਚਿੱਤ ਹੋ ਕੇ ਆਪ ਜੀ ਸਮੂਹ ਗੁਰਸਿੱਖ ਸੰਗਤਾਂ ਬੈਠੀਆਂ ਹਨ। ਆਓ ਪਿਆਰ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਕੀ ਉਪਦੇਸ਼ ਕਰਦੇ ਹਨ। ਜਿਹੜਾ ਉਸ ਪਿਆਰੇ ਦੀ ਬਾਤ ਸੁਣਾਉਂਦਾ ਹੈ, ਸਤਿਗੁਰੂ ਜੀ ਕਹਿੰਦੇ ਹਨ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਸੀ ਨਾ, ਇਹ ਜਿਹੜੇ ਤੁਹਾਡੇ ਨਾਲ ਰਬਾਬ ਵਜਾਉਂਦੇ ਨੇ ਇਹ ਕੌਣ ਨੇ? ਇਹ ਤੁਹਾਡਾ ਕੋਈ ਰਿਸ਼ਤੇਦਾਰ ਹੈ ਜਾਂ ਕੋਈ ਪਰਿਵਾਰਕ ਮੈਂਬਰ ਹੈ? ਤਾਂ ਸਤਿਗੁਰੂ ਜੀ ਕਹਿਣ ਲੱਗੇ, ਨਹੀਂ, ਇਹ ਮੇਰਾ ਭਰਾ ਹੈ, ਇਹ ਮੇਰਾ ਭਾਈ ਹੈ। ਸੋ ਆਓ ਜੋ ਵੀ ਉਸ ਮਾਲਕ ਦੀ ਕੀਰਤੀ ਕਰਦਾ ਹੈ, ਉਹਦਾ ਸ਼ਬਦ ਸੁਣਾਉਂਦਾ ਹੈ, ਅਸੀਂ ਸਾਰੇ ਆਪਸ ਵਿੱਚ ਭਰਾ ਹਾਂ, ਭਾਈ ਹਾਂ। ਏਕ ਪਿਤਾ ਏਕ ਸਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਸੋ ਆਓ ਸਾਰੇ ਪਿਆਰ ਦੇ ਨਾਲ ਮਨ ਬਿਰਤੀਆਂ ਕਾਗਰ ਕਰਦੇ ਹੋਏ ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਜਪੀਏ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾ। ਸਾਰੇ ਪੜ੍ਹੀਏ ਪਿਆਰ ਨਾਲ ਰਲ ਕੇ, ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਸਾਰੀ
संगत हाजिरी लवाओ जी। हर प्रीतम की कोई बात सुनावे। सो भाई सो मेरा वीर, सो भाई सो मेरा वीर, मेरे हर प्रीतम की कोई बात सुनावे, मेरे हर प्रीतम की कोई बात सुनावे। हर दर्शन का मेरा मन तपता, हर दर्शन का मेरा मन तपता, यूं त्रिखावंत बिन नीर, यूं त्रिखावंत बिन नीर, मेरे हर प्रीतम की कोई बात सुनावे, मेरे हर प्रीतम की कोई बात सुनावे। सो भाई सो मेरा वीर, भाई सो मेरा वीर। सो भाई सो मेरा वीर, मेरे हर प्रीतम की कोई बात सुनावे, मेरे हर प्रीतम की कोई बात सुनावे। मेरे मना, मेरे मना, प्रेम लगो हर तीर, प्रेम लगो हर तीर, हमरी वेदन हर प्रभ जाना, हमरी वेदन हर प्रभ जाना, मेरे मन अंतर की पीर, मेरे मन अंतर की पीर, मेरे हर प्रीतम की कोई बात सुनावे, मेरे हर प्रीतम की कोई बात सुनावे। सो भाई सो मेरा वीर, सो भाई सो मेरा वीर, मेरे हर प्रीतम की कोई बात सुनावे, मेरे हर प्रीतम
हमरी वेदन हर प्रभ जाना। हमरी वेदन हर प्रभ जाना। हमरी प्रभ जाने हमरी वेदन हर प्रभ जाने। मेरे मन अंतर की पीर, मेरे मन अंतर की पीर। मेरे हर प्रीतम की कोई बात सुनावे। मेरे हर प्रीतम की कोई बात सुनावे। सो भाई सो मेरा वीर, सो भाई सो मेरा वीर। मेरे हर प्रीतम की कोई बात सुनावे। मेरे हर प्रीतम की कोई बात सुनावे। मिल मिल सखी गुण कहो मेरे प्रभ के। मिल मिल सखी गुण कहो मेरे प्रभ के। ले सतगुर की मात तीर, सतगुर की रात तीर। ले सतगुर की मात तीर। मेरे हर प्रीतम की कोई बात सुनावे। मेरे हर प्रीतम की कोई बात सुनावे। सो भाई सो मेरा वीर, सो भाई सो मेरा वीर। मेरे हर प्रीतम की कोई बात सुनावे। मेरे हर प्रीतम की कोई बात सुनावे। जन नानक की हर आस पुजावा। जन नानक की हर आस पुजावा। हर दर्शन शांत शरीर। हर दर्शन शांत शरीर। मेरे हर प्रीतम की कोई बात सुनावे। मेरे हर प्रीतम की कोई बात सुनावे। तो भाई सो मेरा वीर, भाई सो मेरा तो भाई सो मेरा वीर। मेरे हर प्रीतम की कोई बात सुनावे। मेरे हर प्रीतम
ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀਂ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀਂ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੂੰ ਦਰਿਆਓ ਸਭ ਤੁਝ ਹੀ ਮਾਹੇ। ਤੂੰ ਕਰਤਾ ਸਚਿਆਰ ਮੈਂ ਦਾਸਾਈ, ਜੋ ਤੂੰ ਭਾਵੇਂ ਸੋਈ ਤੀਸੀ, ਤੂੰ ਕਰਤਾ ਸਚਿਆਰ ਮੈਂ ਦਾਸਾਈ, ਜੋ ਤੂੰ ਭਾਵੇਂ ਸੋਈ ਤੀਸੀ, ਜੋ ਤੂੰ ਦੇ ਸੋਈ ਹੋ ਪਾਈ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀਂ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੂੰ ਦਰਿਆਓ ਸਭ ਤੁਝ ਹੀ ਮਾਹੇ। ਸਭ ਤੇਰੀ ਤੂੰ ਸਭ ਨੀ ਧਿਆਇਆ, ਜਿਸਨੋ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ, ਸਭ ਤੇਰੀ ਤੂੰ ਸਭ ਨੀ ਧਿਆਇਆ, ਜਿਸਨੋ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ, ਗੁਰਮੁਖ ਲਾਦਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀਂ, ਤੂੰ ਦਰਿਆਓ
संजोगी मेल तू दरियाओ सब तुझ ही माए तू दरियाओ सब तुझ ही माए तुझ बिन दूजा कोई नाहे तू दरियाओ सब तुझ ही माए तू दरियाओ सब तुझ ही माए। जिसनू तू जाना है सोई जन जाने हर गुण साध ही आख बखाना जिन हर सेविया तिन सुख पाया सहजे ही हर नाम समाया सहजे ही हर नाम समाया तू दरियाओ सब तुझ ही माए तू दरियाओ सब तुझ ही माए तुझ बिन दूजा कोई नाहे तू दरियाओ सब तुझ ही माए तू दरियाओ सब तुझ ही माए। तू आपे करता तेरा किया सब होए तुझ बिन दूजा अवर ना कोई तू आपे करता तेरा किया सब होए तुझ बिन दूजा अवर ना कोई तू कर कर वेखै जाने सोए जन नानक गुर मुख प्रगट होए जन नानक गुर मुख प्रगट होए तू दरियाओ सब तुझ ही माए तू दरियाओ सब तुझ ही माए तुझ बिन दूजा कोई नाहे तू दरियाओ सब तुझ ही माए तू दरियाओ
सबको आसै तेरी बैठा। घट घट अंतर तू है मुठा, घट घट अंतर तू है मुठा। सबको आसै तेरी बैठा। सबको आसै तेरी बैठा। घट घट अंतर तू है मुठा। घट घट अंतर तू है मुठा। सबको आसै तेरी बैठा। सबको आसै तेरी बैठा। सभे सांगी वाल सदाय। सभे सांगी वाल सदान। तू किसे न दीसै बारा दियो। आसै तेरी बैठा। सबको आसै तेरी बैठा। सारुत सुहावी जित तुद समाली। सारुत सुहावी जित तुद समाली। सो कम सुहेला जो तेरी काली। सोरिदा सुहेला जिस हृदय तू उठा। सोरिदा सुहेला जिस हृदय तू उठा। सबना के दातारा सबना के दातारा जियो। सबको आसै तेरी बैठा। सबको आसै तेरी बैठा। घट घट अंतर तू है मुठा। घट घट अंतर तू है मुठा। सबको आसै तेरी बैठा। सबको आसै तेरी बैठा।
तू सांझा साहेब बाप हमारा, बाप हमारा। तू सांझा साहिब बाप हमारा, तू सांझा साहिब बाप हमारा। नौनिद तेरा अखोट भंडारा, नौनिद तेरा अखोट भंडारा। जिस तू दे सो तृप्त अगावे, जिस तू दे सो तृप्त अगावे। सोई भगत तुम्हारा जियो, सबको आशा तेरी बैठा, सबको आशा तेरी बैठा। तू आपे गुर मुख मुक्त कराए, तू आपे गुर मुख मुक्त कराए। तू आपे मान मुख जन्म पवाए, तू आपे मान मुख जन्म बवाए। नानक दास तेरा बलिहारा, नानक दास तेरा बलिहारा। नानक दास तेरे बलिहार, तेरे तेरे बलिहार, तेरे बलिहार। नानक दास तेरा बलिहार, नानक दास तेरा बलिहार। सब तेरा खेल सारा दियो, सबको आशा तेरी बैठा, सबको आशा तेरी बैठा। घट घट अंतर तू है बुठा, घट घट अंतर सबे सांझी वाल सदान, सबे सांझी तू किसै नदी से बहरागियो, तू किसै नदी से बहरागियो। सबको आशा तेरी बैठा, सबको आशा तेरी बैठा, सबको
तेरी बैठा इतनी हाजरी प्रवान करनी। आओ हुण कौम के नामवर कीर्तनीए भाई साहब भाई अमरीक सिंह जी गुरदासपुर वाले वो आप जी गुरु चरणों नाल जोड़नगे। प्यार का सबूत दिओ। इस तरह आप जी सज के गुरबाणी का हरजस कीर्तन सरवण करो जी। वाहिगुरू जी का खालसा वाहिगुरू जी की फतेह। वाहेगुरु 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 गुर संत जनो प्यारा मैं मिलया मेरी तृष्णा बुझ गई से मेरी तृष्णा बुझ गई से प्यारा मैं मिलया मेरी तृष्णा बुझ गई से मेरी तृष्णा बुझ गई से गुर संत जानो प्यारा मैं मिलया प्यारा मैं मिलया प्यारा मैं मिलया मन तन देवा सतगुर मैं मिले प्रभ गुण दासे मन तन देवा सतगुर मैं मिले प्रभ गुण तासे गुर संत जानो प्यारा मैं मिलया मेरी तृष्णा बुझ गई से मेरी तृष्णा बुझ गई से गुर संत जानो प्यारा मैं मिलया प्यारा मैं मिलया प्यारा मैं मिलया तन तन गुरु वड पुरख तन तन गुरु वड पुरख मैं दसे हर शाबासे
दसे हर शाबासे गुर संत जानो प्यारा मैं मिलया मेरी तृष्णा बुझ गई आसे मेरी तृष्णा बुझ गई आसे गुर संत जानो प्यारा मैं मिलया प्यारा मैं मिलया प्यारा मैं मिलया औ मन तन देवा सतगुर मैं मिले प्रभ गुण तासे हौ मन तन देवा सतगुर मैं मिले प्रभ गुण तासे गुर संत जानो प्यारा मैं मिलया मेरी तृष्णा बुझ गई आसे मेरी तृष्णा बुझ गई आसे गुर संत जानो प्यारा मैं मिलया प्यारा मैं मिलया प्यारा मैं मिलया वड भागी हर पाया वड भागी हर पाया जन नानक नाम विगासे जन नानक नाम विगासे गुर संत जानो प्यारा मैं मिलया मेरी तृष्णा बुझ गई आसे मेरी तृष्णा बुझ गई आसे गुर संत जानो प्यारा मैं मिलया प्यारा मैं मिलया प्यारा मैं मिलया हौ मन तन देवा सतगुर मैं मिले प्रभ गुण तासे हौ मन तन देवा सतगुर मैं मिले प्रभ गुण तासे गुर संत जानो प्यारा मैं मिलया मेरी तृष्णा बुझ गई आसे मेरी तृष्णा बुझ गई आसे गुर संत जानो प्यारा मैं मिलया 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 श्री अकाल। धन सो देश जहाँ
ਤੂੰ ਵਸਿਆ ਧਨ ਸੁਦੇਸ ਜਹਾਂ ਤੂੰ ਵਸਿਆ ਧਨ ਸੁਦੇਸ ਜਹਾਂ ਤੂੰ ਵਸਿਆ ਧਨ ਸੁਦੇਸ ਜਹਾਂ ਤੂੰ ਵਸਿਆ ਮੇਰੇ ਸਜਣ ਮੀਤ ਮੁਰਾਰੇ ਜੀਓ ਸਜਣ ਮੀਤ ਮੁਰਾਰੇ ਜੀਓ ਤਨ ਸੁਦੇਸ ਜਹਾਂ ਤੂੰ ਵਸਿਆ ਤਨ ਸੁਦੇਸ ਜਹਾਂ ਤੂੰ ਵਸਿਆ ਮੇਰੇ ਸਜਣ ਮੀਤ ਮੁਰਾਰੇ ਜੀਓ ਮੇਰੇ ਸਜਣ ਮੀਤ ਮੁਰਾਰੇ ਜੀਓ ਤਨ ਸੁਦੇਸ ਜਹਾਂ ਤੂੰ ਵਸਿਆ ਤਨ ਸੁਦੇਸ ਜਹਾਂ ਤੂੰ ਵਸਿਆ ਤੇਰਾ ਮੁਖ ਸੁਹਾਵਾ ਜੀਓ ਸਹਿਜ ਤੁਨ ਬਾਣੀ ਚਿਰ ਹੋਆ ਦੇਖੇ ਸਾਰੰਗ ਪਾਣੀ ਚਿਰ ਹੋਆ ਦੇਖੇ ਸਾਰੰਗ ਪਾਣੀ ਤੇਰਾ ਮੁਖ ਸੁਹਾਵਾ ਜੀਓ ਸਹਿਜ ਤੁਨ ਬਾਣੀ ਚਿਰ ਹੋਆ ਦੇਖੇ ਸਾਰੰਗ ਪਾਣੀ ਚਿਰ ਹੋਆ ਦੇਖੇ ਸਾਰੰਗ ਪਾਣੀ ਤਨ ਸੁਦੇਸ ਜਹਾਂ ਤੂੰ ਵਸਿਆ ਮੇਰੇ ਸਜਣ ਮੀਤ ਮੁਰਾਰੇ ਜੀਓ ਮੇਰੇ ਸਜਣ ਮੀਤ ਮੁਰਾਰੇ ਜੀਓ ਤਨ ਸੁਦੇਸ ਜਹਾਂ ਤੂੰ ਵਸਿਆ ਮੇਰੇ ਸਜਣ ਮੀਤ ਮੁਰਾਰੇ ਜੀਓ ਮੇਰੇ ਸਜਣ ਮੀਤ ਮੁਰਾਰੇ ਜੀਓ ਹਉ ਕੋਲੀ ਹਉ ਕੋਲ ਕੁਮਾਰ ਹਉ ਕੋਲੀ ਹਉ ਕੋਲ ਕੁਮਾਰ ਗੁਰ ਸਜਣ ਮੀਤ ਮੁਰਾਰੇ ਜੀਓ ਗੁਰ ਸਜਣ ਮੀਤ ਮੁਰਾਰੇ ਜੀਓ ਤਨ ਸੁਦੇਸ ਜਹਾਂ ਤੂੰ ਵਸਿਆ ਤਨ ਸੁਦੇਸ ਜਹਾਂ ਤੂੰ ਵਸਿਆ ਜਹਾਂ ਤੂੰ ਵਸਿਆ ਮੇਰਾ ਮਨ ਲੋਚੈ ਗੁਰ ਦਰਸ਼ਨ ਪਾਈ ਬਿਲਪ ਕਰੇ ਚਾਤਕ ਕੀ ਨਿਆਏ ਬਿਲਪ ਕਰੇ ਚਾਤਕ ਕੀ ਨਿਆਏ ਮੇਰਾ ਮਨ ਲੋਚੈ ਗੁਰ ਦਰਸ਼ਨ ਪਾਈ ਬਿਲਪ ਕਰੇ ਚਾਤਕ ਕੀ ਨਿਆਏ ਬਿਲਪ ਕਰੇ ਚਾਤਕ ਕੀ ਨਿਆਏ ਤ੍ਰਿਕਾ ਨਾ ਉਤਰੈ ਸ਼ਾਂਤ ਨਾ ਆਵੈ ਬਿਨ ਦਰਸ਼ਨ ਸੰਤ ਪਿਆਰੇ ਜੀਓ
संत प्यारे जियो। त्रिका न उतरै शांत न आवे, बिन दर्शन संत प्यारे जियो। बिन दर्शन संत प्यारे जियो। हाँ कोली जियो कोल कुमार, हाँ कोली जियो कोल कुमार। गुरदर्शन संत प्यारे जियो। गुरदर्शन संत प्यारे जियो। तन सो देश जहाँ तू बसे, तन सो देश जहाँ तू बसे, जहाँ तू बसे। एक कड़ी न मिलते ता कल जुग होता, हुण कद मिले प्रतुद भगवंता। कद मिले प्रतुद भगवंता। एक कड़ी न मिलते ता कल जुग होता, हुण कद मिले प्रतुद भगवंता। कद मिले प्रतुद भगवंता। मोहे रहना विहावे नींद न आवे, बिन देखे गुर दरबारे जियो। बिन देखे गुर दरबारे जियो। मोहे रहना विहावे नींद न आवे, बिन देखे गुर दरबारे जियो। बिन देखे गुर दरबारे जियो। हाँ कोली जियो कोल कुमाए, हाँ कोली जियो कोल कुमाए। सच्चे गुर दरबार जियो। सच्चे गुर दरबार जियो। तन सो देश जहाँ तू बसे, तन सो देश जहाँ तू बसे। मेरे सजन मीत मुरारे जियो। मेरे सजन बीत मुरारे जियो। तन सो देश जहाँ तू बसे, तन सो देश जहाँ तू बसे। तन सो देश जहाँ तू बसे। पाग होआ गुरु संत मेराया, प्रभ अविनाशी घर में पाया। प्रभ अविनाशी घर में पाया। पाग होआ
ਕਰ ਮੈਂ ਪਾਇਆ। ਭਾਗ ਹੋਆ ਗੁਰ ਸੰਤ ਮੇਰਾ ਆਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲ ਚਸਾ ਨਾ ਵਿਛਣਾ, ਜਨ ਨਾਨਕ ਦਾਸ ਤੁਮਾਰੇ ਜੀਓ। ਜਨ ਨਾਨਕ ਦਾਸ ਤੁਮਾਰੇ ਜੀਓ। ਸੇਵ ਕਰੀ ਪਲ ਚਸਾ ਨਾ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ। ਜਨ ਨਾਨਕ ਦਾਸ ਤੁਮਾਰੇ ਜੀਓ। ਕੋਲੀ ਜੀਓ ਕੋਲ ਕੁਮਾਈ, ਹਉ ਕੋਲੀ ਜੀਓ ਕੋਲ ਕੁਮਾਈ। ਜਨ ਨਾਨਕ ਦਾਸ ਤੁਮਾਰੇ ਜੀਓ। ਜਨ ਨਾਨਕ ਦਾਸ ਤੁਮਾਰੇ ਜੀਓ। ਤਨ ਸੋ ਦੇਸ ਜਹਾਂ ਤੂੰ ਵਸਿਆ। ਤਨ ਸੋ ਦੇਸ ਜਹਾਂ ਤੂੰ ਵਸਿਆ। ਮੇਰੇ ਸਜਣ ਮੀਤ ਮੁਰਾਰੇ ਜੀਓ। ਮੇਰੇ ਸਜਣ ਮੀਤ ਮੁਰਾਰੇ ਜੀਓ। ਤਨ ਸੋ ਦੇਸ ਜਹਾਂ ਤੂੰ ਵਸਿਆ। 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 ਜਹਾਂ ਤੂੰ ਵਸਿਆ। ਜਹਾਂ ਤੂੰ ਵਸਿਆ। ਗੁਣ ਗਾਵਾਂ ਨਿਤ ਨਿਤ ਸਦ ਹਰ ਕੇ। ਗੁਣ ਗਾਵਾਂ ਨਿਤ ਨਿਤ ਸਦ ਹਰ ਕੇ। ਮਨ ਜੀਵੈ ਨਾਮ ਸੁਣ ਤੇਰਾ। ਮਨ ਜੀਵੈ ਨਾਮ ਸੁਣ ਤੇਰਾ। ਗੁਣ ਗਾਵਾਂ ਨਿਤ ਨਿਤ ਸਦ ਹਰ ਕੇ। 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 ਮਨ ਜੀਵੈ ਨਾਮ ਸੁਣ ਤੇਰਾ। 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 ਨਾਨਕ ਜਿਤ ਵੇਲਾ ਵਿਸਰੈ ਮੇਰਾ ਸੁਆਮੀ। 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 ਤਿਤ ਵੇਲੇ ਮਰ ਜਾਏ ਜੀਓ ਮੇਰਾ।
चित वेला मर जाए जियो मेरा। गुण गावा नित नित सद हर के, गुण गावा नित नित सद हर के। मन जीवै नाम सुन तेरा, मन जीवै नाम सुन तेरा, मन जीवै नाम सुन तेरा, मन जीवै नाम सुन तेरा। सज्जन मेरा मेल हरे, और सज्जन मेरा मेल हरे। चित मिलहार नाम ते आवा, चित मिलहार नाम ते आवा। और सतगुर पासों हर गोष्ठ पुछा, गुर सतगुर पासों हर गोष्ठ पुछा। कर सांझी हर गुण गावा, कर सांझी हर गुण गावा। कर सांझी हर गुण गावा, कर सांझी हर गुण गावा। गुण गावा नित नित सद हर के, गुण गावा नित नित सद हर के। मन जीवै नाम सुन तेरा, मन जीवै नाम सुन तेरा। मन जीवै नाम सुन तेरा, नानक जित वेला विसरै मेरा स्वामी। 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 तित वेला मर जाए जियो मेरा, तित वेला मर जाए जियो मेरा। गुण गावा नित नित सद हर के, गुण गावा नित नित सद हर के। मन जीवै नाम सुन तेरा, मन जीवै नाम सुन तेरा, मन जीवै नाम सुन तेरा, मन जीवै नाम सुन तेरा। नाम सुन तेरा, नाम सुन तेरा। वाहिगुरु जी का खालसा, वाहिगुरु जी की फतेह। वाहिगुरु जी का खालसा, वाहिगुरु जी की फतेह। भाई साहब भाई अमरीक सिंह जी गुरदासपुरी, भाई साहब भाई खेम सिंह जी प्रेमी, भाई साहब भाई सरबजीत सिंह जी रंगीला, तिना जत्थियां का बहुत बहुत धन्यवाद करते हैं जिन्होंने आप संगतां नूं अमृत बाणी कीर्तन सरवण कराया। आओ दास बेनती करदा ज्ञानी इकबाल सिंह जी वो एक कविता के नाल आप संगतां दे दरबार 'च हाज़री लवाउणगे। आओ भाई साहब भाई इकबाल सिंह के पासों कविता सरवण करते हैं। वाहिगुरू जी का खालसा, वाहिगुरू जी की फतेह।
परम सत्कारयोग गुरु रूप आदरणीय प्यारी साध संगत जी, गुरफतेह प्रवान करनी जी। वाहिगुरु जी का खालसा, वाहिगुरु जी की फतेह। कुछ समा हुंदा सी, असीं भी इत्थे चौही भरा कीर्तन करते हुंदे सीगे। तो बड़े भाई साहब जी इस फानी संसार तो चले गए। उस तो छोटे भाई साहब जी नूं कैंसर हो गया सीगा, तो दास कला आया। कोई गल नहीं जी, तुसीं मेरे नाल ही सारे जाने। साध संगत जी, कुछ बलबले हुंदे आ, तो अखरां नूं इकट्ठे करना बड़ा ही औखा हुंदा। अखरां नूं इकट्ठे करना बड़ा ही औखा हुंदा। तो ये भी कोई दया दृष्टि होवे उस अकाल पुरख की। मेरे आदरणीय सत्कारयोग पंथ प्रसिद्ध कीर्तनीय, क्लासीकल कीर्तनीय, बड़े वीर भाई सरबजीत सिंह जी रंगीला जी बैठे ने, भाई साहब जी खेमी साहब बैठे ने, वीर जसवीर सिंह जी हुणी बैठे ने। बहुत बहुत धन्यवादी हैं जी। चलो बेनती है, जे तुसी चले गए तो मेरा रहना कुछ नहीं, जे बह गए तो तुहाडा जाना कुछ नहीं है जी। तो हौली हौली अखां भी ना थोड़ियां थोड़ियां इंज हो जांदियां जी, तो फिर इनू इंज करना पैंदा। गुरु नानक ने बूटा लाया, गुरु नानक ने बूटा लाया, प्रेम दा इसनू पानी पाया। गुरु नानक ने बूटा लाया, प्रेम दा इसनू पानी पाया। कलगीधर ने शेर बनाए, हत्थां विच हथियार फड़ाए। गुरु नानक ने बूटा लाया, प्रेम दा इसनू पानी पाया। कलगीधर ने शेर बनाए, हत्थां विच हथियार फड़ाए। फिर की दस्या जी? जीवन दस्या, जीना दस्या, मरना दस्या, अपने लहू च तरना दस्या। जीना दस्या, मरना दस्या, अपने लहू च तरना दस्या। जिन्ना इसनू किते सताया, जिन्ना इसनू किसे सताया, ओना ही इसते रंग आया। एक घोड़ियां उत्ते पलदी रही, हाथियां दी चाल चलदी रही। एक घोड़ियां उत्ते पलदी रही, हाथियां दी चाल चलदी रही। कदी ये तवियां उत्ते बहिंदी, कदी ये तवियां उत्ते बहिंदी। देगां दे वाले सेंदी। गुरु नानक ने बूटा लाया, प्रेम दा इसनू पानी पाया। ये आरे थल्ले हसदी है, ये आरे थल्ले हसदी है, नहीं मौत देख के नसदी है। ये आरे थल्ले हसदी है, नहीं मौत देख के नसदी है। कई हंडा के घल्लू कारे, फिर की हुंदा जी? सूरज वांगू लिशका मारे। कई हंडा के घल्लू कारे, सूरज वांगू लिशका मारे। और रंबियां दे नाल खोपर लथे, फिर भी चमकण नूरी मथे। रंबियां दे नाल खोपर लथे, फिर भी चमकण नूरी मथे। कदे न जालम अगे झुकदी, शेरां वांगू रण विच बुकदी। गुरु नानक ने बूटा लाया, प्रेम दा इसनू पानी पाया। इसदी तां शान निराली है, इसदी तां शान निराली है। संग वाजां वाला वाली है। जो कुछ मर्जी कर लो, ये सिक्खी खत्म नहीं हो सकती। खत्म करने वाले खत्म हो जाएंगे, ये सिक्खी नहीं खत्म हो सकती। इसदी तां शान निराली है, संग वाजां वाला वाली है। ये मार्ग खंडे धार है, सिर उत्ते सच करतार है। ये मार्ग खंडे धार है, सिर उत्ते सच करतार है। भाना मिठा करके मंदी है, जो धौण आकड़ी भांदी है। कदे नादर चढ़ के आया सी भाई साहब जी, कदे नादर चढ़ के आया सी। ਸਿੰਘਾਂ ने मार भजाया सी।
ਫਿਰ ਜਦ ਅਬਦਾਲੀ ਆਇਆ ਸੀ ਉਹਨੂੰ ਐਸਾ ਸਬਕ ਸਿਖਾਇਆ ਸੀ। ਫਿਰ ਕੀ ਕੀਤਾ ਜੀ? ਫਿਰ ਜਦ ਅਬਦਾਲੀ ਆਇਆ ਸੀ ਉਹਨੂੰ ਐਸਾ ਸਬਕ ਸਿਖਾਇਆ ਸੀ, ਰੋ ਕੰਨਾਂ ਨੂੰ ਹੱਥ ਲਾਇਆ ਸੀ, ਨਹੀਂ ਮੁੜ ਕੇ ਇੱਧਰ ਆਇਆ ਸੀ। ਗੁਰੂ ਨਾਨਕ ਨੇ ਬੂਟਾ ਲਾਇਆ, ਪ੍ਰੇਮ ਦਾ ਇਸ ਨੂੰ ਪਾਣੀ ਪਾਇਆ। ਗੁਰੂ ਨਾਨਕ ਨੇ ਬੂਟਾ ਲਾਇਆ, ਪ੍ਰੇਮ ਦਾ ਇਸ ਨੂੰ ਪਾਣੀ ਪਾਇਆ। ਹਾਂਜੀ, ਕਿਤੇ ਦੀਪ ਸਿੰਘ, ਕਿਤੇ ਬਾਜ ਸਿੰਘ, ਕਿਤੇ ਦੀਪ ਸਿੰਘ, ਕਿਤੇ ਬਾਜ ਸਿੰਘ, ਕਿਤੇ ਸੁਬੇਗ ਸਿੰਘ, ਸ਼ਾਹਬਾਜ ਸਿੰਘ, ਸੁੱਖਾ ਜਿੰਦਾ ਬੇਅੰਤ ਸਿੰਘ, ਵੀਰ ਕੇਹਰ ਸਿੰਘ, ਸਤਬੰਤ ਸਿੰਘ। ਕਿਤੇ ਦੀਪ ਸਿੰਘ, ਕਿਤੇ ਬਾਜ ਸਿੰਘ, ਕਿਤੇ ਸੁਬੇਗ ਸਿੰਘ, ਸ਼ਾਹਬਾਜ ਸਿੰਘ, ਸੁੱਖਾ ਜਿੰਦਾ ਬੇਅੰਤ ਸਿੰਘ, ਵੀਰ ਕੇਹਰ ਸਿੰਘ, ਸਤਬੰਤ ਸਿੰਘ। ਹੱਸ ਆਪਣਾ ਲਹੂ ਵਹਾਇਆ ਏ, ਸਿੱਖੀ ਗੁਲਸ਼ਨ ਮਹਿਕਾਇਆ ਏ। ਇਹ ਆਣ ਅਣਖ ਲਈ ਮਰਦੀ ਹੈ, ਨਹੀਂ ਤੋਪਾਂ ਕੋਲੋਂ ਡਰਦੀ ਹੈ। ਗੁਰੂ ਨਾਨਕ ਨੇ ਬੂਟਾ ਲਾਇਆ, ਪ੍ਰੇਮ ਦਾ ਇਸ ਨੂੰ ਪਾਣੀ ਪਾਇਆ। ਆਖਰੀ ਜੀ, ਇਹ ਟੈਂਕਾਂ ਅੱਗੇ ਡਟ ਜਾਵੇ, ਇਹ ਟੈਂਕਾਂ ਅੱਗੇ ਡਟ ਜਾਵੇ, ਨਹੀਂ ਮੁਮਕਿਨ ਪਿੱਛੇ ਹਟ ਜਾਵੇ। ਇਹ ਕੌਮ ਹੈ ਰੋਜੀ ਸ਼ਹੀਦਾਂ ਦੀ, ਇਹ ਕੌਮ ਹੈ ਰੋਜੀ ਸ਼ਹੀਦਾਂ ਦੀ, ਹੈ ਗਾਥਾ ਸੱਚ ਮੁਰੀਦਾਂ ਦੀ। ਗੁਰੂ ਨਾਨਕ ਨੇ ਬੂਟਾ ਲਾਇਆ, ਪ੍ਰੇਮ ਦਾ ਇਸ ਨੂੰ ਪਾਣੀ ਪਾਇਆ। ਕਲਗੀਧਰ ਨੇ ਸ਼ੇਰ ਬਣਾਏ, ਕਲਗੀਧਰ ਨੇ ਸ਼ੇਰ ਬਣਾਏ, ਹੱਥਾਂ ਵਿੱਚ ਹਥਿਆਰ ਫੜਾਏ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰੋ, ਸਮਾਂ ਮੈਂ ਅੱਗੇ ਵੀ ਲੈਣਾ। ਤੇ ਇੱਕ ਜੀ, ਜਦੋਂ ਕਿ ਬਹੁਤ ਮਾਹੌਲ ਖਰਾਬ ਸੀਗਾ, ਹਰ ਮੋੜ ਉੱਤੇ, ਹਰ ਕੋਨੇ ਉੱਤੇ, ਹਰ ਸ਼ਹਿਰ ਵਿੱਚ, ਹਰ ਪਿੰਡ ਵਿੱਚ ਮੁਕਾਬਲੇ ਬਣਦੇ ਸੀਗੇ। ਤੇ ਕਈਆਂ ਨੇ ਨਾ ਸਟਾਰ ਵੀ ਲਵਾਏ ਆਪਣੇ ਪੁਲਿਸ ਵਾਲਿਆਂ ਨੇ। ਮੈਂ ਉਹ ਵੀ ਇੱਕ ਵਲਵਲਾ ਜਿਹਾ ਲਿਖਿਆ ਜੀ, ਕਾਲੇ ਦੌਰ ਦੀਆਂ ਬਾਤਾਂ। ਭਾਈ ਸਾਹਿਬ ਜੀ, ਕਾਲੇ ਦੌਰ ਦੀਆਂ ਬਾਤਾਂ। ਜਿਉਂ ਝਪਟਦਾ ਬਾਜ ਹੈ ਘੁੱਗੀਆਂ ਤੇ, ਤਿਉਂ ਪੁਲਿਸ ਦੇ ਹੱਥ ਸ਼ਿਕਾਰ ਲੱਗੇ। ਜਿਉਂ ਝਪਟਦਾ ਬਾਜ ਹੈ ਘੁੱਗੀਆਂ ਤੇ, ਪੁਲਿਸ ਦੇ ਹੱਥ ਸ਼ਿਕਾਰ ਲੱਗੇ। ਕਹਿੰਦੇ ਬਚੇ ਨਾ ਕੋਈ ਵੀ ਕੇਸ ਧਾਰੀ, ਕਹਿੰਦੇ ਬਚੇ ਨਾ ਕੋਈ ਵੀ ਕੇਸ ਧਾਰੀ। ਪਿੱਛੇ ਸਿੱਖਾਂ ਦੇ ਲੈ ਹਥਿਆਰ ਲੱਗੇ, ਮਾਰ ਮਾਰ ਕੇ ਕਰਤੇ ਘਰ ਖਾਲੀ। ਹਰ ਮੋੜ ਤੇ ਮੁਕਾਬਲਾ ਹੋ ਰਿਹਾ ਜੀ, ਹੈ ਜੀ। ਨਿਹੱਥੇ ਬੇਗੁਨਾਹ ਬੱਚੇ ਸਾਡੇ, ਅਸੀਂ ਵੀ ਬਚ ਗਏ। ਚਲੋ ਜੀ, ਉਸ ਅਕਾਲ ਪੁਰਖ ਦੀ ਕਿਰਪਾ ਹੈ। ਕਹਿੰਦੇ ਬਚੇ ਨਾ ਕੋਈ ਵੀ ਕੇਸ ਧਾਰੀ, ਪਿੱਛੇ ਸਿੱਖਾਂ ਦੇ ਲੈ ਹਥਿਆਰ ਲੱਗੇ, ਮਾਰ ਮਾਰ ਕੇ ਕਰਤੇ ਘਰ ਖਾਲੀ। ਸੁਨੀਆਂ ਕਬਰਾਂ 'ਚ ਦੇਖੋ ਅੰਬਾਰ ਲੱਗੇ, ਸੁਨੀਆਂ ਕਬਰਾਂ 'ਚ ਦੇਖੋ ਅੰਬਾਰ ਲੱਗੇ। ਕਰਕੇ ਕਤਲ ਸੋਹਲ ਜਵਾਨੀਆਂ ਨੂੰ, ਪੁਲਿਸ ਵਾਲਿਆਂ ਦੇ ਮੋਢੇ ਸਟਾਰ ਲੱਗੇ, ਪੁਲਿਸ ਵਾਲਿਆਂ ਦੇ ਮੋਢੇ ਸਟਾਰ ਲੱਗੇ। ਅੱਜ ਤਾਈਂ ਨਹੀਂ ਮਿਲਿਆ ਨਿਆਂ ਰੋਜੀ, ਅੱਜ ਤਾਈਂ ਨਾ ਮਿਲਿਆ, ਅੱਜ ਤਾਈਂ ਨਾ ਮਿਲਿਆ ਨਿਆਂ ਰੋਜੀ। ਲੇਖੇ ਕੌਮ ਦੇ ਹੀਰੇ ਬੇਸ਼ੁਮਾਰ ਲੱਗੇ, ਲੇਖੇ ਕੌਮ ਦੇ ਹੀਰੇ ਬੇਸ਼ੁਮਾਰ ਲੱਗੇ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਇਕਬਾਲ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਸਿੱਖ ਸੰਘਰਸ਼ ਦੀਆਂ ਕਵਿਤਾਵਾਂ ਸਰਵਣ ਕਰਾਈਆਂ। ਵਾਹਿਗੁਰੂ ਚਰਨ ਅਰਦਾਸ ਬੇਨਤੀ ਕਰਾਂ, ਸੱਚੇ ਪਾਤਸ਼ਾਹ ਸਦਾ ਇਹਨਾਂ ਵੀਰਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਅੱਜ ਦੇ ਦਿਮਾਗ ਦੀ ਸਮਾਪਤੀ ਹੈ ਜੀ। ਆਓ ਅਰਦਾਸ ਵਿੱਚ ਜੁੜਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਬੋਲਾਂ ਜੀ ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ ਤਾਕੋ, ਬਿਗਨ ਨਾ ਕੋ ਲਾਗੇ, ਜਾਕੀ ਪ੍ਰਭ ਆਗੇ। ਅਰਦਾਸ
अरदास एक ओंकार। श्री वाहिगुरु जी की फतेह। श्री भगवती जी सहाय वार। श्री भगवती जी की पातशाही 10वीं प्रथम भगवती सिमर कै गुरु नानक लई धियाए। फिर अंगद गुरु ते अमरदास रामदासें हुई सहाय। अर्जन हर गोबिंद नो सिमराओ श्री हर राय। श्री हर कृष्ण ध्याईऐ जिस डिठे सब दुख जाए। तेग बहादुर सिमरिय करनौ निद आवे धाए। सब थाएं होए सहाय। 10वें पातशाह साहिब श्री गुरु गोबिंद सिंह जी महाराज सब थाई होए सहाय। 10 पातशाहियां जी दी जोत जग दी जोत जुगो जुग अटल साहिब। श्री गुरु ग्रंथ साहिब जी दे पाठ दर्शन दीदार दा ध्यान करके खालसा जी बोलो जी। 50 प्यारियां 54 साहबजादियां 40 मुक्तियां 80 जपियां तपियां जिन्हां नाम जपिया वंड छकिया देख चलाई ते गवाही देख के अंडिड़ कीता। तिन्हां प्यारियां सत्यारियां दी कमाई दा ध्यान करके खालसा जी बोलो जी। जिन्हां ਸਿੰਘਾਂ ਸਿੰਘਣਿਆਂ ਨੇ ਧਰਮ ਹੇਸੇ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਕਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨੇ ਹਾਰਿਆ ਸਿੱਖੀ ਕੇਸਾ ਸਵਾਸਾ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। 50 ਤਖਤਾਂ ਸਰਬਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। प्रथमे सर्बत खालसा जी की अरदास है जी। सर्बत खालसा जी को वाहे गुरु वाहे गुरु वाहे गुरु। चित आवे चित आवन का सदका सर्ब सुख होवै। जहाँ जहाँ खालसा जी साहिब तहाँ तहाँ रछिया रियायत देग तेग फतेह बिरद की पैज पंथ की जीत। श्री साहिब जी सहाय खालसा जी के बोल बाले बोलो जी। सिखा नू सिखी दान किस दान रहत दान विवेक दान विसा दान भरोसा दान दाना सिर दान नाम दान। श्री अमृतसर जी दे दर्शन इशनान चौकियां झंडे बुंगे जुगो जुग अटल धर्म का जयकार। खालसा जी के बोल बाले बोलो जी। सिखां दा मन नीवा मत ऊंची मत पत दा राखा आप। वाहिगुरु ही अकाल पुरख अपने पंथ दे सदा सहाई दातार जियो। श्री ननकाना साहिब ते होर गुरद्वारा गुरधामा जिन्हां तो खालसा पंथ नूं विछोड़िया गया है जिन्हां दे खुले दर्शन दीदार ते सेवा संभाल दा दान अपने खालसा पंथ नूं बख्शिश करो। हे निमाणियां दे माण निताणियां दे ताण नियोटियां दी ओट ने आसरियां दे आसरे। तन तन साहिब श्री गुरु ग्रंथ साहिब महाराज जी आप जी ने अपार बख्शिश रहमत कीती है। सतगुरु सच्चे पातशाह जीओ आप जी दे गुरता गति प्रभु नूं समर्पित ਅਤੇ 43ਵੇਂ ਮਹਾਨਗਰ ਕੀਰਤਨ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸੰਧਿਆ ਵੇਲੇ ਦੇ ਦੀਵਾਨ ਸਜੇ ਹਨ ਜੀ। ਸਜੇ ਹੋਏ ਦੀਵਾਨਾਂ ਵਿੱਚ ਇਲਾਹੀ ਬਾਣੀ ਦੇ ਆਰਤੀ ਸ਼ਬਦ ਕੀਰਤਨ ਉਪਰੰਤ ਗੁਰਮਤਿ ਵਿਚਾਰਾਂ ਹੋਈਆਂ ਹਨ ਜੀ। ਕੀਰਤਨ ਗੁਰਮਤਿ ਵਿਚਾਰਾਂ ਕਰਦਿਆਂ ਹੋਇਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ ਜੀ। ਅੱਗੋਂ ਲਈ ਸੁਮਤ ਬਖਸ਼ਿਸ਼ ਕਰਨੀ ਆਈ ਸਾਧ ਸੰਗਤ ਦੀ ਹਾਜ਼ਰੀ ਲੇਖੇ ਲਾਵਣੀ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਦਰੋਂ ਘਰੋਂ ਨਾਮਦਾਨ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨਾ। ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਰਤਾਵਣੀ ਕਾਰੋਬਾਰਾਂ ਵਿੱਚ ਤਰੱਕੀ ਬਖਸ਼ਿਸ਼ ਕਰਨੀਆਂ ਦੇ ਅਰੋਗਤਾਵਾਂ ਮਨੋਕਾਮਨਾਵਾਂ ਪੂਰਨ ਕਰਨੀਆਂ ਜੀ। ਕਰੋ ਕਿਰਪਾ ਇਸ ਵੇਲੇ ਆਪ ਜੀ ਆਪਣਾ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰੋ ਜੀ। ਉਪਰੰਤ ਆਪ ਜੀ ਦੇ ਸੁਖਾਸਨ ਸਾਹਿਬ ਕਰਨ ਦੀ ਆਗਿਆ ਬਖਸ਼ੋ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੇ ਸਰਬਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਪਈ ਅਕਾਲ ਕੀ ਤਵੇ ਚਲਾਇਓ ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ जो प्रभु को मिल बोच है। राज करेगा खालसा वार होए सब मिलेंगे। वाहिगुरु नाम जहाज है जो श्रद्धा कर सिम दे खंडा जाके हाथ में।
मेरी रखिया करे। बोले सो निहाल। वाहिगुरु जी का खालसा वाहिगुरु जी की फतेह। सतनाम वाहिगुरु साहिब जीओ। तेरे कवन कवन गुण कहे कहे गावा। तो साहिब गुणी निधाना। तुमरी महिमा बरन ना साको। तो ठाकुर ऊच भगवाना। सजन सच्चा पातशाह। सिर शाहां दे शाहो। जिस पास बैठिया सोही है। सबना दा विसाहो। जिस पास बैठिया सोही है। सबना दा विसाहो। सतनाम वाहिगुरु साहिब जीओ। तनासरी महला पंजवा। औखी घड़ी ना देखण देई। अपना बिरद संभाले। हाथ दे राखै अपने को। सास सास प्रत पाले। औखी घड़ी ना देखण देई। अपना बिरद संभाले। हाथ दे राखै अपने को। सास सास प्रत पाले। प्रभ स्यों लाग रह्यो मेरा चीत। आदि अंत प्रभ सदा सहाय। धन हमारा मीत रहाओ। मन बिलास पाए साहिब के। आश्चर्य देख बड़ाई। हर सिमर सिमर आनंद कर नानक। प्रभ पूरन पैज रखाई। मन बिलास पाए साहिब के। आश्चर्य देख बड़ाई। हर सिमर सिमर आनंद कर नानक। प्रभ पूरन पैज रखाई। वाहिगुरु जी का खालसा वाहिगुरु जी की फतेह। वाहिगुरु वाहिगुरु साहिब जी। सोहला राग गौड़ी दीप की महला पहला। एक ओंकार सतगुर प्रसाद। जय कर कीर्ति आखिए करते का होए विचार। उतित कर गावो सोहला सिमरो सिरजनहार। तुम गावो मेरे निरपौ का सोहला। हौ वारी जित सोहले सदा सुख होए रहाओ। नित नित जियड़े संभालियन देखेगा देवनहार। तेरे दाने कीमत ना पवे तिह दाते कौन समार। संबत साहा लिखिया मिलकर पावो तेल। देव सज्जन सीसड़ियाँ जो होवे सैब स्यो मेल। घर कार्य हो पहुँचा सदड़े नित पवन। सदन हारा सिमरिए नानक से दयावन। राग आसा महला पहला। छे कर छे गुर छे उपदेश। गुर गुर एक वेस अनेक। बाबा जय कर करते कीर्त होए। सो घर राख वढाई तोहे रहाओ। विसवै चसियाँ घड़ियाँ पैरां। थित्ती वारी माँ हुआ। सूरज एको रुत अनेक। नान करते के केते वेस। राग धनासरी महला पहला। गगन में थाल राव चंद दीपक बने। तारका मंडल जन कमोती। धूफ न्यान लो पवन चवरो करे। सगल बनराए फुलंत ज्योति। कैसी आरती होए पवखंडना तेरी। आरती अनाहता शब्द वजंत भेरी रहाओ।
सहस तव नैन नन नैन है तोहे को, सहस मूरत नाना एक तोही। सहस पद विमल नाना एक पद गंध बिन, सहस तव गंध एव चलत मोही। सामे जोत जोत है सोए, तिहदे चानन सामे चानन होए। गुर साखी जोत प्रगट होए, जोत सुभावे सो आरती होए। हर चरण कमल मकरंद लोभत, मनो अनदिन मोहिया ही प्यासा। किरपा जल दे नानक सारंग को, होए जाते तेरे नाए वासा। राग गौड़ी पूर्वी महला चौथा। काम क्रोध नगर बहु भरिया, मिल साधु खंडल खंडाही। पूर्व लिखत लिखे गुर पाया, मन हर लिव मंडल मंडाही। कर साधु अंजलि पुन वड्डाहे, एक डंडाओत पुन वड्डाहे रहाओ। साकत हर रस साधना जानिया, तने अंतर हउमे कंडाहे। ज्यों ज्यों चलै चुबे दुख पावे, जम काल सहे सिर डंडाहे। हर जन हर हर नाम समाने, दुख जन मरण भव खंडाहे। अविनाशी पुरख पाया परमेश्वर, बो सोभ खंड ब्रह्मंडाहे। हम गरीब मसकीन प्रभ तेरे, हर राख राख वड वड्डाहे। जा नानक नाम आधार टेक है, हर नामे ही सुख मंडाहे। राग गौड़ी पूर्वी महला पंजवा। करो बनंती सुनो मेरे मीता, संत टहल की बेला। इहा खाट चलो हर लाहा, आगे बसन सुहेला। औद कटै दिन सरै नारे, मन गुर मिल का सवारे रहाओ। यह संसार विकार संसे, मैं तरियो ब्रह्म ज्ञानी। जिसे जगाए प्यावे यह रस, कथ कथा तन जानी। जाको आए सोई बिहाजो, हर गुर ते मने बसेरा। निज कर मैल पावो सुख सहजे, बाहर ना होए गो फेरा। अंतर जामी पुरख बिदाते, शरदा मन की पूरे। नानक दास इह सुख मांगै, मोको कर संतन की तूरे। अंतर जामी पुरख बिदाते, शरदा मन की पूरे। नानक दास इह सुख मांगै, मोको कर संतन की तूरे। वाहिगुरु जी का खालसा, वाहिगुरु जी की फतेह। पिंड सब तेरा, कौ नानक सब तेरी वड्याई। कोई नाम न जाने मेरा। बोलां जी सतनाम श्री वाहिगुरु। सतनाम श्री वाहिगुरु तेने ताप निवारण हारा, दुखंता सुख रास्ता को, बिघ्न ना को लागे जाकी प्रभ आगे अरदास। अरदास क्योंकार श्री वाहिगुरु जी की फतेह। श्री भगवती जी सहाय वार, श्री भगवती जी की पातशाही। 10वीं प्रथम भगवती सिमर कै, गुरु नानक लई ध्याए। फिर अंगद गुरु ते अमरदास, रामदासी हुई सहाय। अर्जन हर गोबिंद नो सिमराओ, श्री हर राय श्री हर कृष्ण ध्याईऐ। जिस डिठे सब दुख जाए, तेग बहादुर सिमरिय। करनौ नित आवे ताए, सब थाई होए सहाय। 10वें पातशाह साहिब श्री गुरु गोबिंद सिंह जी महाराज, सब थाई होए सहाय। 10 पातशाहियां जी दी जोत, जागदी जोत जुगो जुग अटल साहिब। श्री गुरु ग्रंथ साहिब जी दे पाठ, दर्शन दीदार दा ध्यान तरके खालसा जी बोलो जी। ये निमाणियां दे मान, ताणियां दे ताड़, ढियोटियां दी ओट। ने आसरियां दे आसरे, तन तन साहिब श्री गुरु ग्रंथ साहिब महाराज जी। आप जी ने अपार बख्शिश रहमत कीती है। सतगुर सच्चे पातशाह जीओ, अमृत वेले तो लै करके ऐस वेले तक सर्व संगतां नूं खुले दर्शन दीदारे बख्शिश कीते हन जी। अमृत वेले दे दीवान तो सतगुर सच्चे पातशाह जीओ, संध्या वेले तक सर्व संगतां नूं खुले दर्शन दीदारे बख्शिश कीती हन। संध्या वेले दे दीवान सजे सजे होए, दीवानां दी समाप्ति होई है जी। आप जी दे सुखासन साहिब तैयार हन। आप जी दे सरੂਪ साहिब जी दी सेवा, 16 ਸਾਹਿਬ ਬਾਣੀ जी दे पाठ करदियां होइयां भुੱਲਾਂ गलतियां दी खिमा करनी जी। अगों लई सुमत बख्शिश करनी।
ਆਈ ਸਾ ਸੰਗਤ ਦੀ ਹਾਜ਼ਰੀ ਲੇਖੇ ਲਾਵਣੀ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨਿਆ ਜੀ। ਚਾਰ ਪਹਿਰ ਦਿਨ ਦੇ ਆਪ ਜੀ ਦੇ ਪਾਣੀ ਵਿੱਚ ਬਤੀਤ ਹੋਇਆ ਹੈ। ਚਾਰ ਪਹਿਰ ਰਹਿਣ ਆਈ ਆਪ ਜੀ ਦੇ ਪਾਣੀ ਵਿੱਚ ਬਤੀਤ ਕਰਾਨਾ ਜੀ। ਕਰੋ ਕਿਰਪਾ ਇਸ ਵੇਲੇ ਆਪ ਜੀ ਆਪਣੇ ਨਿੱਜੀ ਸਥਾਨ ਤੇ ਬਿਰਾਜਮਾਨ ਹੋਵੋ। ਸਰਬ ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ। ਅੰਮ੍ਰਿਤ ਵੇਲੇ ਦਾ ਜਾਗਣਾ ਨਿਤਨੇਮ ਦੀ ਦਾਤ ਬਖਸ਼ਿਸ਼ ਕਰਨੀ। ਫਿਰ ਅੰਮ੍ਰਿਤ ਵੇਲੇ ਇਸੇ ਤਰ੍ਹਾਂ ਸਰਬ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਆਲ ਕਰਨਾ ਜੀ। ਅੱਖਰ ਵਾਦਾ ਘਾਟਾ ਗੁਰ ਚੁੱਕ ਮਾਫ ਕਰਨੇ। ਸਰਬਤ ਦੇ ਕਾਰਜ ਰਾਸ ਕਰਨੇ। ਸਹੀ ਪਿਆਰੇ ਬੇਰ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬਤ ਦਾ ਪਤਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਨ ਸੁਹਾਵਾ। ਰਾਮ ਰਾਜੇ ਗੁਰ ਸਿੱਖੀ ਸੋ ਥਾਂ ਪਾਲਿਆ ਲੈ ਧੁਰਮੁਖ ਲਾਵਾਂ। ਧੁਰਮੁਖ ਲਾਵਾਂ ਗੁਰ ਸਿੱਖਾਂ ਕੀ ਕਾਲ ਥਾਂ ਪਈ। ਜਿਨ ਹਰ ਨਾਮ ਤੇ ਆਵਾਂ ਨਾਮ ਤੇ ਆਵਾਂ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾਂ। ਪੂਜ ਕਰਾਵਾਂ ਵਿਸਰ ਨਾਹੀ ਦਾਤਾਰ ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ ਆਪਣਾ ਗੁਣ ਗਾਵਾਂ ਦਿਨ ਰਾਤ ਗੁਣ ਗਾਵਾਂ ਦਿਨ ਰਾਤ। ਨਾਨਕ ਚਾਓ ਇਹੋ ਨਾਨਕ ਚਾਓ। ਵਾਹਿਗੁਰੂ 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 ਵਾਹਿਗੁਰੂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੂਰੇ ਸੁਧ ਮਨੁ ਵਸਾਏ ਨਾਨਕ ਨਾਮ ਰਤੇ ਸੁਖ ਪਾਏ। ਆਸਾ ਮਹਲਾ ਤੀਜਾ। ਨਿਰਤ ਕਰੇ ਬਹੁ ਵਾਜੇ ਵਜਾਏ। ਇਹ ਮਨ ਅੰਧਾ ਬੋਲਾ ਹੈ ਕਿਸ ਆਖ ਸੁਣਾਏ। ਅੰਤਰ ਲੋਕ ਪਰਮ ਆਨੰਦ ਲਵਾਓ। ਦੀਵਾ ਬਲੇ ਨਾ ਸੋਜੀ ਪਾਏ। ਗੁਰਮੁਖ ਭਗਤ ਘਟ ਚਾਨਣ ਹੋਇਆ। ਪਛਾਣ ਮਿਲੇ ਪ੍ਰਭ ਸੋਏ ਰਹਾਓ। ਗੁਰਮੁਖ ਨਿਰਤ ਹਰ ਲਾਗੇ ਪਾਓ। ਪੂਰੇ ਤਾਲ ਵਿੱਚੋਂ ਆਪ ਗਵਾਏ। ਮੇਰਾ ਪ੍ਰਭ ਸੱਚਾ ਆਪੇ ਜਾਣੋ। ਗੁਰ ਕੈ ਸੋ ਅੰਤਰ ਬ੍ਰਹਮ ਪਛਾਣ। ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ। ਗੁਰ ਕਾ ਸੋ ਸਹਿਜ ਵਿਚਾਰ। ਗੁਰਮੁਖ ਭਗਤ ਜੁਗਤ ਸਚ ਸੋਏ। ਪਾਖੰਡ ਭਗਤ ਨਿਰਤ ਦੁਖ ਹੋਏ। ਇਹਾ ਭਗਤ ਜਨ ਜੀਵਤ ਮਰੈ। ਗੁਰ ਪ੍ਰਸਾਦੀ ਭਾਉ ਜਲ ਤਰੈ। ਗੁਰ ਕੈ ਵਚਨ ਭਗਤ ਥਾਏ ਪਾਏ। ਹਰ ਜੀਵ ਆਪ ਬਸੇ ਮਨ ਆਏ। ਹਰ ਕਿਰਪਾ ਕਰੇ ਸਤਿਗੁਰੂ ਮਿਲਾਏ। ਨਿਚਲ ਭਗਤ ਹਰਸਿਓ ਚਿਤ ਲਾਏ। ਭਗਤ ਰਤੇ ਤਿਨ ਸੱਚੀ ਸੋਏ। ਨਾਨਕ ਨਾਮ ਰਤੇ ਸੁਖ ਹੋਏ। ਆਸਾ ਘਰ ਅਠਵਾ ਕਾਫੀ ਮਹੱਲਾ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਕੈ ਭਾਣੈ ਸਤਿਗੁਰੂ ਮਿਲਾਏ। ਸਤ ਸੋਜੀ ਹੋਈ। ਗੁਰ ਪ੍ਰਸਾਦੀ ਮਨੁ ਵਸੈ ਹਰਿ ਬੂਝੈ ਸੋਈ। ਮੈਂ ਸੋ ਰਾਤਾ ਏਕ ਵਰ ਨਾਹੀ ਕੋਈ। ਗੁਰ ਕਿਰਪਾ ਤੇ ਮਨੁ ਵਸੈ ਤਾਂ ਸਦਾ ਸੁਖ ਹੋਈ ਰਹਾਉ। ਇਸ ਜੁਗ ਮੈਂ ਨਿਰਭਉ ਹਰ ਨਾਮ ਪਾਈਐ। ਗੁਰ ਵਿਚਾਰ ਬਿਨਾ ਵੈ ਜਮ ਕੈ ਵਸ ਹੈ। ਮਨ ਮੁਕੰਦ ਗਵਾਰ ਹਰ ਕੈ ਭਾਣ ਜਨ ਸੇਵਾ ਕਰੈ। ਬੂਝੈ ਸਚ ਸੋਈ। ਹਰ ਕੈ ਭਾਣੈ ਸਾਲਾਈਐ। ਭਾਣੈ ਮੰਨੇ ਸੁਖ ਹੋਈ। ਹਰ ਕੈ ਭਾਣੈ ਜਨ ਪਦਾਰਥ ਪਾਇਆ। ਮਤ ਉਤਮ ਹੋਈ। ਨਾਨਕ ਨਾਮ ਸਲਾਏ ਤੂੰ ਗੁਰਮੁਖ ਗਤ ਹੋਈ। ਆਸਾ ਮਹਲਾ ਚੌਥਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਤੂੰ ਕਰਤਾ ਸਤਿਆਰ ਮੈਂਡਾ ਸਾਈ ਜੋ ਤੋ ਪਾਵੈ ਸੋਈ ਥੀਸੀ ਜੋ ਤੂੰ ਦੇਹ ਸੋਈਆਂ ਪਾਈ ਰਾਵ ਸਭ ਤੇਰੀ ਤੂੰ ਸਭਨੀ ਤੇ ਆਇਆ ਜਿਸਨੋ ਕਿਰਪਾ ਕਰੈ ਤਿਨਾ ਅੰਮ੍ਰਿਤਨ ਪਾਇਆ ਗੁਰਮੁਖ ਲਾਧਾ ਮਨ ਮੁਖ ਗਵਾਇਆ ਤੁਧ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੁਝੀ ਮਾਹੇ ਤੁਝ ਬਿਨ ਦੂਜਾ ਕੋਈ ਨਾਹੀ ਜੀ ਜਨ ਸਭ ਤੇਰਾ ਖੇਲ ਵਿਜੋਗ ਮਿਲ ਉਛੜਿਆ ਸੰਜੋਗੀ ਮੇਲ ਜਿਸਨੂੰ ਤੂੰ ਜਾਣਾ ਹੈ ਸੋਈ ਜਨ ਜਾਣਾ ਹਰ ਗੁਣ ਸਦਹੀ ਆਖ ਵਖਾਣਾ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਿਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਧ ਬਿਨ ਦੂਜਾ ਵਰ ਨਾ ਕੋਏ ਤੂੰ ਕਰ ਕਰ ਵੇਖੈ ਜਾਣੈ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਇਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਆਸਾ ਘਰ ਦੂਜਾ ਮਹੱਲਾ ਚੌਥਾ। ਕਿਸੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ ਕਿਸੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ ਕਿਸੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸੁਆਈ ਹਮਰਾ ਧੜਾ ਰਹਿ ਸਮਾਈ ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ ਮੈਂ ਹਰ ਬਿਨ ਪਖ ਧੜਾ ਔਰ ਨਾ ਕੋਈ ਹਮ ਹਰ ਗੁਣ ਗਾਵਾ ਅਸੰਖ ਅਨੇਕ ਰਾਵ ਜਿਨ ਸਿਉ ਧੜੇ ਕਰੈ ਸੇ ਜਾਏ ਝੂਠ ਧੜੇ ਕਰ ਪਛੁਤਾਏ ਥਿਰ ਨ ਰਹੈ ਮਨ ਕੋਟ ਕਮਾਏ ਹਮ ਹਰ ਸਿਉ ਧੜਾ ਕੀਆ ਜਿਸ ਕਾ ਕੋਈ ਸਮਰਤ ਨਾਹੀ ਸਭ ਧੜੇ ਮਾਇਆ ਮੋਹ ਪਸਾਰੀ ਮਾਇਆ ਕੋ ਲੂਝੈ ਗਵਾਰੀ ਜਨਮ ਮਰੈ ਜੂਐ ਬਾਜੀ ਹਾਰੀ ਹਮਰੇ ਹਰ ਧੜਾ ਜੇ ਹਲਤ ਪਲਤ ਸਭ ਸਵਾਰੀ ਕਲਯੁਗ ਮੈਂ ਧੜੇ ਪੰਜ ਚੋਰ ਝਗੜਾਏ ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ ਜਿਸਨੂੰ ਕਿਰਪਾ ਕਰੇ ਤਿਸ ਸੰਗ ਮਿਲਾਏ ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ ਮਿਥਿਆ ਦੂਜਾ ਭਾਵ ਧੜੇ ਬਹਿ ਪਾਵੈ ਪਰਾਇਆ ਚਿਤਰ ਅਟਕਲੇ ਆਪਣਾ ਅਹੰਕਾਰ ਵਧਾਵੇ ਜੈਸਾ ਬੀਜੈ ਤੈਸਾ ਖਾਵੇ ਜਨ ਨਾਨਕਾ ਹਰ ਧੜਾ ਧਰਮ ਸਭ ਸਿੱਟ ਜਿਣ ਆਵੇ ਆਸਾ ਮਹਲਾ ਚੌਥਾ। ਹਿਰਦੈ ਸੁਣ ਸੁਣ ਮਨ ਅੰਮ੍ਰਿਤ ਪਾਇਆ ਗੁਰਬਾਣੀ ਹਰ ਲਖ ਲਖਾਇਆ ਗੁਰਮੁਖ ਨਾਮ ਸੁਨੋ ਮੇਰੀ ਪਹਿਨਾ ਏਕੋ ਰਬ ਰਹਿਆ ਕਟ ਅੰਤਰ ਮੁਖ ਬੋਲੋ ਗੁਰ ਅੰਮ੍ਰਿਤ ਬੈ ਨਾ ਰਾਉ ਪ੍ਰੇਮੈ ਮੰਤਨ ਪ੍ਰੇਮ ਮਹਾ ਬੈਰਾਗ ਸਤਿਗੁਰ ਪੁਰਖ ਪਾਇਆ ਵਡ ਭਾਗ ਦੂਜੇ ਪਾਏ ਪੋਏ ਵਿਖ ਮਾਇਆ ਨਾ ਭਾਗੀ ਨਹੀਂ ਸਤਿਗੁਰ ਪਾਇਆ ਅੰਮ੍ਰਿਤ ਹਰ ਰਸ ਹਰ ਆਪੀਆ ਗੁਰ ਪੂਰੇ ਨਾਨਕ ਹਰ ਪਾਇਆ ਮਹਲਾ ਚੌਥਾ। ਮੇਰਾ ਮਨ ਤਨ ਪ੍ਰੇਮ ਨਾਮ ਆਧਾਰ ਨਾਮ ਜਪੀ ਨਾਮੋ ਸੁਖਸਾਰ ਨਾਮ ਜਪੋ ਮੇਰੇ ਸਾਜਨ ਸੈਨਾ ਨਾਮ ਬਿਨਾ ਮੈਂ ਔਰ ਨਾ ਕੋਈ ਵੱਡੇ ਪਾ ਗੁਰਮੁਖ ਕਰਨਾ ਲੈ ਨਾ ਰਾਵ ਨਾਮ ਬਿਨਾ ਨਹੀਂ ਜੀਵੀ ਅਜਾਏ ਵੱਡੇ ਭਾਗ ਗੁਰਮੁਖ ਹਰ ਪਾਏ ਨਾਮੀਨ ਕਾਲਕ ਮੁਖ ਮਾਇਆ ਨਾਮ ਬਿਨਾ ਤ੍ਰਿਗ ਤ੍ਰਿਗ ਜੀਵਾਇਆ ਵੱਡਾ ਵੱਡਾ ਹਰ ਪਾਕ ਕਰ ਪਾਇਆ ਨਾਨਕ ਗੁਰਮੁਖ ਨਾਮ ਦਿਵਾਇਆ ਮਹਲਾ ਚੌਥਾ। ਗੁਣ ਗਾਵਾ ਗੁਣ ਬੋਲੀ ਬਾਣੀ ਗੁਰਮੁਖ ਹਰ ਗੁਣ ਆਖ ਵਖਾਣੀ ਜਪ ਜਪ ਨਾਮ ਮਨ ਪਿਆ ਆਨੰਦਾ ਸਤ ਸਤ ਸਤਿਗੁਰ ਨਾਮ ਦ੍ਰਿੜਾਇਆ ਰਸ ਗਾਏ ਗੁਣ ਪਰਮਾਨੰਦਾ ਰਾਵ ਹਰ ਗੁਣ ਗਾਵੇ ਹਰ ਜਨ ਲੋਗਾ ਵੱਡੇ ਭਾਗ ਪਾਏ ਹਰ ਨਿਰਜੋਗਾ ਗੁਣ ਵਿਹੁਣ ਮਾਇਆ ਮਲ ਤਾਰੀ ਜਨਮ ਰੂਜੂਐ ਮੋਹਿ ਅਹੰਕਾਰੀ ਸ੍ਰੀ ਸਰੋਵਰ ਗੁਣ ਪ੍ਰਗਟ ਕੀਏ ਨਾਨਕ ਗੁਰਮੁਖ ਮਤ ਤਤ ਕੱਢੀਏ ਸ਼ਲੋਕ ਆਸਾ ਮਹਲਾ ਚੌਥਾ। ਨਾਮ ਸੁਣੀ ਨਾਮੋ ਮਨ ਭਾਵੈ ਵੱਡੇ ਭਾਗ ਗੁਰਮੁਖ ਹਰ ਪਾਵੈ ਨਾਮ ਜਪੋ ਗੁਰਮੁਖ
प्रकाशा नाम बिना मैं तर नहीं काई नाम रविया सासगिरा राव नाम मैं सुरत सुनी मन पाई जो नाम सुनान सो मेरा मिल सकाई नाम हीण गए मुँह नंगा पचपच मुँह बिखते पतंगा आपे तापे थापू तापे नानक नाम देवै हर आपे आसा महला चौथा गुरमुख हर हर बेल वधाई हल लागे हर रस रसाई हर नाम जप तरंगा जप जप नाम गुरमत सालाई मारे काल जम कंकर पुयंगा राव हर हर गुर हाथ में भगत रखाई गुर टूटा सिख देवै मेरे पाई हम करम किछ विद नहीं जाना जो कुंचर खाक नाय खाक सिर छाना जे वड भाग होवै बड़ ऊंचे नानक नाम जपै सत सुचे आसा महला चौथा हर नाम की मन भूख लगाई नाम सुनिए मन तृप्त मेरे पाई नाम जपो मेरे गुर सिखमीता नाम जपो नामे सुख पावो नाम रखो गुरमत मन चीता रहाओ नामो नाम सुनी मन सरसाला नाम ले गुरुमत बिगसा नाम बिना कुश्ती मोहंदा सबने पल कर्म किए दुख तंदा हर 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 जस जपै वडभागी नानक गुरुमत नाम लिव लागी एक ओंकार सतगुर प्रसाद महला पहला रागा सा घर सेवा के तीजा हाथ कर तंत बजावे जोगी थोतर बाजे बैन गुरमत हर गुण बोलो जोगी ये मनवार रंग पेन जोगी हर देव मति उपदेश जुग जुग हर हर एक वर्तै तिस आगे हम आदेश राव गावे राग भात वो बोले ए मनुआ खेल खेल जो है खूब सिंचन का बसदा उठ बैल गए चार बेल काय नगर में करम हर वो हर ना जम हरिया खेत मनुआ स्थिर बैल मान जो वो हर सिंचो गुरमचेत जोगी जंगल श्रेष्ठ साव तुमरी जो देहो मती तित चेल जन नानक के प्रवंतर जामी हर लाओ मनुआ पेल आसा महला चौथा कब को पहले घुंघरू ताला कब को बजावे रबाब आवत जात बार खिन लागे हम तब लग समारो नाम मेरा मन ऐसी भगत बन आई हाँ हर बिन खिन पल रह न सका जैसे जल बिन बिमीन मर जाई राव कब को मेल पंच तत गायन कब को राग तुन उठावै मेलत चुनत खिन पल चसा लागै तब लग मेरा मन राम नाम गुण गावै कब को नाचे पाप पसारै कब को हाथ पसारै हाथ पाप पसार बिलम तिल लागै तब लग मेरा मन राम समारै कब को लोगन को पत्यावै लोग पतीणै ना पत होए जन नानक हर हृदय सत्याओ तां जय जय करे सब कोई आसा महला चौथा सत संगत मिलिए हर साधु मिल संगत हर गुण गाए ज्ञान रतन बलिया कट अज्ञान देरा जाए हर जन नाचो हर हर ध्याए ऐसे संत मिले मेरे पाई हम जन के तो पाए राव हर नाम जपो मेरे अंदिन हर लिवलाए जो इच्छो सोई फल पावो फिर भूख न लागे आए आपे हर अपरंपर करता हर आपे बोल बुलाए से संत भले तुद पावै जिनकी पत पावै थाए नानका खराजै हर गुण ज्यों राखै त्यों सुख पाए भगत भंडार दिए
ਹਰ ਆਪਣੇ ਗੁਣ ਗਾਖ ਵਣਜ ਲੈ ਜਾਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਠਵਾਕੇ ਕਾਫੀ। ਮਹੱਲਾ ਚੌਥਾ। ਆਇਆ ਮਰਨ ਸੁਰਾਉ ਹਉ ਮੈਂ ਰੋਈਐ। ਗੁਰਮੁਖ ਨਾਮ ਧਿਆਏ ਸਥਿਰ ਹੋਈਐ। ਗੁਰ ਪੂਰੇ ਸਾਵਾਸ ਚੱਲਣ ਜਾਣਿਆ। ਲਾ ਨਾਮ ਸੋ ਸਾਰ ਸੋ ਸਵਾਣਿਆ। ਰਾਹ ਪੂਰੁ ਲਿਖੇ ਡੇ ਸੇ ਆਏ ਮਾਇਆ। ਚੱਲਣ ਅਜ ਕੇ ਕੱਲ ਤੁਰੋ ਪੁਰਮਾਇਆ। ਬਿਰਤਾ ਜਨਮ ਤਿਨਾ ਤਿਨਾ ਜਿਨੀ ਨਾ ਵਿਸਾਰਿਆ। ਜੂਐ ਖੇਲਣ ਜਗ ਕੇ ਇਹੋ ਮਨ ਹਾਰਿਆ। ਜੀਵਨ ਮਨ ਸੁਖ ਹੋਏ ਜਿਨਾ ਗੁਰ ਪਾਇਆ। ਨਾਮ ਸੱਚੇ ਸੱਚ ਸੱਚ ਸਮਾਇਆ। ਆਸਾ ਮਹੱਲਾ ਚੌਥਾ। ਜਨਮ ਪਦਾਰਥ ਪਾਏ ਨਾਮ ਧਿਆਇਆ। ਗੁਰ ਪ੍ਰਸਾਦੀ ਬੁਝੈ ਸੱਚ ਸਮਾਇਆ। ਜਿਨ ਤੁਰ ਲਿਖਿਆ ਲੇਖ ਤਿਨੇ ਨਾਮ ਕਮਾਇਆ। ਦਰ ਸੱਚੇ ਸਤਿਆਰ ਮਹਿਲ ਬੁਲਾਇਆ। ਰਹਾਉ ਅੰਤਰ ਨਾਮ ਨਿਧਾਨ ਗੁਰਮੁਖ ਪਾਈਐ। ਅੰਦਿਨ ਨਾਮ ਧਿਆਏ ਹਰ ਗੁਣ ਗਾਈਐ। ਅੰਤਰ ਵਸਤ ਅਨੇਕ ਮਨ ਮੁਖ ਨਹੀਂ ਪਾਈਐ। ਹਉਮੈ ਗਰਭ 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 ਆਪ ਖੁਆਈਐ। ਨਾਨਕ ਆਪੇ ਆਪ ਆਪ ਖੁਆਈਐ। ਗੁਰਮਤਿ ਮਨ ਪ੍ਰਗਾਸ ਸੱਚਾ ਪਾਈਐ। ਰਾਗ ਆਸਾਵਰੀ ਕਾਰ ਸੋਲਵਾ ਕੇ ਦੂਜਾ। ਮਹੱਲਾ ਚੌਥਾ। ਸੁਦੰਗ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਉ ਅਨ ਦਿਨ ਹਰ ਨਾਮ ਕੀਰਤਨ ਕਰੋ। ਸਤਿਗੁਰ ਮੋਕੋ ਹਰ ਨਾਮ ਬਤਾਇਆ। ਹਉ ਹਰ ਬਿਨ ਕਿਨ ਪਲ ਰਹਿ ਨਾ ਸਕਾਉ। ਰਾਉ ਹਮਰੇ ਸੁਰਣ ਸਿਮਰਨ ਹਰ ਕੀਰਤ ਕੀਰਤਨ। ਹਉ ਹਰ ਬਿਨ ਰਹਿ ਨਾ ਸਕੋ। ਹਉ ਇਕ ਖਿਨ ਜੈਸੇ ਹੰਸਰਵਰ ਬਿਨ ਰਹਿ ਨਾ ਸਕੈ। ਤੈਸੇ ਹਰ ਜਨ ਕਿਉ ਰਹਿ ਹਰ ਸੇਵਾ ਬਿਨ। ਕਿਨਹੁ ਪ੍ਰੀਤ ਲਾਈ ਦੂਜਾ ਪਾਉ ਰਿਦ ਧਾਰ। ਕਿਨਹੁ ਪ੍ਰੀਤ ਲਾਈ ਮੋਹ ਅਪਮਾਨ। ਹਰ ਜਨ ਪ੍ਰੀਤ ਲਾਈ ਹਰ ਨਿਰਵਾਣ ਪਦ। ਨਾਨਕ ਸਿਮਰਤ ਹਰ ਭਗਵਾਨ। ਆਸਾਵਰੀ ਮਹੱਲਾ ਚੌਥਾ। ਮਾਈ ਮੇਰੋ ਪ੍ਰੀਤਮ ਰਾਮ ਬਤਾਵੋ ਰੀ ਮਾਈ। ਹਉ ਹਰ ਬਿਨ ਖਿਨ ਪਲ ਰਹਿ ਨ ਸਕਉ। ਜੈਸੇ ਕਰ ਹਲ ਬੇਲ ਜਾਈ। ਰਾਉ ਹਮਰਾ ਤਨ ਬੈਰਾਗ ਬਿਰਖਤ ਪਇਓ। ਹਰ ਦਰਸ਼ਨ ਮੀਤ ਕਹਿਤਾਈ। ਜੈਸੇ ਅਲ ਕਮਲਾ ਬਿਨ ਰਹਿ ਨ ਸਕੈ। ਤੈਸੇ ਮੋਹਿ ਹਰ ਬਿਨ ਰਹਿ ਨਾ ਜਾਈ। ਰਾਖ ਸਰਣ ਜਗਦੀਸਰ ਪਿਆਰੇ। ਮੋਹਿ ਸਰਦਾ ਪੂਰ ਹਰ ਗੁਸਾਈ। ਜਨ ਨਾਨਕ ਕੈ ਮਨ ਆਨੰਦ ਹੋਤ ਹੈ। ਹਰ ਦਰਸ਼ਨ ਨਿਮਖ ਦਿਖਾਈ। ਰਾਗਾ ਸਾਖਰ ਦੂਜਾ। ਮਹੱਲਾ ਪੰਜਵਾ। ਇੱਕ ਓੰਕਾਰ ਬਹੁਤ ਦਿਖਾਇਆ। ਭਾਈ ਮੀਤ ਕੁਟੁੰਬ ਦੇਖ ਵਿਵਾਦੇ। ਹਮ ਆਈ ਵਸਗਤ ਗੁਰ ਪ੍ਰਸਾਦੇ। ਐਸਾ ਦੇਖ ਬਿਮੋਹਿਤ ਹੋਏ। ਸਾਧਕ ਸਿੱਧ ਸੁਰਦੇ ਮਨੁੱਖਾ। ਬਿਨ ਸਾਧੂ ਸਭ ਤਰੋਹਨ ਤਰੋਹੇ। ਰਹਾਉ ਇਕ ਫਿਰੈ ਉਦਾਸੀ ਤਿਨ ਕਾਮ ਵਿਆਪੇ। ਇਕ ਸੰਚੈ ਗ੍ਰਹੀ ਤਿਨ ਹੋਏ ਨ ਆਪੈ। ਇਕ ਸਤੀ ਕਹਾਵੈ ਤਿਨ ਬਹੁਤ ਕਲਪਾਵੈ। ਹਮ ਹਰ ਰਾਖੇ ਲਗ ਸਤਿਗੁਰ ਪਾਵੈ। ਤਪ ਕਰਤੇ ਤਪਸੀ ਭੁਲਾਏ। ਪੰਡਤ ਮੋਹੇ ਲੋਭ ਸਬਾਏ। ਤ੍ਰੈ ਗੁਣ ਮੋਹੇ ਮੋਹ ਆਕਾਸ। ਹਮ ਸਤਿਗੁਰ ਰਾਖੇ ਦੇ ਕਰ ਹਾਥ। ਗਿਆਨੀ ਕੀ ਹੋਏ ਵਰਤੀ ਦਾਸ। ਕਰ ਜੋੜੇ ਸੇਵਾ ਕਰੇ ਅਰਦਾਸ। ਜਿਵ ਤੂੰ ਕਰੇ ਸੋ ਕਾਰ ਕਮਾਵਾ। ਜਨ ਨਾਨਕ ਗੁਰਮੁਖ ਨੇੜ ਨਾ ਆਵਾ। ਆਸਾ ਮਹੱਲਾ ਪੰਜਵਾਂ। ਸਸੂ ਹੈ ਪਰ ਕੀਨੀ ਵਾਖ। ਜੇਸ ਜਾਨੀ ਹੀ ਦੁਖ ਸੰਤਾਪ। ਕਰਕੇ ਜਠੇਰੇ ਕੀ ਚੁੱਕੀ ਕਾਨ। ਫਿਰ ਰੱਖਿਆ ਕੀਨੀ ਸੁਗੜ ਸਜਾਨ। ਸੁਨੋ ਲੋਕਾ ਮੈਂ ਪ੍ਰੇਮ ਰਸ ਪਾਇਆ।
दुर्जन मारे वैरी संगारे सतगुर मुको हर नाम दिवाया रहाओ। पृथ्वी त्यागी हूँ मैं प्री दुतिया त्यागी लोगा रीत त्रै गुण त्याग दुर्जन मीत समाने तुरिया गुण मेरे साध पछाने। सहज गुफा में आसन बाध्या त्याग दुर्जन जोत स्वरूप नाहद वाद्या। महानंद गुर शब्द विचार प्रिय सो राती धन सुहागण नार। जन नानक बोले ब्रह्म विचार जो सुने कुमावे सो उतरे पार। जन्म न मरे न आवे न जाए हर से तियो रहे समाए। असा महला पंजवा। निज भक्ति सीलवंती नार रूप अनूप पूरी चार। जित ग्रह वसे सो ग्रह शोभावंता गुरमुख पाई किन विरले जनता। सुकरनी कामण गुर मिल हम पाई जज काज पथराए सुहाई रहाओ। जिचर वसी पिता के साथ तिचर कंत फिर बहु फिरे उदास कर सेवा सतपुरख मनाया। गोरियाणी घर मैं ता सर्व सुख पाया। बत्ती सुलखणी सच संतत पूत आज्ञाकारी सुगढ़ स्वरूप। इश पूरे मन कंत स्वामी सगल संदोखी जेठ जह देर जठानी। सब परिवारे मैं श्रेष्ठ मती देवी देवर श्रेष्ठ। धन सो ग्रह जित प्रगटी आए जन नानक सुखे सुख विहाय। आसा महला पंजवा। मता करो जो पक्कन ना दे सील संजम के निठ खलोई। वेश करे बहुरूप दिखावे ग्रह बसन न दे वख वख परमावे। कर की नाय कर वास न देवे जतन करो और जहावे प्रेव्य रहाव। तुर की भेजी आई अमर नवखंड जीते सब थान धनंतर। धरतीश न छोड़े जोग संन्यास पढ़ थाके सिमरत वेद अभ्यास। जय बेसे ते नाले वैसे सगल पवन में सबर पर वैसे। खुशी शरण पिया रहन न पाई को मीता हों के बह जाई। सुन उपदेश सतगुर पै सुन उपदेश सतगुर पै आया। गुर हर हर नाम मोह मंत्र दृढ़ाया। निज कर वस्या गुण गाय अनंता। प्रभ मिलियो नानक पै चिंता। कर मेरा नायक हमारी आमर हम गुर किए दरबारी रहाओ दूजा। आसा महला पंजवा। पृथ्वी मथा जे पत्री चलाओ। द्वितीय मथा दो मानुक पहचाओ। तृतीय मथा किश करूँ पावया मैं सब के छोड़ प्रभ तू ही त्याया। महानंद जिंत सहजाया दुष्टन दूत मोए सुख पाया रहाओ। सतगुर मुखो दिया उपदेश जियो बिंड हर सब हर का देश। जो कुछ करी सो तेरा दान तू मेरी ओर तू है दीवान। तुदनो छोड़ जाइए प्रके तारा अन्न बिया तेरे समसर। तेरे सेवक को किसकी कान सागद भूला फिरे बेमान। तेरी वडियाई कही न जाए जय कह राख ले गल आए। नानक दास तेरी शरनाई प्रभ राखी पैज वदी वधाई। आसा महला पंजवा। परदेश त्याग सौदे को आया वस्तन उप सुनी लो भाया। गुण रास बन पल्ले आनी देख रतने मन लिपटानी। सा व्यापारी द्वारे आए वखर काढ़ो सौदा कराए रहाओ। साह पठाया साहे पास मोल रतन मूला रास। विष्ट सवाई पाया मीर सौदा मिलिया नैथिल चीत। पौ नाही तस्कर पौन न पानी सहज व्याजी सहज लै जानी। सत के खड़िए दुख नहीं पाया सही सलामत घर लै आया। मिलिया लाह भय नंद धन सा पूरे बख्शेंद। ये सौदा गुरमुखी ने विरले पाया। सैली खेब नानक लै आया। सा महला पंजवा। गुण अवगन मेरे कछु ना विचारो। न देखो रूप रंग शिगारो। त्याजे चार किस बिद नहीं जानी बाँ पकड़ प्री से दे आनी। सुनबो सखी कंत हमारो किया लोक समाना। कर मस्तक तार रख्यो कर अपना किया जाने। एहो लोक जाना। रहाओ सुहाग हमारो अब हुण सोयो। कंत मिलियो मेरो सब दुख जोयो। आंगन मेरे शोभा चंद निस्बा सिर प्रिय संग आनंद। वस्त्र हमारे रंग चलूल सगल आभरण शोभा कंठ फूल। प्रिया पेखी दिष्ट पाए सगल निधान। दुष्ट दूध की चूकी कान। सब खुशियाँ सदा रंग माणे। नौनिध नाम ग्रह मैं तृप्तान्य। को नानक जो फिरे सगारी फिर सुहागन संग पतारी। आसा महला पंजवा। दान दे कर पूजा करना लैत देन उन्मुकर परना। जित दर तुम है ब्राह्मण जाना तित दर तुम ही है पछताना। ऐसे ब्राह्मण डूबे पाई
निरापराध चित वे बुरियाई रहाओ अंतर लो फिरे हलकाए निंदा करे सिर भार उठाए माया मूठा चेते नाही पर मैं भूला बहुती राही बार पे करे एक नेरे अंतर बिख्या उतरी केरे अवर उपदेशे आप न बूझे ऐसा ब्राह्मण कहीं न स्वीजे मूर्ख ब्राह्मण प्रभु समाल देखत सुनत तेरे है नाल कहो नानक जे होवी भाग मन छोड़ गुर चरनी ला गया सा महला पंजवा दुख रोग पै गतंते मन निर्मल हर हर गुण गाय पै आनंद मिल साधु संग अब मेरा मन कति ही ना जाए तब तो बुद्धि गुर शब्द ही माए बिन सगियो ताप सब सहसा गुर शीतल मिलियो सहस बाय रहो ताप तरह एक एक बुझिया आए बसे अब चल थाए जगत धारण संत तुम्हारे दर्शन भेत रहे अगाए जन्म दो परे मेरे पाशे अब फकरे न तिर साधु पाए सह तुन गावे मंगल मनुआ अब ताको फन काल न खाए कर्ण कर्ण समनाथ हमारे सुखदाई मेरे हर हर राय नाम तेरा जप जीवै नानक होत पोत मेरे संग सहाय आसा महला पंजवा रड़ावे बिलावे निंदक पारवा परमेश्वर बिसरिया अपना कीता पावे निंदक रहाओ जे कोई उसका संगी होवे नाले लय सधावे अणंदा अजगर भार उठाए निंदक अग्नि में है माहे जलावे परमेश्वर के द्वारे जे होए बतीते सो नानक अजगर सो नानक आख सुनावे जना को सदा आनंद है कीर्तन गाए बिगसावे आसा महला पंजवा जो मैं कियो सगल सिगारा तो भी मेरा मन न पतियारा अनक सुगंधित तन मह लावो वो सुख तिल समान नहीं पावो मानी चितो ऐसी आसाई प्रिया देखते जीवो मेरी माई माई कहाँ करो ये मान ना तीरे प्रिय प्रीतम बैराग हिरे रहाओ वस्त्र भूखण सुख बहुत बसेखे ओ बीजान किते न लेखे पत सोपार मान महत आज्ञाकारी सगल जगत ग्रह सुंदर है ग्रह ऐसा है सुंदर लाल प्रभावता सदा निहाल व्यंजन भोजन अनक प्रकार रंग तमाशे बहु विस्तार राज मिलकर बहुत फरमैस मानी त्रापे तृष्णा ना जाए सब बिन मिलबे दिन न बिहावे मिले प्रभुता सब सुख पावे खोजत सुनिए सोए साध संगत बिन तरियो न कोय जिस पर मस्तक पाक दिन सतगुर पाया पूरी आशा मन तृप्ताया प्रभ मिलिया ता चूकी डंजा नानक लद्दा मन तन मंझा आशा महला पंजवा पंचपदे पृथ्वी तेरी निकी जात द्वितीया तेरी मनिए पांत तृतीया तेरा सुंदर थान बिगर रूप मन में अवमान सोनी स्वरूप सुजान विचखण अत गरे में फाकी तू रहो अत सूजी तेरी पाक साल कर स्नान पूजा तिलक लाल गली घर पे मुख गोवे ज्ञान साबित खोई लोभ समान कापर पैरे भोगे भोग चार करे शोभा में लोग चुआ चंद्र सुगंध विस्तार संगी खोटा क्रोध चंडाल अवर ज्यों तेरी पनिहारी इस धरती में तेरी सिकदारी सोना रूपा तुझ पै दाम सील बगारियो तेरा काम जाको दिष्ट माया हर राए सा बंदी ते लई छड़ाए सा संग मल्हा रस पाया को नानक सफल हो काया सब रूप सब सुख मने सुहागन अत सुंदर विचखण तू रहाओ दूजा आसा महला पंजवा एक तू कह जीव दिसे ते सर पर मरना मुआ होवे तिस न चल रहना जीव मुए मुए से जीवे हर हर नाम अवखद मुख पाया गुर शब्दी रस अमृत पीवै रहाओ काची मटकी बिंस बनासा जित छूटे त्रिकुटी ते निज कर वासा ऊंचा चढ़े सो पवे प्याला धरन पड़े तिस लगे न काला परमत फिरे तिन कछु न पाया सी अस्थिर जिन गुर शब्द कमाया जियो पिंड सब हर का माल नान गुर मिल पै निहाल आसा महला पंजवा पुत्री तेरी बिद कर थाटी जान सत कर होएंगी माटी मूल संभाले चेत गवारा इतने को तुम क्या घर बह रहाओ तीन शेर का दिहाड़ी में मान अवर वस्तु पाए मान विष्टाष्ट रक्त प्रेटे चामे सुपर ले राख्यो गुमान एक वस्त बुझे ता होवे पाक बिन बुझे तू सदा ना पाक को नान गुर को करमान जिसे पाइए हर पुरख सुजान आसा महला पंजवा
एक तुके चौपदे कड़ी दिन से मोको बहुत ध्यारे, मन न रहे कैसे मिलूं प्यारे। एक पाल दिन से मोको कबू ना बिहावे, दर्शन की मन आस कनेरी, कोई ऐसा संत मोको फिरे मलावे राव। चार पहर चौ जुगे समाने, रैन पई अबंत ना जाने। पंचदूत मिल फिरो बिछोड़ी, परम परम रोवे हाथ पिछोड़ी। जन नानक को हर दर्श दिखाया, तम तीन परम सुख पाया। असमल पंजवा हर सेवा में परम निदान, हर सेवा मुख अमृत नाम। हर मेरा साथी संग सहाई, दुख सुख में सिमरी तै मौजूद जम बापरा। मोको कहाँ डराई राव, हार मेरी ओट मैं हर का थान। हर मेरा सखा मन माहे दिवान, हर मेरी पूंजी मेरा हर विसा। गुरमुख धन खट्टी मेरा हर मेरा शाह। गुर किरपा ते मत आवे, जन नानक हर के अंक समावे। आसा महला पंजवा, प्रभु एक कृपाल तय मन लाई। सतगुर सेव सबे फल पाई, मन क्यों भरा करेगा। सतगुर मेरा पूरा मनसा का दाता, सब सुख निदान। अमृत सरसद ही पर पूरा रहो, चरण कमल हृदय अंतर तारे। प्रगटी जोत मिले राम प्यारे, पंच सखी मिल मंगल गाया। आनंद बाणी नाज नाद बजाया। गुरु नानक तुठा मिलिया हर राय, सुख रहन विहानी सहज सभाए। आसा महला पंजवा, कर किरपा हर भगति आया। मिल सतगुर धन पूरा पाया, ऐसा हर तन संचिए पाई। पाए ना जाले जाल नहीं डूबे, संग छोड़ कर तू न जाई रहा। टोट नावे न खट न जाई, खाए खर्च मन रिया गाए। सो सच साजिस कर हा तन संचाना, इस तन ते सब जग वरसाना। तिन हर धन पाया, जिस पुरब लिखे का लैना। जन नानक संत वार नाम गहना। आसा महला पंजवा, जैसे करसान बोवे करसानी, काची पाकी बाट परानी। जो जन्मे से जानो मुआ, गोविंद भगत तरह थिया रहा। दिन ते सर पर पौसी रात, रहन गई फिर होए प्रभात। माया मोए सोए रहे भागे, गुर प्रसाद को विरला। जागे कौन गुण गाइए नीत, उज्जल होए निर्मल चीत। आसा महला पंजवा, नौ न तेरे सगल दान, इच्छा पूर्वक रही निदान। तू मेरे प्यारो तो कैसी भूखा, तू मन वस्या लगे ना दुखा रहा। जो तू करे सोई परवान, साचे साहब तेरा सच फुरमान। जहाँ तुद पावे धान गुण गाओ, तेरे कर सदा सदा है न्याओ। साचे सहबल खपेव, नानक लाया लागा सेव। आसा महला पंजवा, निठ जी के साधी संगा, कुदरत वर्ते रूप अर रंगा। करे न चरे न मन रोमन हारा, अविनाशी अवगत गोचर। सदा सलामत खसम हमारा राव। तेरे दासरे को किसकी कान, जिसकी मीरा राखे आन। जो लौटा प्रभ किया जात, तिस लौटे को किसकी तात। बेमोता जावे परमा, नानक दास कहो गुर वहा। आसा महला पंजवा,